सारे जपो वाहिगुरु बोलो सच बोलो सच बोलो सच बोलो सच सच नाम करता सच नाम करता सच नाम करता सच नाम करता बोलो सच सच नाम करता सच नाम करता सच नाम करता प्रभाती महला पहला बोलो सच सारे जन बोलो सच बोलो सच बोलो सच बोलो सच सच नाम बोलो सच नाम वाहिगुरु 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 वाहिगुरु
दिष्ट बिकारी बंधन बांधे हो तिसके बल जाई। दिष्ट बिकारी बंधन बांधे हो तिसके बल जाई। पाप पुण्य की सार न जाने पूला फिरे अजाई। पाप पुण्य की सार न जाने पूला फिरे अजाई। पूला फिरे अजाई। पूला फिरे अजाई। बोलो सच बोलो सच बोलो सच बोलो सच। सच नाम करतार सच नाम करतार सच नाम करतार सच नाम करतार। बोलो सच बोलो सच बोलो सच बोलो सच। सच नाम करतार सच नाम करतार सच नाम करतार। बोलो बोलो सच नाम। ऊंचा ते फुन नीच करत है नीच करे सुल्तान। ऊंचा ते फुन नीच करत है नीच करे सुल्तान। नीच करे सुल्तान। जिनी जान सो जानिया जग दे पूरे परवान। जिनी जान सो जानिया जग दे पूरे परवान। जग दे पूरे परवान। जग दे पूरे परवान। बोलो सच बोलो सच बोलो बोलो सच। सच नाम करतार सच नाम करतार सच नाम करतार सच नाम करतार। बोलो बोलो वाहिगुरू वाहिगुरू जावण जाइए ये भूला होई। तब समझावण जाइए ये भूला होई। आप खेल करे सब करता ऐसा बूझे कोई। आप खेल करे सब करता
ਪ੍ਰਭਾਤ ਸ਼ਬਦ ਤੇ ਆਈ ਛੋੜੋ ਧੁਨੀ ਪਰੀਤਾ ਨਾਮ ਪ੍ਰਭਾਤ ਸ਼ਬਦ ਤੇ ਆਈ ਛੋੜੋ ਧੁਨੀ ਨਾਮ ਪ੍ਰਭਾਤ ਸ਼ਬਦ ਤੇ ਆਈ ਜਗ ਹਾਰਿਆ ਤਿਨ ਜੀਤਾ ਜਗ ਹਾਰਿਆ ਤਿਨ ਜੀਤਾ ਜਗ ਹਾਰਿਆ ਤਿਨ ਜੀਤਾ ਜਗ ਹਾਰਿਆ ਤਿਨ ਜੀਤਾ ਧੰਨ ਨਾਨਕ ਦੇ ਸਾਹਿਬ ਜੀ ਧੰਨ ਨਾਨਕ ਦੇ ਧੰਨ ਨਾਨਕ ਦੇ ਸਾਹਿਬ ਜੀ ਧੰਨ ਨਾਨਕ ਦੇ ਸਾਹਿਬ ਜੀ ਧੰਨ ਨਾਨਕ ਦੇ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ ਜਗ ਹਾਰਿਆ ਤਿਨ ਜੀਤਾ ਜਗ ਹਾਰਿਆ ਤਿਨ ਜੀਤਾ ਬੋਲੋ ਸੱਚ
गुण गाओ, गुरु नानक गुण गाओ, गाओ गाओ गुरु नानक गुण गाओ, गुरु नानक गुण गाओ, गुरु नानक गुण गाओ, गुरु नानक गुण गाओ। सौ परम गुरु नानक गुण गाओ, सौ परम नानक गुण गाओ, सौ परम गुरु नानक गुण गाओ, सौ नानक गुण गाओ, गुरु नानक गुण गाओ, गुरु नानक गुण गाओ, गुरु नानक गुण गाओ, गुरु नानक गुण गाओ। तो परम गुरु, तो परम गुरु, तो परम गुरु नानक गुण गाओ, तो परम गुरु नानक गुण गाओ, गुरु नानक गुण गाओ, गुरु नानक गुण गाओ, गुरु नानक गुण गाओ, गाओ गुरु नानक गुण गाओ। एक मन पुरख ध्याए परदाता, एक मन पुरख ध्याए परदाता, एक मन पुरख ध्याए परदाता, ध्याए परदाता, एक मन पुरख ध्याए परदाता, एक मन पुरख ध्याए परदाता, वाहिगुरु वाहिगुरु
गावो गुण परम गुरु सुख सागर, दुर्द निवारण शब्द सरे, गावे गंभीर तीर मत सागर, जोगी जन्म ध्यान तरे, गावे राग भगत प्रहलाद, आत्म रस जिन जानियो, कब कल सुजस गावो नानक, राज जोग जिन माणियो, कब कल सुजस गावो गुरु नानक, राज जोग जिन माणियो। तो परम ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਪਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਨਾਇਆ, ਸਤਨਾਮ ਜਿਸ ਮੰਤਰ ਸੁਨਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਨਾਇਆ, ਸਤਨਾਮ ਜਿਸ ਮੰਤਰ ਸੁਨਾਇਆ, ਜਿਸ ਸਤਨਾਮ ਜਿਸ ਮੰਤਰ ਸੁਨਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਨਾਇਆ, ਸਤਨਾਮ ਜਿਸ ਮੰਤਰ ਸੁਨਾਇਆ, ਸਤਨਾਮ ਜਿਸ ਮੰਤਰ ਸੁਨਾਇਆ।
ਭਵ ਜਲ ਵਿੱਚੋਂ ਕੱਢ ਕੇ, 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 ਮੁਕਤ ਪਦਾਰਥ ਮਾਈ ਸਮਾਇਆ, ਮੁਕਤ ਪਦਾਰਥ ਮਾਈ ਸਮਾਇਆ, ਮੁਕਤ ਪਦਾਰਥ ਮਾਈ ਸਮਾਇਆ, ਮੁਕਤ ਪਦਾਰਥ ਮਾਈ ਸਮਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਗੁਰੂ ਨਾਨਕ ਦੇਵ ਧੰਨ ਗੁਰੂ ਨਾਨਕ ਦੇਵ ਸਾਹਿਬ, ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ। ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ। ਭਵ ਜਲ ਵਿੱਚੋਂ ਕੱਢ ਕੇ, ਭਵ ਜਲ ਵਿੱਚੋਂ ਕੱਢ ਕੇ, ਮੁਕਤ ਪਦਾਰਥ ਮਾਈ ਸਮਾਇਆ, ਮੁਕਤ ਪਦਾਰਥ ਮਾਈ ਸਮਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ। ਜਨਮ ਮਰਨ ਪਉ ਕੱਟਿਆ, ਸੰਸਾਰ ਰੋਗ ਵਿਜੋਗ ਮਿਟਾਇਆ। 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 ਸੰਸਾਰ ਇਹ ਸੰਸਾਰ ਹੈ, ਸੰਸਾਰ ਇਹ ਸੰਸਾਰ ਹੈ। ਜਨਮ ਮਰਨ ਵਿੱਚ ਦੁੱਖ ਸਵਾਇਆ, ਜਨਮ ਮਰਨ ਵਿੱਚ ਦੁੱਖ ਸਵਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ।
ਜਿਸ ਮੰਤਰ ਸੁਣਾਇਆ। ਜਮ ਦੰਡ ਸਿਰੋਂ ਨਾ ਉਤਰੈ, ਸਾਖਤ ਦੁਰਜਨ ਜਨਮ ਗਵਾਇਆ। ਜਮ ਦੰਡ ਸਿਰੋਂ ਨਾ ਉਤਰੈ, ਸਾਖਤ ਦੁਰਜਨ ਜਨਮ ਗਵਾਇਆ। ਜਮ ਦੰਡ ਸਿਰੋਂ ਨਾ ਉਤਰੈ, ਸਾਖਤ ਦੁਰਜਨ ਜਨਮ ਗਵਾਇਆ। ਚਰਨ ਗਏ ਗੁਰਦੇਵ ਦੇ, ਚਰਨ ਗਏ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ। ਸਤ ਸ਼ਬਦ ਦੇ ਮੁਕਤ ਕਰਾਇਆ। ਵਾਹਿਗੁਰੂ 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 ਜਮ ਦੰਡ ਸਿਰੋਂ ਨਾ ਉਤਰੈ, ਸਾਖਤ ਦੁਰਜਨ ਜਨਮ ਗਵਾਇਆ। ਜਮ ਦੰਡ ਸਿਰੋਂ ਨਾ ਉਤਰੈ, ਸਾਖਤ ਦੁਰਜਨ ਜਨਮ ਗਵਾਇਆ। ਚਰਨ ਗਏ ਗੁਰਦੇਵ ਦੇ, ਚਰਨ ਗਏ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ। ਸਤ ਸ਼ਬਦ ਦੇ ਮੁਕਤ ਕਰਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਿਨਾਮ ਜਿਸ ਮੰਤਰ ਸੁਣਾਇਆ, ਸਤਿਨਾਮ ਜਿਸ ਮੰਤਰ ਸੁਣਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਿਨਾਮ ਜਿਸ ਮੰਤਰ ਸੁਣਾਇਆ, ਸਤਿਨਾਮ ਜਿਸ ਮੰਤਰ ਸੁਣਾਇਆ। ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਮੁਕਤ ਪਦਾਰਥ ਮਾਹਿ ਸਮਾਇਆ। ਮੁਕਤ ਪਦਾਰਥ ਮਾਹਿ ਸਮਾਇਆ। ਨਮਸਕਾਰ ਗੁਰਦੇਵ ਕੋ, ਨਮਸਕਾਰ ਗੁਰਦੇਵ ਕੋ। ਸਤਿਨਾਮ ਜਿਸ ਮੰਤਰ ਸੁਣਾਇਆ, ਸਤਿਨਾਮ ਜਿਸ ਮੰਤਰ ਸੁਣਾਇਆ, ਸਤਿਨਾਮ ਜਿਸ ਮੰਤਰ ਸੁਣਾਇਆ। ਪਾਓ ਭਗਤ ਗੁਰਪੁਰਬ ਕਰ, ਨਾਮਦਾਨ ਇਸ਼ਨਾਨ ਰਾਇਆ। ਪਾਓ ਭਗਤ ਗੁਰਪੁਰਬ ਕਰ, ਨਾਮਦਾਨ ਇਸ਼ਨਾਨ ਰਾਇਆ। ਨਾਮਦਾਨ ਇਸ਼ਨਾਨ ਦ੍ਰਿੜਾਇਆ। ਨਾਮਦਾਨ ਇਸ਼ਨਾਨ ਦ੍ਰਿੜਾਇਆ। ਵਾਹਿਗੁਰੂ
ਇਸ਼ਨਾਨ ਦਿਰੜਾਇਆ ਨਾਮ ਇਸ਼ਨਾਨ ਦਿਰੜਾਇਆ ਜਿਹਾ ਪੀਓ ਤੇਹਾ ਫਲ ਪਾਇਆ ਜਿਹਾ ਪੀਓ ਤੇਹਾ ਫਲ ਪਾਇਆ ਜਿਹਾ ਪੀਓ ਤੇਹਾ ਫਲ ਪਾਇਆ ਜਿਹਾ ਪੀਓ ਤੇਹਾ ਫਲ ਨਾਮ ਸੁਸਾਰ ਗੁਰਦੇਵ ਕੋ ਨਾਮ ਸੁਸਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸਮਾਇਆ ਸਤਨਾਮ ਜਿਸ ਮੰਤਰ ਸਮਾਇਆ ਸਤਨਾਮ ਜਿਸ ਸਤਨਾਮ ਜਿਸ ਮੰਤਰ ਸਮਾਇਆ ਸਤਨਾਮ ਜਿਸ ਮੰਤਰ ਸਮਾਇਆ ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ ਮੁਕਤ ਪਦਾਰਥ ਮਾਹਿ ਸਮਾਇਆ ਮੁਕਤ ਪਦਾਰਥ ਮਾਹਿ ਸਮਾਇਆ ਨਾਮ ਸ਼ਿਕਾਰ ਗੁਰਦੇਵ ਕੋ ਨਾਮ ਸ਼ਿਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸਮਾਇਆ ਸਤਨਾਮ ਜਿਸ ਮੰਤਰ ਸਮਾਇਆ ਸਤਨਾਮ ਜਿਸ ਸਤਨਾਮ ਦਾ ਚੱਕਰ ਫੇਰਾਇਆ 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 ਜੀਤੀ ਨੌ ਖੰਡ ਮੇਦਨੀ ਸਤਨਾਮ ਦਾ ਚੱਕਰ ਫੇਰਾਇਆ ਜੀਤੀ ਨੌ ਖੰਡ ਮੇਦਨੀ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਫੇਰਾਇਆ ਸਤਨਾਮ ਦਾ ਚੱਕਰ ਫੇਰਾਇਆ ਨਾਮ ਸ਼ਿਕਾਰ ਗੁਰਦੇਵ ਕੋ ਨਾਮ ਸ਼ਿਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਸੁਣਾਇਆ ਸਤਨਾਮ ਜਿਸ ਮੰਤਰ ਸੁਣਾਇਆ ਵਾਹਿਗੁਰੂ ਸਤਿ ਸ੍ਰੀ ਅਕਾਲ। ਜਿਤੀ ਸਿਧ ਮੰਡਲੀ ਸ਼ਬਦ ਜਿਤੀ ਸਿਧ ਮੰਡਲੀ
ਸਿਧ ਮੰਡਲੀ ਸ਼ਬਦ ਦਿੱਤੀ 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 ਸਿਧ ਮੰਡਲੀ ਸਿੱਧੀ ਮਨੇ ਵਿਚਾਰਿਆ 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 ਕਿਵੇਂ ਦਰਸ਼ਨ ਦੇਵੇ ਕਿਵੇਂ ਦਰਸ਼ਨ ਦੇਵੇ ਵਾਲਾ ਕਿਵੇਂ ਦਰਸ਼ਨ ਦੇਵੇ ਵਾਲਾ ਕਿਵੇਂ ਦਰਸ਼ਨ ਦੇਵੇ ਵਾਲਾ ਵਾਹਿਗੁਰੂ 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 ਐਸਾ ਜੋਗੀ ਕਲੀ ਮੈਂ ਐਸਾ ਜੋਗੀ ਕਲੀ ਮੈਂ ਐਸਾ ਜੋਗੀ ਕਲੀ ਮੈਂ ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ ਹਮਰੇ ਪੰਥ ਕਰੇ ਉਜਿਆਲਾ ਨਾਨਕ ਦੇਵ ਸਾਹਿਬ ਜੀ ਧੰਨ ਗੁਰੂ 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 ਨਾਨਕ ਦੇਵ ਸਾਹਿਬ ਜੀ ਐਸਾ ਜੋਗੀ ਕਲੀ ਮੈਂ ਐਸਾ ਜੋਗੀ ਕਲੀ ਮੈਂ ਐਸਾ ਜੋਗੀ ਕਲੀ ਮੈਂ ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ ਹਮਰੇ ਪੰਥ ਕਰੇ ਉਜਿਆਲਾ ਸ਼ਬਦ ਜਿੱਤੀ ਸਿਧ ਮੰਡਲੀ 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 ਕੀਤੋਂ ਸੇ ਆਪਣਾ ਪੰਥ ਨਿਰਾਲਾ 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 ਸ਼ਬਦ ਜਿੱਤੀ ਸਿਧ ਮੰਡਲੀ
हार जैसा पुरख ना लभई, ना लभई। सब देखिया जगत में टोले, हार जैसा पुरख ना लभई। सब देखिया जगत में टोले, हार जैसा पुरख ना लभई। सब देखिया जगत में टोले,
ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਵਾਹਿਗੁਰੂ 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 ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨਾਮ ਦ੍ਰਿੜਾਇਆ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਮਨ ਅੰਤ ਨਾ ਕਾਹੂ ਡੋਲੇ, ਮਨ ਅੰਤ ਨਾ ਕਾਹੂ ਡੋਲੇ। ਜਨ ਨਾਨਕ ਹਰਿ ਕਾ ਦਾਸ ਹੈ, ਜਨ ਨਾਨਕ ਹਰਿ ਕਾ ਦਾਸ ਹੈ, ਜਨ ਨਾਨਕ ਹਰਿ ਕਾ ਦਾਸ ਹੈ, ਜਨ ਨਾਨਕ ਹਰਿ ਕਾ ਦਾਸ ਹੈ। ਗੁਰ ਸਤਿਗੁਰ ਕੇ ਗੋਲ ਗੋਲੇ, ਗੁਰ ਸਤਿਗੁਰ ਕੇ ਗੋਲ ਗੋਲੇ। ਹਰ ਪ੍ਰੇਮ ਕਸਾਈ ਦਿਨ ਸਰਾਤ, ਹਰ ਪ੍ਰੇਮ ਕਸਾਈ ਦਿਨ ਸਰਾਤ, ਹਰ ਪ੍ਰੇਮ ਕਸਾਈ ਦਿਨ ਸਰਾਤ, ਹਰ ਪ੍ਰੇਮ ਕਸਾਈ ਦਿਨ ਸਰਾਤ। ਹਰ ਰੱਤੀ ਹਰ ਰੰਗ ਚੋਲੇ, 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 ਹਰ ਰੱਤੀ ਹਰ ਰੰਗ ਚੋਲੇ। ਵਾਹਿਗੁਰੂ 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 ਹਰ ਪ੍ਰੇਮ ਕਸਾਈ ਦਿਨ ਸਰਾਤ, ਹਰ ਪ੍ਰੇਮ ਕਸਾਈ ਦਿਨ ਸਰਾਤ। ਹਰ ਰੱਤੀ ਹਰ ਰੰਗ ਚੋਲੇ, ਹਰ ਰੱਤੀ ਹਰ ਰੰਗ ਚੋਲੇ। ਜਨ ਨਾਨਕ ਹਰਿ ਕਾ ਦਾਸ ਹੈ, ਜਨ ਨਾਨਕ ਹਰਿ ਕਾ ਦਾਸ ਹੈ, ਜਨ ਨਾਨਕ ਹਰਿ ਕਾ ਦਾਸ ਹੈ, ਜਨ ਨਾਨਕ ਹਰਿ ਕਾ ਦਾਸ ਹੈ। ਗੁਰ ਸਤਿਗੁਰ ਕੇ ਗੋਲ ਗੋਲੇ, ਗੁਰ ਸਤਿਗੁਰ ਕੇ ਗੋਲ ਗੋਲੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਜੈਸਾ ਪੁਰਖ ਨਾ ਲਭਈ, ਸਭ ਦੇਖਿਆ ਜਗਤ ਮੈਂ ਡੋਲੇ। ਹਰਿ ਜੈਸਾ ਪੁਰਖ ਨਾ ਲਭਈ, ਸਭ ਦੇਖਿਆ ਜਗਤ ਮੈਂ ਡੋਲੇ, ਸਭ ਦੇਖਿਆ ਜਗਤ ਮੈਂ ਡੋਲੇ, ਸਭ ਦੇਖਿਆ ਜਗਤ ਮੈਂ ਡੋਲੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, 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 ਧੰਨ ਗੁਰੂ ਨਾਨਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਯੂਕੇ ਤੋਂ ਆਸਟ੍ਰੇਲੀਆ ਤੋਂ ਆਪ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਵਸ ਨੂੰ ਮਨਾਉਣ ਵਾਸਤੇ ਸ੍ਰੀ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਸੋ ਹਾਰਦਿਕ ਤੌਰ ਤੇ ਇਹਨਾਂ ਦਾ ਧੰਨਵਾਦ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਨੂੰ ਗੁਰਬਾਣੀ ਦੁਆਰਾ ਨਿਹਾਲ ਕਰਦੇ ਰਹਿਣ। ਸੋ ਜਥੇ ਦੇ ਵਿੱਚ ਆਏ ਗੁਰਮੁਖ ਪ੍ਰੇਮੀ ਬਾਬਾ ਅਮਰ ਸਿੰਘ ਜੀ ਕਾਰ ਸੇਵਾ ਲਈ ਪਟਿਆਲੇ ਤੋਂ ਆਏ ਹਨ। 5 ਮਿੰਟਾਂ ਵਾਸਤੇ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਕਾਫੀ ਸਮੇਂ ਤੋਂ ਬੈਠੇ ਹਨ। ਪਿਆਰੀ ਸਾਧ ਸੰਗਤ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਵੀ ਰਾਗੀ ਜਥੇ ਪਹੁੰਚੇ ਹਨ ਅਤੇ ਇਸ ਤੋਂ ਇਲਾਵਾ ਬਹੁਤ ਸਾਰੇ ਜਥੇ ਜੋ ਸਾਡੇ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹਨ। ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰਾਗੀ ਸਿੰਘ ਸਿੰਘਣੀਆਂ ਨੂੰ ਸਮਾਂ ਦਿੱਤਾ ਜਾਵੇ ਔਰ ਉਹ ਹਾਜ਼ਰੀ ਭਰ ਸਕਣ। ਸੋ ਕਾਫੀ ਸੰਗਤਾਂ ਦੀਵਾਨ ਦੇ ਵਿੱਚ ਆ ਚੁੱਕੀਆਂ ਹਨ। ਬੇਨਤੀ ਹੈ ਜੇ ਅਜੇ ਤੱਕ ਆਵਾਜ਼ ਜਾ ਰਹੀ ਹੈ, ਜੇ ਵੀ ਕਾਫੀ ਦੀਵਾਨ ਦੀ ਜਗ੍ਹਾ ਖਾਲੀ ਹੈ ਪੰਡਾਲ ਦੇ ਵਿੱਚ, ਸੰਗਤਾਂ ਨੂੰ ਬੇਨਤੀ ਹੈ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਹਜ਼ੂਰ ਰਾਗੀ ਉਹ ਵੀ ਹਾਜ਼ਰੀ ਭਰਨਗੇ ਔਰ ਭਾਈ ਬਲਦੇਵ ਸਿੰਘ, ਭਾਈ ਨਾਨਕ ਰਾਮ, ਭਾਈ ਮਨਦੀਪ ਸਿੰਘ ਜੀ, ਪੰਜਾ ਸਾਹਿਬ ਤੋਂ ਭਾਈ ਮਨਮੋਹਨ ਸਿੰਘ ਜੀ, ਜਿੰਨੇ ਵੀ ਗੁਰੂ ਕੀ ਕੀਰਤਨੀਆਂ ਹਨ ਉਹ ਆਪ ਦੇ ਦਰਸ਼ਨ ਕਰਨਗੇ। ਮੈਂ ਇੱਕ ਵਾਰੀ ਫਿਰ ਆਪ ਸੰਗਤ ਦਾ ਧੰਨਵਾਦ ਕਰਦਾ ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹਨ। ਹਰ ਤੌਰ 'ਤੇ ਜੀ ਆਇਆਂ ਨੂੰ ਆਪ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੋ ਸਿਵੋ ਜਨ ਕੇ ਸੰਗ ਚਿਤ ਆਵੇ ਨੋ। ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜੁਗ ਜੁਗ ਟਲ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੇ ਮਾਈ ਭਾਈ ਵੀਰ ਬਜ਼ੁਰਗ ਸਭ ਧਰਮਾਂ ਦੇ ਸਨੇਹੀਓ, ਚੌਂਕੜੇ ਮਾਰ ਕੇ ਹੱਥ ਜੋੜ ਕੇ ਸੀਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਝੁਕਾ ਕੇ ਰਸਨਾ ਦੇ ਨਾਲ ਸਾਰੀ ਸੰਗਤ ਪਿਆਰ ਦੇ ਨਾਲ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੰਗਤ ਤਾਂ ਬਹੁਤ ਜ਼ਿਆਦਾ ਬੈਠੀ ਹੈ ਪਰ ਆਵਾਜ਼ ਬੜੀ ਘੱਟ ਆਈ ਹੈ। ਗੁਰੂ ਦਾ ਜਸ ਕਰਨ ਲੱਗੇ ਕਦੇ ਵੀ ਰਸਨਾ ਨੂੰ ਸੰਕੋਚ ਨਾ ਕਰਿਆ ਕਰੋ। ਇੱਕ ਵਾਰੀ ਫੇਰ ਸਾਰੀ ਸੰਗਤ ਪਿਆਰ ਦੇ ਨਾਲ ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਫਤਿਹ ਬੁਲਾਉਣ ਲੱਗੇ ਨਾ ਕਿਤੇ ਰਸਨਾ ਨੂੰ ਸੰਕੋਚ ਕਰਿਆ ਕਰੋ। ਸੰਸਾਰ ਦੇ ਵਿੱਚ ਸੂਰਜ ਦਾ ਆਉਣਾ ਹੋਇਆ, ਸੂਰਜ ਨੇ ਆ ਕੇ ਪ੍ਰਕਾਸ਼ ਦਿੱਤਾ। ਚੰਦਰਮਾ ਆਇਆ, ਚੰਦਰਮਾ ਨੇ ਆ ਕੇ ਪ੍ਰਕਾਸ਼ ਦਿੱਤਾ। ਤਾਰੇ ਆਏ, ਤਾਰਿਆਂ ਨੇ ਆ ਕੇ ਪ੍ਰਕਾਸ਼ ਦਿੱਤਾ। ਕਿੰਨੇ ਰਸਾਇਣਕ ਯੰਤਰ ਬਣੇ, ਰਸਾਇਣਕ ਯੰਤਰਾਂ ਨੇ ਵੀ ਸਾਨੂੰ ਗਿਆਨਤਾ ਦਾ ਪ੍ਰਕਾਸ਼ ਹੀ ਦਿੱਤਾ। ਕਿਤਨੇ ਸੰਸਾਰ ਵਿੱਚ ਗੁਰਦੁਆਰੇ ਬਣੇ, ਮੰਦਰ ਬਣੇ, ਸੰਤ ਜਨ ਆਏ, ਭਗਤ ਜਨ ਆਏ, ਗੁਰੂ ਅਵਤਾਰ ਆਏ।
ਉਹਨਾਂ ਨੇ ਵੀ ਆ ਕੇ ਸਾਨੂੰ ਗਿਆਨਤਾ ਦਾ ਪ੍ਰਕਾਸ਼ ਹੀ ਦਿੱਤਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਗਿਆਨ ਕੌਣ ਕਰਾ ਸਕਦਾ ਹੈ? ਪੜ੍ਹਾਈ ਕੌਣ ਕਰਾ ਸਕਦਾ ਹੈ? ਜਿਹੜਾ ਆਪ ਪੜ੍ਹਿਆ ਹੁੰਦਾ ਹੈ। ਜਿਹੜਾ ਆਪੇ ਨਹੀਂ ਪੜ੍ਹਿਆ ਉਹ ਦੂਸਰਿਆਂ ਨੂੰ ਕੀ ਪੜ੍ਹਾਏਗਾ? ਜਿਹਦੀ ਆਪਣੀ ਕੋਠੀ ਦੇ ਵਿੱਚ ਦਾਣੇ ਨਹੀਂ ਉਹ ਦੂਸਰਿਆਂ ਨੂੰ ਦਾਣੇ ਕੀ ਦੇਗਾ? ਜਿਹਦੇ ਆਪਣੇ ਪੱਲੇ ਗਿਆਨ ਨਹੀਂ ਹੁੰਦਾ ਉਹ ਦੂਸਰਿਆਂ ਨੂੰ ਗਿਆਨ ਕੀ ਕਰਾਏਗਾ? ਜਿਹੜਾ ਬੰਦਾ ਆਪੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ ਜੁੜਿਆ ਉਹ ਦੂਸਰਿਆਂ ਨੂੰ ਕੀ ਜੋੜੇਗਾ? ਗੱਜ ਕੇ ਆਖੋ ਸਤਨਾਮ ਸ੍ਰੀ। ਗੱਲ ਜੁੜੇ ਹੋਇਆਂ ਦੀ ਹੈ। ਜਿਹੜੇ ਗੁਰੂ ਸ਼ਬਦ ਦੇ ਨਾਲ ਜੁੜ ਜਾਂਦੇ ਨੇ ਉਹਨਾਂ ਨੂੰ ਦੁਨੀਆ ਦੇ ਲੋਕ ਤਾਂ ਪੂਜਦੇ ਹੀ ਨੇ ਤੇ ਉਹਨਾਂ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪੂਜਿਆ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਜਿਨ੍ਹਾਂ ਨੇ ਗੁਰੂ ਕੀ ਸੇਵਾ ਕੀਤੀ, ਗੁਰੂ ਦੇ ਬਚਨ ਮੰਨੇ, ਅੱਜ ਜੈ ਜੈਕਾਰ ਵੀ ਤਾਂ ਉਹਨਾਂ ਦੀ ਹੁੰਦੀ ਹੈ। ਅੱਜ ਉਹਨਾਂ ਦਾ ਸੰਸਾਰ ਦੇ ਵਿੱਚ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹਨਾਂ ਨੂੰ 3 ਵਾਰੀ ਧੰਨ ਕਹਿ ਦਿੱਤਾ। ਧੰਨ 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 ਜਨ ਆਇਆ। 2 ਵਾਰੀ ਧੰਨ ਕਿਉਂ ਨਹੀਂ ਲਿਖਿਆ? 4 ਵਾਰੀ ਧੰਨ ਕਿਉਂ ਨਹੀਂ ਲਿਖਿਆ? 5 ਵਾਰੀ ਧੰਨ ਕਿਉਂ ਨਹੀਂ ਲਿਖ ਦਿੱਤਾ? 2 ਵਾਰੀ ਧੰਨ ਕਿਉਂ ਨਹੀਂ ਲਿਖਿਆ? ਜੇ ਲਿਖਿਆ 3 ਵਾਰੀ ਧੰਨ ਲਿਖਿਆ। ਕਹਿੰਦੇ ਧੰਨ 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 ਜਨ ਆਇਆ। ਕਹਿੰਦੇ ਉਹ ਪਿੱਛੇ ਵੀ ਧੰਨ ਸਨ, ਚੱਲ ਰਹੇ ਸਮੇਂ ਦੇ ਵਿੱਚ ਵੀ ਧੰਨ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਧੰਨ ਰਹਿਣਗੇ। ਗੱਜ ਕੇ ਆਖੋ ਸਤਨਾਮ ਸ੍ਰੀ। ਅੱਜ ਨਾ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਗਿਆ ਹੈ, ਅੱਜ ਨਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਆ ਗਿਆ ਹੈ। ਜਿਨ੍ਹਾਂ ਨੇ ਗੁਰੂ ਕੀ ਸੇਵਾ ਕੀਤੀ ਤੇ ਗੁਰੂ ਦੇ ਬਚਨ ਮੰਨੇ। ਅੱਜ ਕੋਈ ਦੁਨੀਆ ਦਾ ਬੰਦਾ ਉੱਠ ਕੇ ਕਹਿ ਦੇਵੇ ਮੈਂ ਲੱਖ, ਮੈਂ 2 ਲੱਖ, ਮੈਂ ਅਰਬਾਂ ਖਰਬਾਂ ਰੁਪਈਆ ਦੇ ਕੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਲਿਖਵਾ ਲਵਾਂਗਾ ਜਾਂ ਮੈਂ ਨਾ ਅਰਦਾਸਾਂ ਦੇ ਵਿੱਚ ਲਿਖਵਾ ਲਵਾਂਗਾ, ਨਹੀਂ ਨਾ ਲਿਖਿਆ ਜਾਏਗਾ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਨਾ ਲਿਖਿਆ ਜਾਏਗਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਨਾ। ਇੱਥੇ ਤਾਂ ਨਾ ਹੀ ਉਹਨਾਂ ਦਾ ਲਿਖਿਆ ਗਿਆ ਜਿਨ੍ਹਾਂ ਨੇ ਗੁਰੂ ਕੀ ਸੇਵਾ ਕੀਤੀ। ਜੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਕੀਤੀ, ਭਾਈ ਲਹਿਣਾ ਜੀ ਨੇ ਗੁਰੂ ਦੇ ਬਚਨ ਮੰਨੇ, ਗੁਰੂ ਸਾਹਿਬ ਨੇ ਸੇਵਾ ਤੋਂ ਖੁਸ਼ ਹੋ ਕੇ ਆਪਣੇ ਅੰਗ ਦੇ ਨਾਲ ਅੰਗ ਲਾ ਕੇ ਦੂਸਰੇ ਗੁਰੂ ਅੰਗਦ ਦੇਵ ਜੀ ਬਣਾ ਕੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਕਰ ਦਿੱਤੇ। ਗੱਜ ਕੇ ਆਖੋ ਸਤਨਾਮ। ਜੇ ਭਾਈ ਤੀਰਥਾ ਜੀ ਨੇ ਸੇਵਾ ਕੀਤੀ, ਜਿਹਨੂੰ ਭਾਈ ਮੰਝ ਵੀ ਕਹਿੰਦੇ ਆਪਾਂ, ਸੇਵਾ ਕੀਤੀ ਗੁਰੂ ਸਾਹਿਬ ਨੇ ਸੇਵਾ ਤੋਂ ਖੁਸ਼ ਹੋ ਕੇ ਤੇ ਗੁਰਮੁਖ ਪਿਆਰਿਓ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਈ ਮੰਝ ਜੀ ਨੂੰ ਵੀ ਪੂਜਿਆ ਜਾਂਦਾ। ਜੇ ਗੁਰੂ ਕੇ ਲਾਲਾਂ ਦੀ ਸੇਵਾ ਕੀਤੀ, ਮਾਤਾ ਗੁਜਰੀ ਜੀ ਦੀ ਸੇਵਾ ਕੀਤੀ, ਮੋਤੀ ਮਹਿਰਾ ਜੀ ਨੇ ਠੰਡੇ ਬੁਰਜ ਦੇ ਵਿੱਚ ਜਾ ਕੇ ਦੁੱਧ ਪਿਲਾਇਆ ਤੇ ਅੱਜ ਮੋਤੀ ਮਹਿਰੇ ਜੀ ਦੀ ਯਾਦ ਦੇ ਵਿੱਚ ਵੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੀ ਬਣ ਗਿਆ। ਜੇ ਸੇਵਾ ਕੀਤੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਅੱਜ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੇ ਗੁਰਮੁਖ ਪਿਆਰਿਓ ਜਾਇਓ ਕਿਤੇ ਹਰਮੰਦਰ ਸਾਹਿਬ ਸੋਨੇ ਦੀ ਸ਼ਾਹੀ ਦੇ ਵਿੱਚ ਡਿਊਟੀ ਦੇ ਉੱਪਰ ਨਾਂ ਲਿਖਿਆ ਗਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਗੱਜ ਕੇ ਆਖੋ ਸਤਨਾਮ। ਹਜੂਰ ਸਾਹਿਬ ਦੇ ਵਿੱਚ ਵੀ ਸ਼ਸਤਰਾਂ ਦੇ ਵਿੱਚੋਂ ਪਹਿਲੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਸਤਰ ਦਿਖਾਏ ਜਾਂਦੇ ਆ ਤੇ ਕਿਉਂ? ਗੁਰੂ ਕੀ ਸੇਵਾ ਕੀਤੀ, ਗੁਰੂ ਦੇ ਦਰਬਾਰ ਦੀ ਸੇਵਾ ਕੀਤੀ। ਗੱਜ ਕੇ ਆਖੋ ਸਤਨਾਮ। ਜਿਨ੍ਹਾਂ ਨੇ ਸੇਵਾ ਕੀਤੀ ਅੱਜ ਨਾ ਉਹਨਾਂ ਦਾ ਆ ਗਿਆ, ਅੱਜ ਨਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਆ ਗਿਆ। ਜਿਨ੍ਹਾਂ ਨੇ ਬੰਦ ਤਾਂ ਕਟਵਾ ਲਿਆ ਭਾਈ ਮਨੀ ਸਿੰਘ ਹੋਰਾਂ ਨੇ, ਪਰ ਆਪਣੇ ਧਰਮ ਨੂੰ ਨਹੀਂ ਛੱਡਿਆ। ਅੱਜ ਨਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਆ ਗਿਆ ਜਿਨ੍ਹਾਂ ਨੇ ਆਪਣੇ ਖੋਪਰ ਤਾਂ ਲਹਾਲੇ ਨੇ ਭਾਈ ਤਾਰੂ ਸਿੰਘ ਹੋਰਾਂ ਨੇ, ਪਰ ਕੇਸਾਂ ਨੂੰ ਕੈਂਚੀ ਨਹੀਂ ਲੱਗਣ ਦਿੱਤੀ। ਗੱਜ ਕੇ ਆਖੋ ਸਤਨਾਮ ਸ੍ਰੀ। ਅੱਜ ਨਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਆ ਗਿਆ ਜਿਨ੍ਹਾਂ ਨੇ ਆਪਣੇ ਆਪ ਨੂੰ ਆਰਿਆਂ ਦੇ ਨਾਲ ਤਾਂ ਚਰਵਾ ਲਿਆ ਭਾਈ ਮਤੀ ਦਾਸ ਹੋਰਾਂ ਨੇ, ਪਰ ਆਪਣੇ ਧਰਮ ਨੂੰ ਨਹੀਂ ਛੱਡਿਆ। ਅੱਜ ਨਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਆ ਗਿਆ ਭਾਈ ਦਿਆਲਾ ਜੀ ਹੋਰਾਂ ਦਾ, ਜਿਨ੍ਹਾਂ ਨੇ ਆਪਣੇ ਆਪ ਨੂੰ ਪਾਣੀ ਦੀਆਂ ਉਬਲਦੀਆਂ ਦੇਗਾਂ ਦੇ ਵਿੱਚ ਤਾਂ ਵਾਲੇ ਦਿਵਾਲੇ ਨੇ, ਪਰ ਆਪਣੇ ਧਰਮ ਨੂੰ ਨਹੀਂ ਛੱਡਿਆ। ਅੱਜ ਨਾ ਉਹਨਾਂ ਬੀਬੀਆਂ ਭੈਣਾਂ ਦਾ
ਅਰਦਾਸਾਂ ਦੇ ਵਿੱਚ ਆ ਗਿਆ, ਜਿਨ੍ਹਾਂ ਬੀਬੀਆਂ ਭੈਣਾਂ ਨੇ ਮੀਰ ਮਨੂ ਦੀ ਜੇਲ੍ਹ ਦੇ ਅੰਦਰ ਸਵਾ ਮਣ ਦੇ ਪੀਸਣੇ ਪੀਸੇ ਤੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾ ਲਏ ਨੇ। ਗੱਜ ਕੇ ਆਖੋ ਸਤਨਾਮ। ਅੱਜ ਨਾ ਉਹਨਾਂ ਦਾ ਅਰਦਾਸਾਂ ਦੇ ਵਿੱਚ ਆ ਗਿਆ, ਜਿਨ੍ਹਾਂ 7 ਸਾਲ ਤੇ 9 ਸਾਲ ਦੇ ਸਾਹਿਬਜ਼ਾਦਿਆਂ ਨੇ ਆਪਣੇ ਆਪ ਨੂੰ ਨੀਹਾਂ ਦੇ ਵਿੱਚ ਤਾਂ ਚਣਵਾ ਲਿਆ, ਪਰ ਆਪਣੇ ਧਰਮ ਨੂੰ ਨਹੀਂ ਛੱਡਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੱਲ ਉਹਨਾਂ ਪਿਆਰਿਆਂ ਦੀ ਹੈ, ਗੁਰਮੁਖ ਪਿਆਰਿਓ। ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ, ਬਸ 5 ਮਿੰਟ ਮਿਲੇ ਸੀ, ਬਸ ਮੈਂ ਸੰਗਤਾਂ ਦੇ ਦਰਸ਼ਨੇ ਕਰਨੇ ਸੀ। ਗੱਜ ਕੇ ਆਖੋ ਸਤਨਾਮ। ਜਦੋਂ ਕੋਈ ਵਿਚਾਰ, ਕੋਈ ਸਮੇਂ ਦੀ ਵੀ ਲੋੜ ਹੈ, ਮੈਂ ਬਹੁਤ ਧੰਨਵਾਦੀ ਹਾਂ ਪ੍ਰਬੰਧਕਾਂ ਦਾ ਵੀ, ਪਰ ਯਾਦ ਰੱਖਿਓ, ਜੇ ਅੱਜ ਕਿਸੇ ਨੂੰ ਕਹੀਦਾ ਨਾ ਗੁਰਦੁਆਰੇ ਆ ਜਾ ਕਰੋ ਜੀ, ਸੰਗਤ ਜਾ ਜਾ ਕਰੋ, ਕੀ ਜਵਾਬ ਮਿਲਦਾ ਹੈ? ਕਹਿੰਦੇ ਬਾਬਾ ਜੀ ਟਾਈਮ ਹੀ ਨਹੀਂ ਲੱਗਦਾ। ਟਾਈਮ ਮਿਲਦਾ ਸਾਨੂੰ ਹਸਪੀਟਲਾਂ ਦੇ ਵਿੱਚ ਜਾਣ ਵਾਸਤੇ, ਟਾਈਮ ਮਿਲਦਾ ਸਾਨੂੰ ਕਚਹਿਰੀਆਂ ਤਹਿਸੀਲਾਂ ਦੇ ਵਿੱਚ ਜਾਣ ਵਾਸਤੇ, ਟਾਈਮ ਮਿਲਦਾ ਸਾਨੂੰ ਅੱਜ ਨਸ਼ੇ ਦੀਆਂ ਦੁਕਾਨਾਂ ਦੇ ਉੱਤੇ ਜਾਣ ਵਾਸਤੇ, ਤੇ ਟਾਈਮ ਮਿਲਦਾ ਸਾਨੂੰ ਗੁਰਮੁਖ ਪਿਆਰਿਓ ਕਲੱਬਾਂ ਦੇ ਵਿੱਚ ਜਾਣ ਵਾਸਤੇ। ਟਾਈਮ ਨਹੀਂ ਹੁੰਦਾ ਅੱਜ ਸਾਡੇ ਦੁਨੀਆ ਦੇ ਲੋਕਾਂ ਕੋਲੇ ਉਹ ਗੁਰੂ ਗ੍ਰੰਥ ਸਾਹਿਬ ਕੋਲੇ ਆਉਣ ਵਾਸਤੇ। ਗੱਜ ਕੇ ਆਖੋ ਸਤਨਾਮ। ਜਿਹੜੇ ਆਉਂਦੇ ਨੇ ਫਿਰ ਉਸੇ ਦੇ ਰੂਪ ਤੇ ਸਰੂਪ ਬਣਦੇ ਨੇ। ਤੇ ਗੁਰਮੁਖ ਪਿਆਰਿਓ ਯਾਦ ਰੱਖਿਓ, ਜਿਸ ਬਾਗ ਦਾ ਕੋਈ ਮਾਲੀ ਨਹੀਂ ਨਾ ਹੁੰਦਾ, ਉਸ ਬਾਗ ਦਾ ਦੇਖਿਆ ਕਰੋ ਕੀ ਹਾਲ ਹੋ ਜਾਂਦਾ ਹੈ। ਜਿਸ ਕੋਠੀ ਦਾ ਕੋਈ ਵਾਲੀ ਵਾਰਸ ਨਹੀਂ, ਉਸ ਕੋਠੀ ਦਾ ਦੇਖੋ ਕੀ ਹਾਲ ਹੋ ਜਾਂਦਾ ਹੈ। ਜਿਸ ਗੱਡੀ ਦਾ ਕੋਈ ਵਾਲੀ ਵਾਰਸ ਨਹੀਂ, ਉਹਦਾ ਕੀ ਹਾਲ ਹੋ ਜਾਂਦਾ ਹੈ। ਉਹ ਜਿਸ ਇਸਤਰੀ ਦਾ ਕੋਈ ਪਤੀ ਨਾ ਹੋਵੇ, ਉਸ ਇਸਤਰੀ ਨੂੰ ਪੁੱਛੋ ਦਾ ਕੀ ਹਾਲ ਹੋ ਜਾਂਦਾ ਹੈ। ਜਿਨ੍ਹਾਂ ਬੱਚਿਆਂ ਦਾ ਕੋਈ ਮਾਤਾ ਪਿਤਾ ਨਹੀਂ, ਉਹਨਾਂ ਬੱਚਿਆਂ ਨੂੰ ਪੁੱਛੋ ਉਹਨਾਂ ਦਾ ਕੀ ਹਾਲ ਹੋ ਜਾਂਦਾ ਹੈ। ਤੇ ਗੁਰਮੁਖ ਪਿਆਰਿਓ ਫਿਰ ਜਿਨ੍ਹਾਂ ਬੰਦਿਆਂ ਦਾ ਕੋਈ ਗੁਰੂ ਨਹੀਂ ਨਾ ਹੁੰਦਾ, ਫਿਰ ਪੁੱਛੋ ਉਹਨਾਂ ਦਾ ਕੀ ਹਾਲ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਸਵੇਰੇ ਗੁਰੂ ਵਾਲੇ ਜ਼ਰੂਰ ਬਣ ਜਿਓ। 5 ਪਿਆਰੇ ਨਾ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਗੇ, ਗੁਰੂ ਵਾਲੇ ਜ਼ਰੂਰ ਬਣ ਕੇ ਜਾਇਓ। ਬਸ ਮਹਾਪੁਰਖ ਕਹਿੰਦੇ ਸੀ, ਕਹਿੰਦੇ ਜੇ ਇੱਕ ਗਲਾਸ ਦੀ ਕੀਮਤ 10 ਰੁਪਏ ਹੋਵੇ ਨਾ, ਉਹਨੂੰ ਸੋਨਾ ਲਾ ਦਈਏ, ਕਹਿੰਦੇ ਉਹਦੀ 10 ਰੁਪਏ ਕੀਮਤ ਨਹੀਂ ਰਹਿੰਦੀ, ਉਹਦੀ ਲੱਖਾਂ ਕਰੋੜਾਂ ਦੀ ਹੋ ਜਾਂਦੀ ਹੈ। ਕਹਿੰਦੇ ਜੇ ਉਹਦੇ ਤੋਂ ਲਾ ਦਈਏ, ਉਹਦੀ ਕੌਡੀ ਕੀਮਤ ਨਹੀਂ ਰਹਿੰਦੀ। ਕਹਿੰਦੇ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ 5 ਪਿਆਰਿਆਂ ਦੇ ਕੋਲੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਂਦਾ, ਫਿਰ ਆਪ ਨਾਮ ਜਪਦਾ ਤੇ ਦੂਸਰਿਆਂ ਨੂੰ ਜਪਾਉਂਦਾ ਗੁਰੂ ਨਾਨਕ ਦਾ ਪਿਆਰਾ ਬਣ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂ? ਗੁਰੂ ਵਾਲੇ ਬਣਨਾ ਬਹੁਤ ਜ਼ਰੂਰੀ ਹੈ। ਜ਼ਰੂਰ ਬਸ ਗੁਰੂ ਵਾਲੇ ਜ਼ਰੂਰ ਬਣ ਜਿਓ। ਜਿੱਥੇ ਵੀ ਗੁਰਮੁਖ ਪਿਆਰਿਓ ਸਮਾਂ ਮਿਲੇ, ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕ ਲਿਓ। ਬਸ ਸਾਡਾ ਆਉਣਾ ਤਾਂ ਹੀ ਸਫਲਾ ਹੁੰਦਾ ਹੈ ਗੁਰਮੁਖ ਪਿਆਰਿਓ, ਜੇ ਅਸੀਂ ਗੁਰੂ ਵਾਲੇ ਬਣ ਜਾਈਏ। ਜੇ ਗੁਰੂ ਵਾਲੇ ਨਹੀਂ ਬਣਦੇ ਤੇ ਗੁਰਮੁਖ ਪਿਆਰਿਓ ਸਕੂਲ ਦੇ ਵਿੱਚ ਨਾ ਜਿੰਨੀ ਦੇਰ ਟੀਚਰ ਦੇ ਕੋਲੇ ਨਾਂ ਨਹੀਂ ਨਾ ਲਿਖਾਉਂਦਾ ਬੱਚੇ ਨੂੰ, ਉਨੀ ਦੇਰ ਸਕੂਲ ਦਾ ਟੀਚਰ ਵੀ ਪਾਸ ਨਹੀਂ ਕਰਦਾ। ਜਿੰਨੀ ਦੇਰ ਗੁਰੂ ਗ੍ਰੰਥ ਸਾਹਿਬ ਦੇ ਦਰ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਨਹੀਂ ਨਾ ਬਣਦੇ, ਤੇ ਗੁਰਮੁਖ ਪਿਆਰਿਓ ਗੁਰੂ ਵੀ ਫਿਰ ਕੀ ਕਹਿੰਦਾ, ਖਾਲਸਾ ਮੇਰਾ ਰੂਪ ਹੈ ਖਾਸ। ਜੇ ਪਰਮੇਸ਼ਰ ਨੂੰ ਮਿਲਣਾ 3 ਐਡਰੈਸ ਨੇ, ਤੁਸੀਂ ਵੀ ਨੋਟ ਕਰ ਲਿਓ। ਗੁਰੂ ਸਾਹਿਬ ਕਹਿੰਦਾ ਜੇ ਮੈਨੂੰ ਮਿਲਣਾ ਹੋਵੇ ਨਾ, ਮੇਰੇ 3 ਐਡਰੈਸ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 2 ਦਰਜ ਕੀਤੇ ਨੇ, 1 ਨਹੀਂ ਸੀ ਕੀਤਾ। ਗੁਰੂ ਸਾਹਿਬ ਕਹਿੰਦੇ ਕਿਰਪਾ ਮੇਰੀ ਸਾਰਿਆਂ ਦੇ ਉੱਪਰ ਹੈ, ਚਿੰਟੀ ਤੇ ਕੁੰਚਨ ਅਸਤੂਲਾ, ਇੱਕ ਕੀੜੀ ਤੋਂ ਲੈ ਕੇ ਹਾਥੀ ਤੱਕ ਮੇਰੀ ਨਜ਼ਰ ਹੈ, ਪਰ ਰਹਿੰਦਾ ਮੈਂ 3 ਜਗ੍ਹਾ ਤੇ ਆ। 2 ਐਡਰੈਸ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤੇ ਆ, 1 ਨਹੀਂ ਸੀ ਕੀਤਾ। ਕਿਉਂ? ਗੁਰੂ ਗ੍ਰੰਥ ਸਾਹਿਬ 6 ਪਾਤਸ਼ਾਹਾਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ, 4 ਸਿੱਖਾਂ ਦੀ ਬਾਣੀ, ਵਿੱਚ ਮੁਸਲਮਾਨ ਫਕੀਰਾਂ ਦੀ ਬਾਣੀ, ਸਭਨਾਂ ਨੂੰ ਇਕੱਤਰ ਕਰਕੇ ਬਾਬਾ ਬੁੱਢਾ ਸਾਹਿਬ ਜੀ ਵੱਲੋਂ 5 ਪੈਸੇ ਨਾਰੀਆ ਰੱਖ ਕੇ 1604 ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਪਹਿਲਾ ਪ੍ਰਕਾਸ਼ ਕਰ ਦਿੱਤਾ। ਕਹਿ ਦਿੱਤਾ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਕਹਿੰਦਾ ਕਿਰਪਾ ਸਾਰਿਆਂ ਤੇ ਆ, ਪਰ ਰਹਿੰਦਾ 3 ਜਗ੍ਹਾ ਤੇ ਆ। ਪਹਿਲਾ ਐਡਰੈਸ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੇ ਵਿੱਚ ਲਿਖਦੇ ਨੇ, ਕਹਿੰਦੇ ਸੱਚਖੰਡ ਬਸੈ ਨਿਰੰਕਾਰ, ਕਰ ਕਰ ਵੇਖੇ ਨਦਰ
ਨਿਹਾਲ। ਦੂਸਰਾ ਐਡਰੈਸ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਦੇ ਵਿੱਚ ਦਰਜ ਕਰਦੇ ਨੇ, ਕਹਿੰਦੇ ਪ੍ਰਭ ਜੀ ਵਸੈ ਸਾਧ ਕੀ ਰਸਨਾ। ਤੀਸਰਾ ਬਾਣੀ ਦੇ ਵਿੱਚ ਦਰਜ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜੀ 'ਚ ਪੁੱਤਰਾਂ ਨੂੰ ਸ਼ਹੀਦ ਕਰਾ ਕੇ, ਸਿੰਘਾਂ ਨੂੰ ਸ਼ਹੀਦ ਕਰਾ ਕੇ ਆਪਣੀ ਕਲਗੀ ਭਾਈ ਸੰਗ ਸਿੰਘ ਦੇ ਸੀਸ ਤੇ ਸਜਾ ਕੇ ਕਹਿ ਦਿੱਤਾ ਸੀ, ਖਾਲਸਾ ਮੇਰਾ ਰੂਪ ਹੈ, ਖਾਸ ਖਾਲਸੇ ਮੈਂ ਕਰੂੰ ਨਿਵਾਸ। ਖਾਲਸਾ ਕਿਹਨੂੰ ਕਿਹਾ ਗਿਆ? ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਗੁਰਮੁਖ ਪਿਆਰਿਓ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣੀਆਂ ਮਿਲਾਵਟਾਂ ਕੱਢ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰਿਓ। ਆਓ ਸਾਰੀਆਂ ਹੀ ਸੰਗਤਾਂ ਦਾ, ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਦਾ ਤੇ ਜਿਨ੍ਹਾਂ ਨੇ ਰਲ ਮਿਲ ਕੇ ਇੱਥੇ ਦੇ ਸਾਰੇ ਹੀ ਪ੍ਰਬੰਧਕ ਕਮੇਟੀ ਨੇ, ਪਾਕਿਸਤਾਨ ਸਰਕਾਰ ਨੇ ਗੁਰੂ ਨਾਨਕ ਦੇਵ ਜੀ ਦਾ ਇਹ 553ਵਾਂ ਸਾਲਾਨਾ ਪ੍ਰਗਟ ਦਿਹਾੜਾ ਮਨਾਇਆ। ਮੈਂ ਸਾਰੀਆਂ ਹੀ ਸੰਗਤਾਂ ਨੂੰ, ਇੱਥੇ ਦੇ ਗੁਰਦੁਆਰਾ ਸਾਹਿਬ ਦੇ ਸਾਰੇ ਹੀ ਪ੍ਰਬੰਧਕਾਂ ਨੂੰ, ਪਾਕਿਸਤਾਨ ਸਰਕਾਰ ਨੂੰ, ਸੰਗਤਾਂ ਜੋ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਖੇਮਾ ਦਾ ਜਾਚਕ ਹਾਂ। ਮੈਂ ਕੋਈ ਸੰਤ, ਕੋਈ ਵਿਦਵਾਨ ਤਾਂ ਨਹੀਂ। ਇਹ ਸਾਰੀ ਕਿਰਪਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਬਸ ਜਦ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜੇ ਮੈਂ ਸਮਾਂ ਨਾ ਲਵਾਂ ਇੱਥੇ ਮੈਂ ਖੇਮਾ ਦਾ ਜਾਚਕ ਹਾਂ। ਤੇ ਕਹਿੰਦੇ ਹੁੰਦੇ ਸੀ, ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਵਾਂ ਕਿ ਉਹ ਜਥੇ ਕਾਫੀ ਨੇ, ਮੈਂ ਜਿਹੜਾ ਸਮੇਂ ਦੀ ਕਦਰ ਕਰਦਾ ਨਾ, ਇਨਸਾਨ ਵੀ ਉਹੀ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਦਿਲ ਬੜਾ ਕਰਦਾ ਹੁੰਦਾ ਹੈ ਜਦੋਂ ਤੱਕ ਕਿਸੇ ਦੀ ਕਹਿੰਦੇ ਹੁੰਦੇ ਨਾ ਡਰਮਾਂ ਨਾਲ ਟੂਟੀ ਲੱਗੀ ਹੋਵੇ, ਪਤਾ ਹੁੰਦਾ ਵੀ ਇੰਨਾ ਕਿ ਪਾਣੀ ਆਉਣਾ ਹੁੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਜੇ ਸਮੁੰਦਰਾਂ ਨਾਲ ਲੱਗ ਜੇ ਨਾ ਫਿਰ ਤਾਂ ਬੁੰਦ ਬੁੰਦ ਆਈ ਜਾਂਦੀ ਹੈ। ਜੇ ਗੁਰੂ ਗ੍ਰੰਥ ਸਾਹਿਬ ਨਾਲ ਸਾਂਝ ਪੈ ਜੇ ਗੁਰਮੁਖ ਪਿਆਰਿਓ, ਫਿਰ ਤਾਂ ਬੁੰਦ ਬੁੰਦ ਆਈ ਜਾਇਆ ਕਰਦੀ ਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਇੱਕ ਆਕਾਸ਼ ਚੋਂ ਮੀਂਹ ਦੀ ਬੂੰਦ ਇੱਕ ਟੋਭੇ 'ਚ ਗਿਰ ਜੇ ਨਾ, ਇੱਕ ਬੂੰਦ ਨਹੀਂ ਰਿਹਾ ਕਰਦੀ, ਟੋਭੇ ਦਾ ਹੀ ਸਰੂਪ ਬਣ ਜਾਂਦੀ। ਆਕਾਸ਼ ਚੋਂ ਮੀਂਹ ਦੀ ਬੂੰਦ ਇੱਕ ਸਮੁੰਦਰ 'ਚ ਗਿਰ ਜੇ, ਇੱਕ ਬੂੰਦ ਨਹੀਂ ਰਿਹਾ ਕਰਦੀ, ਸਮੁੰਦਰ ਦਾ ਹੀ ਸਰੂਪ ਬਣ ਜਾਂਦੀ ਹੈ। ਜੇ ਕਿਸੇ ਦੇ ਹਿਰਦੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਇੱਕ ਵੀ ਸ਼ਬਦ ਹਿਰਦੇ 'ਚ ਵਸ ਗਿਆ, ਉਹ ਗੁਰੂ ਗ੍ਰੰਥ ਸਾਹਿਬ ਦੀ ਜਵਾਨੀ ਯਾਦ ਹੋ ਜੂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਦਿਓ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੱਧ ਘੱਟ ਕਹਿ ਗਿਆ ਹੋਵਾਂ, ਬਾਣੀ ਚੋਂ ਕੋਈ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਬਖਸ਼ਣ ਯੋਗ ਹੈ। ਸਾਰੀਆਂ ਸੰਗਤਾਂ ਜੇ ਬਖਸ਼ ਦਿੰਦੀ ਹੈ, ਮੇਰੇ ਗੁਰੂ ਨਾਨਕ ਸਾਹਿਬ ਵੀ ਬਖਸ਼ ਦਿੰਦੇ ਨੇ। ਸੰਗਤਾਂ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਦਾ ਵਾਸ ਹੈ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਦਿਓ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਪਟਿਆਲੇ ਤੋਂ ਆਏ ਬਾਬਾ ਜੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਗੁਰਮਤਿ ਉਚਾਰਾ ਨਿਹਾਲ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਤੌਰ ਤੇ ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਪਲਵਿੰਦਰ ਸਿੰਘ ਜੀ ਅਤੇ ਹਜ਼ੂਰੀ ਰਾਗੀ ਭਾਈ ਗੁਰਪ੍ਰੀਤ ਸਿੰਘ ਜੀ, ਬੇਨਤੀ ਹੈ ਸਤਿਕਾਰਯੋਗ ਜਥਿਆਂ ਨੂੰ, ਆਪ ਸੰਗਤਾਂ ਨੂੰ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨ ਜੀ। ਸੋ ਮੈਂ ਬੇਨਤੀ ਕਰਦਾ ਕਿ ਕਾਫੀ ਸਮੇਂ ਤੋਂ ਸਾਡੇ ਕੋਲ ਗੁਰਸਿੱਖ ਬੱਚੀਆਂ ਜਿਨ੍ਹਾਂ ਨੇ ਕੱਲ੍ਹ ਤੋਂ ਆਪਣੀਆਂ ਡਿਊਟੀਆਂ ਲਿਖਾਈਆਂ ਹਨ, ਉਹ ਵੀ ਦੀਵਾਨ ਦੇ ਵਿੱਚ ਬੈਠੇ ਹਨ। ਸੋ ਮੈਂ ਸਾਰਿਆਂ ਜਥਿਆਂ ਤੋਂ ਖਿਮਾ ਮੰਗ ਕੇ ਬੇਨਤੀ ਕਰਾਂ ਕਿ ਜਿਸ ਤਰ੍ਹਾਂ ਟਾਈਮ ਮਿਲਦਾ ਹੈ, ਆਪ ਸੰਗਤਾਂ ਨੂੰ ਜੋ ਆਪ ਜਥਿਆਂ ਨੂੰ ਸਮਾਂ ਦਿੱਤਾ ਜਾਏਗਾ, ਕਿਉਂਕਿ ਸਾਡੇ ਕੋਲ ਇਹ ਦੂਰ ਦਰਾਡੇ ਦੇਸ਼ਾਂ ਤੋਂ ਆਏ ਹਨ ਔਰ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਹਨ। ਸੋ ਇਸ ਕਰਕੇ ਇਹਨਾਂ ਨੂੰ ਜੋ ਹੈ ਇਹ ਸਾਡੇ ਸਤਿਕਾਰ ਇਹਨਾਂ ਨੂੰ ਪਹਿਲੇ ਸਮੇਂ ਦਿੱਤਾ ਜਾ ਰਿਹਾ ਹੈ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਬੜੇ ਪਿਆਰ ਸਤਿਕਾਰ ਸਹਿਤ ਇਲਾਹੀ ਕੀਰਤਨ ਦਾ ਜੋ ਹੈ ਉਹ ਆਪ ਪ੍ਰਵਾਹ ਸਰਵਣ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
साहिब जी वाहे गुरु साहिब जी गुरबिन को अंधा गुरु बिन समझ न आवे गुर बिन सुरत ना सिद्ध गुरु बिन मुक्त ना पाए गुर जैसा जिस मस्तक भाग सो लगा से ऐसे गुर को बल बल जाए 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 आप मुकत मोहे तारे गुर को बल बल जाए ऐसे गुर को बल बल जाए बल बल जाए ऐसे गुर को बल बल जाए
बल बल जाए ऐसे गुर को बल बल जाए ऐसे गुर को बल बल जाए। कवन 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 गुण कहिए कवन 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 गुण कहिए अंत नहीं कछ पारे अंत नहीं कछ पारे लाख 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 कई मोरे लाख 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 कई मोरे वो है सो विचारे वो है सो विचारे वो है सो विचारे वो है सो विचारे से गुर को बल बल जाए से गुर को बल बल जाए। आप मुकत मोहे तारे आप मुकत मोहे तारे ऐसे गुर को बल बल जाए ऐसे गुर को बल बल जाए ऐसे गुर को बल बल
बल जाइए बाजो गुरु गुबार है कर दी सुनी लुकाई बाजो गुरु गुबार है बाजो गुरु गुबार है कर दी सुने लुकाई है कर दी सुने लुकाई बाजो गुरु गुबार है बाजो गुरु गुबार है कर दी सुने लुकाई है कर दी सुने लुकाई रेत आहार कर रोड़ा की गुर करी बिचाई रोड़ा की गुर करी बिचाई रोड़ा की गुर हरी
सिख मीठे से आई बाजो गुरु गुबार है बाजो गुरु गुबार है कर दी सुनी बाबे भेख बनाया बाबे भेख बनाया नौलख नाम गरीबी पाई बाबे भेख बनाया उदासी की रीत चलाई जड़या सोदन धरत लुकाई जड़या सोदन धरत लुकाई बाजो गुरु गुबार है बाजो गुरु गुबार है कर दी सुनी लुकाई है कर दी सुनी लुकाई बाजो गुरु गुबार है बाजो गुरु गुबार है कर दी सुनी लुकाई है कर दी सुनी लुकाई है कर दी सुनी लुकाई बाजो गुरु गुबार है कर दी सुनी लुकाई वाहिगुरु जी का खालसा वाहिगुरु जी की फतेह। वाहिगुरु गुर शब्द सुनाया वाहिगुरु गुर शब्द सुनाया धर्मसाल करतारपुर साध संगत सचखंड बसाया साध संगत सचखंड बसाया धर्मसाल करतारपुर साध संगत सचखंड बसाया साध संगत सचखंड बसाया वाहिगुरु गुर शब्द सुनाया वाहिगुरु गुर शब्द सुनाया धर्मसाल करतारपुर साध संगत
सचखंड बसाया, साध संगत सचखंड बसाया। नारायण निज रूप धार, नारायण निज रूप धार, नारायण निज रूप धार, नाथा नाथ सनाथ कराया, नाथा नाथ सनाथ कराया। नरपत नर नरिंद है, नरपत नर है नरिंद है, निरंकार आकार बनाया, निरंकार आकार बनाया। धर्मसाल करतारपुर, साध संगत सचखंड बसाया, साध संगत सचखंड बसाया। वाहेगुरु गुर शब्द सुनाया, वाहेगुरु गुर शब्द सुनाया। धर्मसाल करतारपुर, साध संगत सचखंड बसाया, साध संगत सचखंड बसाया। करता पुरख बखानिए, कार्य करन बिरद बिरदाया। देवी देव देवाद देव, देवी देव देवाद देव। अलख अपेव न अलख लखाया, अलख अपेव न अलख लखाया। धर्मसाल करतारपुर, साध संगत सचखंड बसाया, साध संगत सचखंड बसाया। सात रूप सत नाम कर, सात रूप सत नाम कर। सतगुरु नानक देव जपाया, सतगुरु नानक देव जपाया। धर्मसाल करतारपुर, साध संगत सचखंड बसाया, साध संगत सचखंड बसाया। धर्मसाल करतारपुर, साध संगत सचखंड बसाया। वाहेगुरु गुर शब्द सुनाया, वाहेगुरु गुर शब्द सुनाया। धर्मसाल करतारपुर, साध संगत सचखंड बसाया, साध संगत सचखंड बसाया, साध संगत सचखंड बसाया।
न्यारे होए कै फिर आग में मिलाएंगे। जैसे एक आग ते कनु का कोट आग ते न्यारे न्यारे होए कै फिर आग में मिलाएंगे। न्यारे न्यारे होए कै फिर आग में मिलाएंगे। न्यारे न्यारे होए कै फिर आग में मिलाएंगे। जैसे एक आग ते कनु का कोट आग ते न्यारे न्यारे होए कै फिर आग में मिलाएंगे। जैसे कतूर ते अनेक तूर पूरत है, तूर के कनु का फिर तूर ही समाएंगे। तूर के कनु का फिर तूर ही समाएंगे। जैसे एक नाग ते तरंग कोट उपजत है, जैसे एक नाग ते तरंग कोट उपजत है। पान के तरंग सब पान ही कहाएंगे। पान के तरंग सब पान ही कहाएंगे। जैसे एक आग ते कनु का कोट आग उठे न्यारे न्यारे होए कै फिर आग में मिलाएंगे। जैसे एक आग ते कनु का कोट आग उठे न्यारे न्यारे होए कै फिर आग में मिलाएंगे। कैसे विश्व रूप ते अभूत भूत प्रगट होए। तैसे विश्व रूप ते अभूत भूत प्रगट होए। ताहि ते उपज सब ताहि में समाएंगे। ताहि ते उपज सब ताहि में समाएंगे। जैसे एक आग ते कनु का कोट आग उठे न्यारे न्यारे होए कै फिर आग में मिलाएंगे। जैसे एक आग ते कनु का कोट आग उठे न्यारे न्यारे होए कै फिर आग में मिलाएंगे। फिर आग में मिलाएंगे। फिर आग में मिलाएंगे। जैसे एक आग ते कनु का कोट आग उठे न्यारे न्यारे होए कै फिर आग में मिला। जैसे एक आग ते कनु का कोट आग उठे न्यारे न्यारे होए कै फिर आग में मिलाएंगे। वड्डा तेरा दरबार सच्चा तुद तख्त सिर शाह पातशाह नेह चल चौर शक कौड़ी बड़ी हूँ वड्डा पार तेरा मतबा रंग रंग निकल जप करतबा जिया अंदर जियो सब जान ला सब किस तेरा बस तेरा करतबा तेरे कर नंद बधाई खुद कर मान माता तेरे अपना प्यार
ਸਰਬ ਕਲਾ ਭਰਪੂਰ ਦੀ ਸਹਿਜਤ ਕਥਾ ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ ਤੁਧ ਆਗੇ ਬਿਨਵਤਾ ਪੌੜੀ ਵੱਡੀ ਹੂੰ ਵੱਡਾ ਆਪਾ ਤੇਰਾ ਮਰਤਬਾ ਰੰਗ ਪ੍ਰੰਗ ਅਨੇਕਾਂ ਜਪਣ ਕਰਤਬਾ ਜੀਆਂ ਅੰਦਰ ਜੀਓ ਸਭ ਕਿਸ ਜਾਣ ਲਾ ਸਭ ਕਿਸ ਤੇਰਾ ਵਸ ਤੇਰਾ ਘਰ ਭਲਾ ਤੇਰੇ ਘਰ ਆਨੰਦ ਵਧਾਈ ਤੁਧ ਕਰ ਮਾਨ ਮਹਤਾ ਤੇਰਾ ਆਪਣਾ ਜਾਪ ਜਰ ਸਰਬ ਕਲਾ ਭਰਪੂਰ ਦੀ ਸਹਿਜਤ ਕਥਾ ਨਾਨਕ ਦਾ ਸੰਦਾਸ ਤੁਧ ਆਗੇ ਬਿਨਵਤਾ इतनी कुछ सेवा प्रवान करनी जी होइयां बेअंत फुल्लां बख्श लैणियां जी गज के फतेह बुलाओ जी वाहिगुरू जी का खालसा वाहिगुरू जी की फतेह ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਤਿਕਾਰਯੋਗ ਭਾਈ ਪਲਵਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜੱਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਭਾਈ ਗੁਰਪ੍ਰੀਤ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜੱਥਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕੀਰਤ ਦੁਆਰਾ ਨਿਹਾਲ ਕੀਤਾ ਹੈ। ਮੈਂ ਇਹਨਾਂ ਜੱਥਿਆਂ ਤੋਂ ਖਿਮਾ ਚਾਹੁੰਦਾ ਕਿ ਜੱਥਿਆਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਇਹਨਾਂ ਨੂੰ ਬਹੁਤ ਥੋੜਾ ਸਮਾਂ ਦਿੱਤਾ ਗਿਆ। ਇਹ ਸਾਡੇ ਵੀਰ ਸਾਡੀ ਮਜਬੂਰੀ ਨੂੰ ਸਮਝਦੇ ਹਨ ਕਿਉਂਕਿ ਇਹ ਅਕਸਰ ਡਿਊਟੀਆਂ ਵੀ ਕਰਦੇ ਹਨ ਔਰ ਸਟੇਜ ਦੀ ਮਜਬੂਰੀ ਦਾ ਇਹਨਾਂ ਨੂੰ ਪਤਾ ਹੈ। ਸੋ ਮੈਂ ਜਿੰਨੇ ਵੀ ਜੱਥੇ ਹਨ ਹਾਹੋ ਸੱਚਖੰਡ ਹਰਿਮੰਦਰ ਸਾਹਿਬ ਤੋਂ ਨਹੀਂ ਜਾਂ ਸਾਡੇ ਪਾਕਿਸਤਾਨ ਤੋਂ ਨਹੀਂ ਜਾਂ ਹੋਰ ਨਗਰਾਂ ਤੋਂ ਆਏ ਹਨ, ਮੈਂ ਖਿਮਾ ਚਾਹੁੰਦਾ ਕਿ ਬਹੁਤ ਥੋੜਾ ਸਮਾਂ ਦਿੱਤਾ ਜਾ ਰਿਹਾ, ਲੇਕਿਨ ਸਾਡੀ ਕੋਸ਼ਿਸ਼ ਕਿ ਜਿੰਨੇ ਵੀ ਵੀਰ ਜਾਂ ਰਾਗੀ ਸਿੰਘ ਸਿੰਘਣੀਆਂ ਪਹੁੰਚੇ ਸਾਰਿਆਂ ਨੂੰ ਹਾਜ਼ਰੀ ਦਾ ਸਮਾਂ ਮਿਲ ਸਕੇ। ਸੋ ਮੈਂ ਇੱਕ ਵਾਰੀ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਰਾਗੀ ਜੱਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਦੀ ਚੜ੍ਹਦੀ ਕਲਾ ਲਈ ਪੁਰਜ਼ੋਰ ਜੈਕਾਰਾ ਹੋਣਾ ਚਾਹੀਦਾ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਪਈ ਪ੍ਰਗਟ ਪ੍ਰਗਟ ਪਈ ਪ੍ਰਗਟ ਪਈ ਪ੍ਰਗਟ ਪਈ ਸਗਲੇ ਜੁਗ ਅੰਤਰ ਪ੍ਰਗਟ ਪਈ ਸਗਲੇ ਜੁਗ ਅੰਤਰ ਪ੍ਰਗਟ ਪ੍ਰਗਟ ਪਈ ਪ੍ਰਗਟ ਪਈ ਪ੍ਰਗਟ ਪਈ ਪ੍ਰਗਟ ਪਈ ਸਗਲੇ ਜੁਗ ਅੰਤਰ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਗੁਰੂ ਨਾਨਕ ਕੀ ਵਡਿਆਈ
खालसा वाहिगुरू जी की फतेह। वाहिगुरू जी का खालसा वाहिगुरू जी की फतेह। राती जाए सुने राती जाए सुने गुरबाणी राती जाए सुने
जाए सुने गुरबाणी राति जाए सुने गुरबाणी राति जाए सुने राति जाए सुने गुरबाणी राति जाए सुने गुरबाणी सुख राजे हरि चंद कर नारस तारा लोचन रानी सुख राजे हरि चंद कर नारस तारा लोचन रानी नारस तारा लोचन रानी नारस तारा लोचन रानी राति जाए सुने राति जाए सुने गुरबाणी राति जाए सुने गुरबाणी राति जाए सुने राति जाए सुने गुरबाणी राति जाए सुने पीछे राजा जागया मिले चुके सब सोग संतापे बिनवंत नानक कंत मिलया लोड़ते हम जैसा। बहुत ही सरल शब्द है, संतां ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰਾ ਸ਼ਬਦ ਤੁਸੀਂ ਨਾਲ ਨਾਲ ਗਾਇਨ ਕਰਨਾ ਹੈ। ਲੋੜਤੇ ਹਮ ਜੈਸਾ ਲੋੜਤੇ ਹਮ ਜੈਸਾ ਲੋੜਤੇ ਹਮ ਜੈਸਾ ਲੋੜਤੇ ਹਮ ਜੈਸਾ ਬਿਨਵੰਤ ਨਾਨਕ ਕੰਤ ਮਿਲਿਆ ਲੋੜਤੇ ਹਮ ਜੈਸਾ ਬਿਨਵੰਤ ਨਾਨਕ ਕੰਤ ਮਿਲਿਆ ਲੋੜਤੇ ਹਮ ਜੈਸਾ।
लोड़ते हम जैसा, लोड़ते हम जैसा, वाहिगुरु लोड़ते हम जैसा, लोड़ते हम जैसा, बिनवंत नानक कंठ मिलया, लोड़ते हम जैसा, बिनवंत नानक कंठ मिलया, लोड़ते हम जैसा। अर्प्या शीस सुधान गुर पे संग प्रभु दिखाया, संग प्रभु दिखाया, खिन माह सगला रोग मिटिया, मनोहो चिंदिया पाया, मनोहो चिंदिया पाया, लोड़ते हम जैसा, लोड़ते हम जैसा, वाहिगुरु लोड़ते हम जैसा, लोड़ते हम जैसा, बिनवंत नानक कंठ मिलया, लोड़ते हम जैसा, बिनवंत नानक कंठ मिलया, लोड़ते हम जैसा। दिन रैन रलिया करे कामन, मिटे सगल अदेसा, मिटे सगल अदेसा, बिनवंत नानक कंठ मिलया, लोड़ते हम जैसा, लोड़ते हम जैसा, लोड़ते हम जैसा, लोड़ते हम जैसा, वाहिगुरु लोड़ते हम जैसा, लोड़ते हम जैसा, बिनवंत नानक कंठ मिलया, लोड़ते हम जैसा, बिनवंत नानक कंठ मिलया, लोड़ते हम जैसा, लोड़ते हम जैसा, लोड़ते हम जैसा। देख पीर भया हैराना, देख पीर भया हैराना जी सुन
मुन नगरी पई देख पीर भया हैराना सुन मुन नगरी पई देख पीर भया हैराना सुन मुन नगरी पई देख पीर भया हैराना देख पीर भया हैराना देख पीर भया हैराना सुन मुन नगरी पई देख पीर भया हैराना जी सुन मुन नगरी पई देख पीर भया हैराना फिर बाबा गया बगदाद नो बाहर जाए किया स्थाना एक बाबा अकाल रूप एक बाबा अकाल रूप दूजर बाबी मर्दाना दूजर भाभी मर्दाना दूजर भाभी मर्दाना दूजर भाभी मर्दाना सुन मुन नगरी पई देख पीर भया हैराना सुन मुन नगरी पई देख पीर भया हैराना दितरी बांग निवाज कर सुन समान हो बाजहाना दितरी बांग निवाज कर सुन समान हो बाजहाना सुन समान हो बाजहाना सुन समान हो बाजहाना सुन मुन नगरी पई देख पीर भया हैराना सुन
ਵੇਖੇ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ ਪੁੱਛਿਆ ਰੱਬ ਫਕੀਰ ਇੱਕੋ ਬਹਿ ਜਾਣਾ ਤਰਦ ਆਕਾਸ਼ ਚਮ ਦਿਸ ਜਾਣਾ ਤਰਦ ਆਕਾਸ਼ ਚਮ ਦਿਸ ਜਾਣਾ ਸੁਨ ਮੁਨ ਨਗਰੀ ਪਈ ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੇ ਦਵਾਰੇ ਆਇਆ ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੇ ਦਵਾਰੇ ਆਇਆ ਜਿਤ ਤੁਮਰੇ ਨਾਨਕ ਕੋ ਪ੍ਰਭ ਪੈ ਕਿਰਪਾਲਾ ਨਾਨਕ ਕੋ ਪ੍ਰਭ ਪੈ ਕਿਰਪਾਲਾ ਸਤਿਗੁਰ ਪੂਰਾ ਪਾਇਆ ਸਤਿਗੁਰ ਪੂਰਾ ਪਾਇਆ ਕੁਰਬਾਨ ਜਾਈ ਉਸ ਤੁਮਰੇ ਦਵਾਰੇ ਆਇਆ ਜਿਤ ਤੁਮਰੇ ਦਵਾਰੇ ਆਇਆ ਨਾਨਕ ਕੋ ਪ੍ਰਭ ਪੈ ਕਿਰਪਾਲਾ ਨਾਨਕ ਕੋ ਪ੍ਰਭ ਪੈ ਕਿਰਪਾਲਾ ਸਤਿਗੁਰ ਪੂਰਾ ਪਾਇਆ ਸਤਿਗੁਰ ਪੂਰਾ ਪਾਇਆ ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ
तो भावे ता नाम जपावे सुख तेरा दिता लईए नानक को प्रभु पे कृपाला नानक को प्रभु पे कृपाला सतगुर पूरा पाया सतगुर पूरा पाया कुर्बान जाई उस वेला सुहावी जित तुम रे द्वारे आया जित तुम रे द्वारे आया मुक्त भुगत जुगत तेरी सेवा जिस तू आप कराहे तहाँ बैकुंठ जह कीर्तन तेरा तू आपे सरदा लाए सेवन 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 नाम जीवा तन मन होए हाला चरण कमल तेरे धोए धोए पीवा मेरे सतगुर दीन दयाला चरण कमल तेरे धोए धोए पीवा मेरे सतगुर दीन दयाला नानक को प्रभु पे कृपाला नानक को प्रभु पे कृपाला सतगुर पूरा पाया सतगुर पूरा पाया कुर्बान जाई उस वेला सुहावी जित तुम रे द्वारे आया कुर्बान जाई उस वेला सुहावी जित तुम रे द्वारे आया जित तुम रे सगल द्वार को छाट के सगल द्वार को छाट के सगल द्वार को छाट के जित तुम रे द्वारे आया जित तुम रे द्वारे आया जित तुम रे द्वारे आया सगल द्वार को छाट के कहे तुहारो द्वार कहे तुहारो द्वार बाहे गहे की लाज अस बाहे गहे
तुमरे द्वारे आया, जित तुमरे द्वारे आया, जित तुमरे द्वारे आया। मन बसिया वै नानका, जे पूरन कृपा होए, जे पूरन कृपा होए, जे पूरन कृपा होए, जे पूरन कृपा होए। मन बसिया वै नानका, मन बसिया वै नानका, मन बसिया वै नानका, मन बसिया वै नानका। दास दिस खोजत मैं, जब देखो तब सोए। मन बसिया वै नानका, जे पूरन कृपा होए, जे पूरन कृपा होए, जे पूरन कृपा होए, जे पूरन कृपा होए, जे पूरन कृपा होए। मन बसिया वै नानका, मन बसिया वै नानका, मन बसिया वै नानका, मन बसिया वै नानका, बसिया वै नानका, मन बसिया वै नानका। जे पूरन कृपा होए, जे पूरन कृपा होए, जे पूरन कृपा होए, जे पूरन कृपा होए। मन बसिया वै नानका, मन बसिया वै नानका, मन बसिया वै नानका, मन बसिया वै नानका। संगत ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰਿਆਂ ਦਾ ਆਇਆ ਸਫਲ ਤਾਂ ਹੀ ਹੈ ਕਿ ਇੱਕ ਇੱਕ ਪੰਕਤੀ ਅਸੀਂ ਪੜ੍ਹਨੀ ਹੈ। ਬਹੁਤ ਹੀ ਸਰਲ ਸ਼ਬਦ ਹੈ ਜੀ, ਇੱਕ ਸ਼ਬਦ ਦੀ ਹਾਜ਼ਰੀ। ਕੀ ਵਡਿਆਈ ਗੁਰੂ ਨਾਨਕ ਕੀ ਵਡਿਆਈ ਪ੍ਰਗਟ ਪਈ ਸਗਲੇ ਜੁਗ ਅੰਦਰ, ਪ੍ਰਗਟ ਪਈ ਸਗਲੇ ਜੁਗ ਅੰਤਰ। ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ ਪ੍ਰਗਟ ਪਈ ਸਗਲੇ ਜੁਗ ਅੰਤਰ, ਪ੍ਰਗਟ ਪਈ ਸਗਲੇ ਜੁਗ ਅੰਤਰ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਪ੍ਰਭ ਮੇਰੋ ਹਿਤ ਉਤ ਸਦਾ ਸਹਾਈ ਹਿਤ ਉਤ ਸਦਾ ਸਹਾਈ ਪ੍ਰਭ ਮੇਰੋ ਹਿਤ ਉਤ ਸਦਾ ਸਹਾਈ ਹਿਤ ਉਤ ਸਦਾ ਸਹਾਈ मन मोहन मेरे जी को प्यारो मन मोहन मेरे जी को प्यारो कवन कहा गुन गाई कवन कहा गुन गाई प्रभ मेरो इत उत सदा सहाई इत उत सदा सहाई। ਧੰਨਵਾਦ। ਕਰਾਚੀ ਤੋਂ ਆਏ ਅਤੀ ਸਤਿਕਾਰਯੋਗ ਬੀਬੀ ਅਨੀਤਾ ਜੀ, ਭਾਈ ਮਨੋਜ ਜੀ, ਇਹਨਾਂ ਦੇ ਜੱਥੇ ਦਾ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਇਲਾਹੀ ਕਿਰਤ ਦੁਆਰਾ ਨਿਹਾਲ ਕੀਤਾ ਹੈ। ਬੇਨਤੀ ਕਰਾਂਗਾ, ਗੁਰਦੁਆਰਾ ਚੂੰਡਕੋ ਸਿੰਧ ਤੋਂ ਆਈ ਇੱਕ ਬੱਚੀ ਅੰਜਲੀ, ਜਿਨ੍ਹਾਂ ਦੀ ਖੁਆਇਸ਼, ਜਿਨ੍ਹਾਂ ਦੀ ਇੱਛਾ ਕਿ ਕੁਝ ਗੁਰਮਤਿ ਵਿਚਾਰ ਆਪ ਸੰਗਤਾਂ ਦੇ ਨਾਲ ਉਹ ਕਰਨਗੇ, ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਸਟੇਜ ਜਾਣ ਦੀ ਕਿਰਪਾਲਤਾ ਕਰਨ। ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੈ। ਜਿਸ ਤਰ੍ਹਾਂ ਕੱਲ੍ਹ ਦੇ ਦੀਵਾਨ ਵਿੱਚ ਮੈਂ ਆਪ ਜੀ ਨਾਲ ਵਿਚਾਰ ਸਾਂਝੀ ਕੀਤੀ ਸੀ ਕਿ ਇੱਕ ਸਮਾਂ ਸੀ ਕਿ ਸਿੰਧ ਪ੍ਰਾਂਤ ਦੇ ਇਲਾਕਿਆਂ ਦੇ ਵਿੱਚ ਕੋਈ ਵਿਰਲਾ ਗੁਰਦੁਆਰਾ ਸੀ, ਔਰ ਜੋ ਸਿੰਧ ਦੇ ਗੁਰਮੁਖ ਪਿਆਰੇ ਬਾਬਾ ਹਰੀ ਸਿੰਘ ਜੀ, ਭਾਈ ਗਿਆਨ ਸਿੰਘ ਜੀ ਅਤੇ ਇੱਕ ਹੋਰ ਦੋ ਸਿੰਘ ਸਨ ਜਿਨ੍ਹਾਂ ਦੇ ਨਾਮ ਮੈਨੂੰ ਅੱਜ ਯਾਦ ਨਹੀਂ ਆ ਰਹੇ, ਲੇਕਿਨ 3-4 ਸਿੰਘ ਸਨ ਜਿਨ੍ਹਾਂ ਨੇ ਗੁਰਬਾਣੀ ਦਾ ਉੱਥੇ ਬਹੁਤ ਪ੍ਰਚਾਰ ਕੀਤਾ। ਜੇ ਆਪਾਂ ਉਹਨਾਂ ਨੂੰ ਯਾਦ ਨਾ ਕਰੀਏ ਤੇ ਮੇਰਾ ਖਿਆਲ ਹੈ ਕਿ ਜ਼ਿਆਦਤੀ ਹੋਏਗੀ। ਬਾਬਾ ਹਰੀ ਸਿੰਘ ਹੁਣ ਵੀ ਬਜ਼ੁਰਗ ਨੇ ਔਰ ਸੇਵਾਵਾਂ ਕਰ ਰਹੇ ਨੇ। ਇਹਨਾਂ ਦੇ ਇਸ ਪ੍ਰਚਾਰ ਦੇ ਸਦਕਾ ਅੱਜ ਸਿੰਧ ਦੇ ਹਰ ਪ੍ਰਾਂਤ, ਹਰ ਇਲਾਕੇ ਦੇ ਵਿੱਚ ਤੁਸੀਂ ਜਾ ਕੇ ਦੇਖੋ, ਤੁਹਾਨੂੰ ਗੁਰੂ ਘਰ ਮਿਲੇਗਾ, ਗੁਰਦੁਆਰਾ ਸਾਹਿਬ ਮਿਲੇਗਾ, ਔਰ ਖੂਬਸੂਰਤ ਤੋਂ ਖੂਬਸੂਰਤ ਗੁਰੂ ਘਰ ਬਣਾਇਆ ਇਹਨਾਂ ਨੇ। ਕਿਉਂਕਿ ਪ੍ਰਚਾਰ ਦੁਆਰਾ ਇਹਨਾਂ ਸੰਗਤਾਂ ਨੂੰ ਇਹ ਜਾਣਕਾਰੀ ਪ੍ਰਾਪਤ ਹੋਈ ਕਿ ਜ਼ਿੰਦਗੀ ਦੇ ਵਿੱਚ ਜੋ ਕੁਝ ਹੀ ਪ੍ਰਾਪਤ ਹੋਣਾ ਹੈ ਇਹ ਗੁਰੂ ਗ੍ਰੰਥ ਸਾਹਿਬ ਤੋਂ ਹੀ ਪ੍ਰਾਪਤ ਹੋਣਾ ਹੈ। ਸੋ ਹਰ ਨਗਰ ਦੇ ਵਿੱਚ ਗੁਰਦੁਆਰੇ, ਰਾਗੀ, ਪ੍ਰਚਾਰਕ, ਜਿਸ ਤਰ੍ਹਾਂ ਮੈਂ ਕੱਲ੍ਹ ਵੀ ਬੇਨਤੀ ਕੀਤੀ ਕਿ ਹਰ ਸਾਲ ਜਦੋਂ ਅਸੀਂ ਤੇ ਸਟੇਜ ਤੇ ਆ ਕੇ ਬੇਨਤੀ ਕਰਦੇ ਹਾਂ, ਕੀਰਤਨ ਹੁੰਦਾ ਹੈ, 4-5-6 ਜੱਥੇ ਸਿੰਧ ਦੇ ਹਰ ਸਾਲ ਵਧੀ ਜਾਂਦੇ ਨੇ, ਔਰ ਚੰਗੇ ਜੱਥੇ ਉਹ ਹੈਦਰਾਬਾਦ ਤੋਂ, ਕਰਾਚੀ ਤੋਂ, ਹੋਰ ਵੱਖ-ਵੱਖ ਇਲਾਕਿਆਂ ਤੋਂ। ਔਰ ਇਹਨਾਂ ਸਿੰਧੀ ਵੀਰਾਂ ਦੀ ਖੁਸ਼ੀ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਦੋਂ ਸਾਡਾ ਇੱਕ ਕਰਾਚੀ ਵਾਲਾ ਮੋਟਰਵੇ ਬਣਿਆ ਤੇ ਬਹੁਤ ਖੁਸ਼ ਸਨ ਕਿ ਹੁਣ ਅਸੀਂ ਇੱਕ ਦਿਨ ਦੇ ਵਿੱਚ ਨਨਕਾਣਾ ਸਾਹਿਬ ਜਾ ਵੀ ਸਕਦੇ ਹਾਂ, ਵਾਪਸ ਆ ਵੀ ਸਕਦੇ ਹਾਂ। ਸਾਡੇ ਵਾਸਤੇ ਬਹੁਤ ਸੌਖਾ ਹੋ ਗਿਆ। ਪਹਿਲੇ ਜਦੋਂ ਮੋਟਰਵੇ ਨਹੀਂ ਸੀ ਤੇ ਪੂਰਾ ਦਿਨ ਪਹੁੰਚਣ ਦੇ ਵਿੱਚ ਲੱਗ ਜਾਂਦਾ ਸੀ। ਮੈਂ ਸਮਝਦਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਤੁਸੀਂ ਲੰਗਰਾਂ 'ਚ ਜਾ ਕੇ ਦੇਖੋ ਤੇ ਸਾਰੇ ਸਿੰਧੀ ਵੀਰ ਇਸ ਸੇਵਾ ਦੇ ਵਿੱਚ ਲੱਗੇ ਹੋਏ ਹਨ।
ਸੋ ਪੰਡਾਲ ਦੇ ਵਿੱਚ ਬਹੁਤ ਸਾਰੇ ਸਾਡੇ ਉਚੇਚੇ ਮਹਿਮਾਨ ਸੰਗਤਾਂ ਪਹੁੰਚੀਆਂ ਹਨ। ਸੋ ਮੈਂ ਜੀ ਆਇਆਂ ਨੂੰ ਆਖ ਕੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਜਲੀ ਬੇਟੀ ਨੂੰ ਬੇਨਤੀ ਹੈ ਕਿ ਵਿਚਾਰ ਪ੍ਰਾਰੰਭ ਕਰਨ ਜੀ। सतनाम श्री वाहेगुरु। वाहेगुरु जी का खालसा, श्री वाहेगुरु जी की फतेह। साथ संगत जी, गुरु नानक देव जी ने और दीगर संत महात्माओं ने हमें उस रब से जुड़ने की और अच्छे इंसान बनने की हिदायत की है। गुरु नानक देव जी एक इंसानियत की जिंदा मिसाल थे। गुरु नानक देव जी ने कभी भी किसी में फर्क नहीं किया, फिर चाहे वो किसी भी जात, कौम या मौजब का हो। साथ संगत जी, नानक देव जी से एक बार किसी ने पूछा, हिंदू बड़ा है या मुसलमान? तो गुरु नानक देव जी ने ये नहीं कहा कि हिंदू बड़ा है, ये भी नहीं कहा कि मुसलमान बड़ा है। साथ संगत जी, गुरु नानक जी का एक प्यारा जवाब था, शुभ अमला बाजो दोनों रोए, यानी अच्छे कर्मों के बगैर दोनों को ही रोना पड़ेगा, फिर चाहे वो किसी भी जात, कौम या मौजब का हो। साथ संगत जी, अच्छे खानदान वाला शख्स अच्छा नहीं होता, जिनके अहमाल अच्छे होते हैं वो ही अच्छा होता है। देखो, संत रविदास जी भी कहते हैं, जन्म के कारणे होत न को नीच, जन्म की वजह से कोई नीच नहीं होता। मतलब हम ये नहीं कह सकते कि ये छोटे खानदान का है तो ये छोटा ही होगा, ये बड़े खानदान का है तो ये बड़ा ही होगा। इंसान की पहचान इंसान के अमल से होती है, ना कि जात पात से। अल्लामा इकबाल भी फरमाते हैं, अमल से जिंदगी बनती है, अमल से जिंदगी बनती है, जन्नत भी जहन्नम भी। इंसान की जिंदगी अमल से बनती है। वो चाहे तो अच्छे कर्म करके अपनी जिंदगी बेहतर और सुकून वाली बना सकता है, और चाहे तो बुरे कर्म करके अपनी जिंदगी बेकार और बेसुकून बना सकता है। तो हमें अपना किरदार अच्छा बनाना है। उस रब की दरगाह में किरदार देखा जाएगा, अमल देखा जाएगा, जात पात नहीं। हम किसी की जात पात को देखकर ये नहीं कह सकते कि ये छोटा है, ये बड़ा है। हमें अमाल से इंसान को परखना चाहिए, ना कि जात पात से। दरअसल रब की नजर में आला वही है जो इन 5 विकार काम, क्रोध, लोभ, मोह, अहंकार को छोड़कर उठा हो। साथ संगत जी, अगर हम इन 5 विकार काम, क्रोध, लोभ, मोह, अहंकार को नहीं छोड़ते, हमारे मन में सच्चाई नहीं है, फिर बाहर से हम कितना भी दिखावा करें, पाठ करें, पूजाएं करें, उनका कोई फायदा नहीं है। हमें अपना मन सच्चा बनाना है। साथ संगत जी, हम बाहर का दिखावा करके लोगों को तो बेवकूफ बना सकते हैं, लेकिन रब की दरगाह में वो दिखावा नहीं चलेगा। जिस तरह संत कबीर फरमाते हैं, कबीर बांग मछली सरापान जो जो प्राणी खाए, तीरथ बिरथ नेम किए ते सबे रसातल जाए। संत कबीर जी फरमाते हैं, जिस इंसान के हृदय में दया नहीं है, सच्चाई नहीं है, बेजुबान जीवों को काट काट कर खाता है, नशा करता है, मांस मछली खाता है, तीरथ बिरथ नेम किए ते सबे रसातल जाए। कहते वो चाहे कितने भी तीरथ करे, नेम करे, उसके सब व्यर्थ जाएंगे, वेस्ट जाएंगे, उनका उस पर कोई असर नहीं होगा, कोई फायदा नहीं होगा। रब के दरबार में उसके अमाल देखे जाएंगे, ना कि पाठ पूजा तीरथ। इसीलिए पहले हमें अपने मन को बेहतर बनाना है। वो रब हमारे अंदर है, वो कहीं बाहर नहीं है, अपने अंदर खोज करना है। साथ संगत जी, हमें कहीं बाहर जाने की जरूरत नहीं है, हमें जंगलों पहाड़ों में जाने की जरूरत नहीं है। हमें अपने रब को अंदर याद करना है, वो हमारे अंदर है, और गुरु नानक साहब जी के बताए हुए उपदेश पर अमल करना है। साथ संगत जी, हम बानियां तो पढ़ते हैं, पढ़ना बहुत अच्छी बात है, लेकिन हम उनको समझते नहीं है और ना ही उनके मुताबिक अपनी जिंदगी बिताते हैं। तो हम गुरु को तो मानते हैं,
हैं लेकिन गुरु की नहीं मानते। साथ संगत जी, फॉर सपोज एक बेटा हो, वो अपने पिता की रिस्पेक्ट तो करता हो, लेकिन अपने पिता का ना माने तो क्या वो पिता अपने बेटे से खुश होगा? जब तक वो कहना नहीं मानेगा, वो पिता अपने बेटे से खुश नहीं होगा। तो साथ संगत जी, गुरु साहिब जी हमसे खुश कैसे हो सकते हैं जब तक हम उसकी ना माने? तो हमें गुरु नानक देव जी के बताए हुए उपदेश पर अमल करना है, उनकी जिंदगी से सीखना है। सारे एक मिसाल है, उनसे हमें सीखना है। देखो, गुरु नानक देव जी ने भी सेवा की, सिमरन की, उस मालिक को याद किया और सबको जीने का तरीका सिखाया। तो हमें भी उससे उनका फायदा उठाना चाहिए, तब भी वो गुरु हमसे खुश होंगे। और गुरु नानक देव जी ने सबको उस एक रब से जोड़ा है, एक ओंकार से, जिसका मतलब है अकार उकार मुकार। मारने वाला, पालने वाला, पैदा करने वाला वो एक ही रब है और हम सबको उस एक रब को याद करना चाहिए, हमें उस मुताबिक अमल करना चाहिए, तब भी हम उस रब की नजर में आला बनेंगे। बाकी बाहर के दिखावे से कुछ नहीं होगा। इसीलिए हमें गुरु नानक देव जी के उपदेशों को समझना चाहिए, सीखना चाहिए कि गुरु जी आखिर हमें कहना क्या चाहते हैं, हमें बताना क्या चाहते हैं, और वो समझकर उनको अपनी जिंदगी में अपनाना है और दूसरों को भी जीने का तरीका सिखाना है। तब भी हम अपनी जिंदगी सुकून वाली बिता सकते हैं और हमारे गुरु जी भी हमसे खुश होंगे। वाहेगुरु जी का खालसा, श्री वाहेगुरु जी की फतेह। सो निहाल, सत श्री अकाल। ਦੇ ਨਾਲ ਗੁਰੂ ਵਿਚਾਰਾਂ ਦੀ ਸਾਂਝ ਕਰ ਗਿਆਨੀ ਤਰਬੇਦੀ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ज्यों बुलाए त्यों बोला स्वामी, कुदरत कवन हमारी। साध संग नानक जस गायो, जो प्रभु की अत प्यारी। साध संग नानक जस गायो, जो प्रभु की अत प्यारी। शब्द गुरु श्री गुरु ग्रंथ साहिब के दरबार विच श्री गुरु नानक देव महाराज जी की कर्म भूमि विच सज बैठे सत्संगियो, आओ सारे बख्शो असीस। जिन्ने पिछे तक बैठे गज बज के उच्चारण करो जी। वाहिगुरु जी का खालसा, वाहिगुरु जी की फतेह। सत्संगी पुरुष लई कुछ चीज़ां जरूरी होंदियां। पहला है दूर जेड़े भी इत्थे बाबा जी दे पुरब मनाउण आए ने, इतनी एक गूंज पा दिओ ताकि सब नूं पता लगे कि आपां बाबा जी दे गुरपुरब मनाउण लई बाबा जी दे घर विच बैठे। कल तारन गुरु नानक आया, कल तारन गुरु नानक आया, कल भाई गुरदास जी ने बचन किया, कल तारन गुरु नानक आया। कल का अर्थ है कला। ऐसा झगड़ा जिहड़ा मुकदा नहीं, दो फरीकां दे झगड़े मुक जांदे ने, दो मुल्कां दे झगड़े मुक जांदे ने। मेरा देश इंग्लैंड फ्रांस नाल इन्ना क लड़दा रहा, अंत कोई जर्मन दे नाल लड़ाई होती रही है, जो ही ट्रेड साझा करता, व्यापार साझे ने, लेकिन जेड़ी मन की कला जिन्हों गुरु नानक ने दूर किया, वो कोई नहीं गुरु नानक बिना दूर कर सकता। बाबे तारे चार चक, 9 खंड पृथ्वी, सच्चा ढोआ गुरमुख कल विच प्रगट हो। भाई साहब भाई गुरदास जी ने बचन किया कि गुरमुख गुरु नानक साहब नूं आख्या
ਇਸ ਕਲਯੁਗ ਦੇ ਸਮੇਂ ਵਿੱਚ ਜਦੋਂ ਸਾਰੇ ਪਾਸੇ ਆਪੋ ਧਾਪੀ ਹਾਹਾਕਾਰ ਮੱਚੀ, ਜਦੋਂ ਹਰ ਕੋਈ ਕਹਿੰਦਾ ਮੈਂ ਹੀ ਵੱਡਾ, ਤੇ ਗੁਰੂ ਨਾਨਕ ਸਾਹਿਬ ਆ ਕੇ ਕਹਿੰਦੇ ਨੇ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਆਂ ਤਿੱਥੈ ਨਦਰ ਤੇਰੀ ਬਖਸ਼ੀਸ਼। ਜਿੱਥੇ ਨੀਵਿਆਂ ਦੀ ਸੰਭਾਲ ਕੀਤੀ ਜਾਂਦੀ ਹੈ ਅਕਾਲ ਪੁਰਖ ਵਾਹਿਗੁਰੂ ਤੇਰੀ ਨਜ਼ਰ ਹੈ, ਤੇਰੀ ਕਿਰਪਾ ਦ੍ਰਿਸ਼ਟੀ। ਜਦੋਂ ਇਨਸਾਨ ਇਹ ਕਹਿੰਦਾ ਸੀ ਕਿ ਮੇਰੀ ਜ਼ਾਤ ਵੱਡੀ, ਮੇਰੇ ਨਾਲ ਦਾ ਕੋਈ ਨਹੀਂ, ਤੁਸੀਂ ਖੁਸ਼ਕਿਸਮਤ ਹੋ ਅਜਿਹੇ ਮੁਲਕ 'ਚ ਬੈਠੇ ਹੋ ਜਿੱਥੇ ਜ਼ਾਤ ਪਾਤ ਦਾ ਜ਼ੋਰ ਘੱਟ ਹੈ। ਨਹੀਂ ਤੇ ਸਾਡਿਆਂ ਨੇ ਉੱਥੇ ਵੀ ਖਹਿੜਾ ਨਹੀਂ ਛੱਡਿਆ, ਉੱਥੇ ਲਿਜਾ ਕੇ ਵੀ ਜਾਤਾਂ ਨਾਲ ਲੈ ਗਏ। ਅਸੀਂ ਬਾਹਰਲੇ ਮੁਲਕਾਂ 'ਚ ਗਏ ਆ, ਪਾਸਪੋਰਟ ਲੈ ਲਏ ਉਹਨਾਂ ਦੇ, ਪਰ ਅਜੇ ਵੀ ਆ ਝੂਠ ਜਿਹੜੀ ਹੈ ਜਾਤ ਪਾਤ ਦੀ ਛੱਡੀ ਨਹੀਂ, ਨਾਲ ਅਸੀਂ ਪੁੱਛਾਂ ਲਾਈਆਂ ਜਾਤ ਪਾਤ। ਮੈਂ ਬਾਰ-ਬਾਰ ਬੇਨਤੀ ਕਰਦਾ, ਜਾਂ ਸਿੱਖ ਹੋਵੋਗੇ ਜਾਂ ਤੁਸੀਂ ਜਾਤ ਪਾਤ ਨੂੰ ਮੰਨੋਗੇ, ਪਰ ਨਹੀਂ ਅਸੀਂ ਹਟਦੇ। ਅਸੀਂ ਸਿੱਖ ਵੀ ਕਹਾਉਂਦੇ ਆ ਤੇ ਉਹ ਝੂਠ ਜਿਹੜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਖਿਆ ਸੀ ਛੱਡ ਦਿਓ, ਉਹਨੂੰ ਨਾਲ ਬੰਨੀ ਫਿਰਦੇ। ਗੁਰੂ ਨਾਨਕ ਸੱਚਾ ਪਾਤਸ਼ਾਹ ਸਾਰੇ ਸੰਸਾਰ ਦੇ ਅੰਦਰ ਭਰਮਣ ਕਰਦੇ ਨੇ। ਮੈਂ ਪਿਛਲੇ ਦਿਨੀ ਇੱਕ ਡਾਕੂਮੈਂਟਰੀ ਸੁਣ ਰਿਹਾ ਸੀ, ਬਾਬਾ ਜੀ ਦਾ ਅਰਬ ਦੇਸ਼ ਨੂੰ ਜਾਣਾ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਪਰਵਾਰੀ, ਆਸਾ ਹੱਥ ਕਿਤਾਬ ਕੱਛ, ਪੂਜਾ ਬਾਣ ਮਸੱਲਾ ਧਾਰੀ। ਬਾਬਾ ਜੀ ਉਹ ਰੂਪ ਧਾਰ ਕੇ ਬਾਣਾ ਧਾਰ ਕੇ ਗਏ। ਹੁਣ ਬਾਬਾ ਜੀ ਨੂੰ ਇੱਕ ਪੱਤਰਕਾਰ ਮਿਲਦਾ, ਇੱਕ ਨਿਊਜ਼ ਰਿਪੋਰਟਰ ਮਿਲਦਾ। ਹੁਣ ਕਹੇ ਕਿੱਥੇ ਲਿਖਿਆ, ਮੈਂ ਡਾਕੂਮੈਂਟਰੀ ਦੱਸ ਦਿੰਦਾ ਕਿੱਥੇ ਹੈਗੀ, ਕਿਉਂਕਿ ਸਾਡੇ ਹੁੰਦਾ ਵੀ ਜਿਹੜਾ ਮੈਂ ਪੜ੍ਹਿਆ ਨਾ ਉਹ ਤੋਂ ਵੱਧ ਹੋਰ ਸਹੀ ਨਹੀਂ ਹੋ ਸਕਦਾ। ਮਾਫ ਕਰਨਾ, 55 ਸਾਲ ਮੈਨੂੰ ਵੇਖਦਿਆਂ ਹੋ ਗਏ, ਸਾਨੂੰ ਇਹੀ ਹੁੰਦਾ ਜੀ ਅਸੀਂ ਕਦੇ ਨਹੀਂ ਪੜ੍ਹਿਆ। ਇਹਦਾ ਮਤਲਬ ਭਾਈ ਜੇ ਤੂੰ ਨਹੀਂ ਪੜ੍ਹਿਆ ਜ਼ਰੂਰੀ ਨਹੀਂ ਵੀ ਦੁਨੀਆ ਦੀ ਆਖਰੀ ਕਿਤਾਬ ਹੀ ਤੂੰ ਪੜ੍ਹੀ ਹੈ। ਦੁਨੀਆ ਤੇ ਬਹੁਤ ਕੁਛ ਹੈ, ਸਿਰਫ 10% ਅਸੀਂ ਵੇਖਦੇ ਹਾਂ, 90% ਇਸ ਜਿਹੜਾ ਐਟਮੋਸਫੀਅਰ ਉਹਦੇ ਵਿੱਚ ਸਾਡੀਆਂ ਬਾਝ ਅੱਖਾਂ ਨਹੀਂ ਵੇਖਦੇ। ਉਹ ਪੱਤਰਕਾਰ ਬਾਬਾ ਜੀ ਦੇ ਨਾਲ ਰਹਿੰਦਾ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਯਾਤਰਾ ਦੇ ਵਿੱਚ ਕੁਝ ਬਚਨ ਕਰਦਾ। ਉਹਨਾਂ ਬਚਨਾਂ ਚੋਂ ਇੱਕ ਬਚਨ ਇਹ ਵੀ ਹੈ ਕਿ ਹਰ ਮੁਲਕ ਦੇ 3 ਤੋਂ ਲੈ ਕੇ 5 ਤੱਕ ਹਿਸਟਰੀ ਹੁੰਦੀ ਹੈ। 5 ਪੁਆਇੰਟਸ ਹੁੰਦੇ ਨੇ ਹਿਸਟਰੀ ਦੇ, ਮਿਨੀਮਮ 3 ਹੁੰਦੇ ਆ। ਜਿੱਦਾਂ ਇੱਕ ਤੁਹਾਡਾ ਇਹ ਨਨਕਾਣਾ ਸਾਹਿਬ ਹੋ ਗਿਆ, ਹੁਣ ਤੇ ਚਲੋ ਡਿਸਟ੍ਰਿਕਟ ਬਣ ਗਿਆ, ਪਹਿਲਾਂ ਸ਼ੇਖੂਪੁਰਾ ਹੁੰਦਾ ਸੀ, ਉਸ ਤੋਂ ਪਹਿਲਾਂ ਜਿਹੜਾ ਸੀ ਇਹਦਾ ਡਿਸਟ੍ਰਿਕਟ ਜਿਹੜਾ ਸੈਦਪੁਰ ਹੁੰਦਾ ਸੀ, ਪੁਰਾਣਾ ਰਿਕਾਰਡ ਸੈਦਪੁਰ ਵਿੱਚ, ਜਿਹਨੂੰ ਅੱਜ ਐਮਨਾਬਾਦ ਸੀ ਕਹਿੰਦੇ। ਇੱਕ ਤੁਹਾਡੇ ਪਿੰਡ ਦਾ ਇਤਿਹਾਸ ਹੁੰਦਾ, ਘਟਨਾਵਾਂ ਲਿਖੀਆਂ ਜਾਂਦੀਆਂ। ਇੱਕ ਤੁਹਾਡੇ ਜ਼ਿਲ੍ਹੇ ਦਾ ਇਤਿਹਾਸ, ਇੱਕ ਤੁਹਾਡੀ ਸਟੇਟ ਦਾ ਇਤਿਹਾਸ ਹੈ, ਤੇ ਇੱਕ ਤੁਹਾਡੇ ਮੁਲਕ ਦਾ ਇਤਿਹਾਸ। ਮੀਰਪੁਰ ਦੇ ਰਹਿਣ ਵਾਲਾ ਇੱਕ ਸ਼ਹਿਜ਼ਾਦਾ, ਮੀਰਪੁਰ ਤੁਹਾਡੇ ਇੱਧਰ ਹੈ, ਤੁਹਾਨੂੰ ਇੱਥੇ ਵਾਲਿਆਂ ਨੂੰ ਜ਼ਿਆਦਾ ਪਤਾ, ਉਹ ਪੜ੍ਹਨ ਵਾਸਤੇ ਤੁਰਕੀ ਜਾਂਦਾ ਹੈ। ਜਿਹੜਾ ਪੜ੍ਹਨ ਦਾ ਸ਼ੌਕ ਰੱਖਦਾ ਉਹਨੂੰ ਇਹ ਨਹੀਂ ਹੁੰਦਾ ਮੈਂ ਜਿਹੜਾ ਕੋਰਸ ਕਰਨਾ ਉਹੀ ਕਰਨਾ, ਉਹ ਕੁਝ ਹੋਰ ਵੀ ਪੜ੍ਹਨ ਦੀ ਇੱਛਾ ਰੱਖਦਾ। ਤੁਰਕੀ ਜਿਸ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ, ਕਿਉਂਕਿ ਪੁਰਾਣਾ ਖਿਲਾਫਤ ਚੱਲਦੀ ਸੀ, ਬੜਾ ਗਿਆਨ ਦਾ ਕੇਂਦਰ ਸੀ, ਜਿਵੇਂ ਵਾਰਾਣਸੀ ਇੰਡੀਆ ਦੇ ਵਿੱਚ ਹੈ, ਆਕਸਫੋਰਡ ਕੈਂਬਰਿਜ ਇੰਗਲੈਂਡ ਦੇ ਵਿੱਚ ਨੇ। ਇਸੇ ਤਰ੍ਹਾਂ ਇੱਕ ਤੁਰਕੀ ਦੇ ਵਿੱਚ ਵੀ ਬਹੁਤ ਸਾਰੇ ਵੱਡੇ ਵੱਡੇ ਕੇਂਦਰ ਸਨ, ਟ੍ਰੇਨਿੰਗ ਸੈਂਟਰ ਸਨ, ਗਿਆਨ ਦੇ, ਨੌਲੇਜ ਦੇ। ਉੱਥੇ ਪੜ੍ਹਦਿਆਂ ਪੜ੍ਹਦਿਆਂ ਉਹ ਇੱਕ ਕਿਤਾਬ ਵੇਖਦਾ ਜਿਹਦੇ ਤੇ ਬੜੀ ਧੂੜ ਜੰਮੀ ਹੈ। ਉਹ ਧੂੜ ਪਰੇ ਕਰਦਾ, ਉਹ ਵੇਖਦਾ ਵੀ ਉਹਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਇੱਕ ਹਿੰਦਕੀ ਪੀਰ, ਗੁਰੂ ਨਾਨਕ ਸਾਹਿਬ ਨੂੰ ਹਿੰਦਕੀ ਪੀਰ ਲਿਖੇ, ਉਹਦਾ ਜ਼ਿਕਰ ਹੁੰਦਾ। ਉਹ ਬਾਬਾ ਜੀ ਬਾਰੇ ਪੜ੍ਹਦਾ ਉਹਨਾਂ ਨੂੰ ਕਹਿੰਦਾ, ਉਹਨਾਂ ਸਮਿਆਂ 'ਚ ਅੱਜ ਵਾਂਗੂ ਕਿਤਾਬਾਂ ਇਸ਼ੂ ਨਹੀਂ ਸੀ ਹੁੰਦੀਆਂ ਲਾਇਬ੍ਰੇਰੀਆਂ 'ਚ। ਉਹ ਕਹਿੰਦੇ ਵੀ ਤੂੰ ਇਹਦੀ ਕਾਪੀ ਕਰ ਲਾ ਹੱਥੀਂ, ਕਈ ਮਹੀਨੇ ਲਾ ਕੇ ਉਹਦੀ ਉਹ ਕਾਪੀ ਕਰਦਾ, ਕਿਤਾਬਤ ਕਰਦਾ ਹੱਥੀਂ।
ਫਿਰ ਕਹਿੰਦਾ ਮੈਂ ਕੁਝ ਹੋਰ ਜਾਣਨਾ ਚਾਹੁੰਦਾ। ਆਪਣੇ ਅੱਬਾ ਹਜ਼ੂਰ ਨੂੰ ਕਹਿੰਦਾ, ਵੱਡੇ ਘਰ ਦਾ ਸੀ, ਰਾਜੇ ਦਾ ਪੁੱਤਰ ਸੀ, ਰਾਜਕੁਮਾਰ ਸੀ, ਵੀ ਮੈਂ ਮਦੀਨਾ ਬਣ ਜਾਣਾ, ਹੋਰ ਗਿਆਨ ਲਿਆ। ਮਦੀਨੇ ਜਾਂਦਾ, ਉੱਥੇ ਨਾਲੇ ਪੜ੍ਹਾਈ ਕਰਦਾ ਤੇ ਨਾਲੇ ਲਾਇਬ੍ਰੇਰੀਆਂ ਫੋਲਦਾ ਫਿਰਦਾ। ਲਾਇਬ੍ਰੇਰੀਆਂ ਚੋਂ ਫਿਰਦਿਆਂ ਉਹਨੂੰ ਇੱਕ ਕਿਤਾਬ ਮਿਲਦੀ ਹੈ ਉੱਥੇ ਵੇਲੇ ਦੀ ਲਿਖੀ ਹੋਈ। ਉਸ ਕਿਤਾਬ ਦਾ ਨਾਮ ਹੈ ਮਦੀਨੇ ਕੀ ਗੋਸ਼ਟ। ਹੁਣ ਉਹਨੂੰ ਪੜ੍ਹਨਾ ਸ਼ੁਰੂ ਕਰਦਾ। ਪੜ੍ਹਦਿਆਂ ਉਹਦੇ ਵਿੱਚ ਬਾਬਾ ਜੀ ਬਾਰੇ ਬੜਾ ਜ਼ਿਕਰ ਹੈ। ਉਸ ਵੇਲੇ ਕੀ ਸਵਾਲ ਜਵਾਬ ਹੋਏ। ਮਾਫ ਕਰਨਾ, ਅੱਜ ਅਸੀਂ ਜਦੋਂ ਕਿਸੇ ਨਾਲ ਵਿਚਾਰ ਕਰਦੇ ਆ ਨਾ, ਸਾਡੇ ਤਾਂ ਇਹੀ ਸਵਾਲ ਹੁੰਦੇ ਨੇ, ਭਾਈ ਸਾਹਿਬ ਨਿਤਨੇਮ ਕਿੰਨਾ ਕਰੀਏ, ਮਾਸ ਖਾਣਾ ਹੈ ਕਿ ਨਹੀਂ ਖਾਣਾ, ਮੂੰਗੀ ਦੀ ਦਾਲ ਖਾਣੀ ਕਿ ਨਹੀਂ ਖਾਣੀ। ਸਾਡੇ ਕੋਲ ਗਿਆਨ ਦਾ ਸਵਾਲ ਕੋਈ ਨਹੀਂ, ਆਈ ਪੁੱਜੀ ਹੈ। ਮਤਲਬ ਕੀ ਵੀ ਜੇ ਤਾਂ ਮੈਂ ਖਾਣਾ ਤੁਸੀਂ ਹਾਮੀ ਭਰ ਦੋ, ਜੇ ਮੈਂ ਨਹੀਂ ਖਾਂਦਾ ਤੁਸੀਂ ਹਾਮੀ ਭਰ ਦੋ। ਇੱਥੋਂ ਗਾਹਾਂ ਅਸੀਂ ਨਹੀਂ ਵਧੇ। ਦੁਨੀਆ ਚੰਦਰਮਾ ਤੋਂ ਗਾਂ ਮੰਗਲ ਤੱਕ ਪਹੁੰਚ ਗਈ ਹੈ, ਅਸੀਂ ਇੱਥੇ ਹੀ ਫਸੇ ਫਿਰਦੇ। ਜਦੋਂ ਸਿੱਧ ਗੋਸ਼ਟ ਪੜ੍ਹਦੇ ਦੇਖੋ ਕਿਹੋ ਜਿਹੇ ਸਵਾਲ ਕਰਦੇ ਨੇ ਸਿੱਧ। ਕਦੇ ਸੰਸਾਰ ਦੀ ਰਚਨਾ ਬਾਰੇ, ਕਦੇ ਸੰਸਾਰ ਨੂੰ ਗਿਆਨਵਾਨ ਕਰਨਾ ਉਹਦੇ ਬਾਰੇ। ਹੁਣ ਉਹ ਪੜ੍ਹਦਾ ਉਸ ਗੋਸ਼ਟ ਵਿੱਚ ਵੇਖਦਾ ਕਿ ਬਾਬਾ ਜੀ ਨੂੰ ਸਵਾਲ ਕੀਤਾ ਜਾਂਦਾ, ਮਜਲਸੇ ਸ਼ੂਰਾ, ਸਿਆਣਿਆਂ ਦੀ ਸਭਾ, 60 ਬੰਦੇ ਬਹਿੰਦੇ ਨੇ। ਮਾਫ ਕਰਨਾ, ਮੈਂ ਵੀ ਪੰਜਾਬੀ ਹਾਂ। ਅਸੀਂ ਪੰਜਾਬੀ ਕਿਤੇ ਕਿਸੇ ਨਾਲ ਗੱਲ ਕਰੀਏ ਅਸੀਂ ਇਕੱਠੇ ਹੀ ਬੋਲਦੇ, ਕਿੰਨੀਆਂ ਮਰਜ਼ੀ ਵੀਡੀਓ ਦੇਖ ਲਓ YouTube ਤੇ। ਇੱਕ ਬੰਦੇ ਨਾਲ ਗੱਲ ਕਰਨੀ ਹੈ ਜੇ 40 ਹੈ 40 ਇਕੱਠੇ ਹੀ ਬੋਲਾਂਗੇ। ਮੈਂ ਕਹਿੰਦਾ ਧੰਨ ਸਨ ਸਿੱਧ, ਧੰਨ ਨੇ ਉਹ ਮਜਲਸੇ ਸ਼ੂਰਾ ਦੇ ਮੈਂਬਰ। ਕੱਲਾ ਕੱਲਾ ਬੋਲਦਾ, ਮੇਰਾ ਬਾਬਾ ਨਾਨਕ ਕੱਲੇ ਕੱਲੇ ਦਾ ਜਵਾਬ ਦਿੰਦਾ। ਫਿਰ ਉਹ ਸਵਾਲ ਕਰਦੇ ਨੇ, ਬਾਬਾ ਜੀ ਜਵਾਬ ਦਿੰਦੇ ਨੇ, ਫਿਰ ਬਾਬਾ ਜੀ ਸਵਾਲ ਕਰਦੇ ਨੇ, ਉਹ ਜਵਾਬ ਦਿੰਦੇ। ਇਹ ਜੇ ਗੱਲ ਗੁਰੂ ਨਾਨਕ ਤੋਂ ਸਿੱਖਣ ਵਾਲੀ ਪੇਸ਼ੈਂਸ, ਆਪਣੇ ਆਪ ਨੂੰ ਕੰਟਰੋਲ ਕਰਨਾ, ਆਪਣੇ ਨਫਸ ਨੂੰ ਕੰਟਰੋਲ ਕਰਨ ਤੋਂ ਪਹਿਲਾਂ ਆਪਣੇ ਮਨ ਦੇ ਵਲਵਲਿਆਂ ਨੂੰ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ। ਬਾਬਾ ਜੀ ਦੇ ਸਵਾਲ ਜਵਾਬ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਉਹਨਾਂ ਦੇ ਨਾਲ ਗੋਸ਼ਟ। ਅੱਜ ਇਹ ਕਿਤਾਬ ਛਪੀ ਹੋਈ ਵੀ ਮਿਲਦੀ, ਸਿੰਘ ਬਰਦਰਸ ਤੋਂ ਮੱਕੇ ਮਦੀਨੇ ਦੀ ਗੋਸ਼ਟ। ਉਹ ਸੱਜਣ ਨੇ ਉਹ ਜਿਸ ਵੇਲੇ ਗੋਸ਼ਟ ਪੜ੍ਹੀ, ਮੈਂ ਕਹਿੰਦਾ ਧੰਨ ਸੀ ਉਹ ਗੁਰੂ ਦਾ ਪਿਆਰਾ, ਰੱਬ ਦਾ, ਖੁਦਾਵੰਦ ਕਰੀਮ ਦਾ ਪਿਆਰਾ। ਅਸੀਂ ਪਤਾ ਨਹੀਂ ਕਿੰਨੀ ਵਾਰ ਸਿੱਧ ਗੋਸ਼ਟ ਪੜ੍ਹੀ ਹੈ। ਸਾਡੇ, ਮੈਂ ਖੁਦ ਪਾਠੀਆਂ ਸੀ, ਪਾਠੀ ਹਾਂ ਸਾਰੇ, ਹਜ਼ਾਰਾਂ ਸੈਂਕੜੇ, ਕਈਆਂ ਨੇ ਲੱਖਾਂ ਪਾਠ ਕਰ ਲਏ, ਪਰ ਅੱਜ ਤੱਕ ਸਿੱਧ ਗੋਸ਼ਟ ਜੋ ਬਖਸ਼ਿਸ਼ ਹੋਈ ਹੈ ਸਾਨੂੰ ਨਹੀਂ ਬਖਸ਼ਿਸ਼ ਹੋਈ ਹੋਈ। ਉਸ ਨੇ ਬਾਬਾ ਜੀ ਦੇ ਬਚਨ ਪੜ੍ਹੇ ਨੇ, ਉਸ ਕਿਤਾਬ ਦੀ ਖਿਤਾਬਤ ਕੀਤੀ ਹੈ। ਗਾਂ ਗਿਆ, ਜਿੱਥੋਂ ਜਿੱਥੋਂ ਮਿਲਿਆ ਰਿਕਾਰਡ ਇਕੱਠਾ ਕਰਦਾ ਕਰਦਾ ਆਪਣੀ ਰਿਆਸਤ 'ਚ ਆ ਗਿਆ। ਤੇ ਰਿਆਸਤ 'ਚ ਆ ਕੇ ਆਪਣੇ ਘਰ ਵਾਲਿਆਂ ਨੂੰ ਕਹਿਣ ਲੱਗਾ, ਮੈਂ ਜਿਸ ਪੀਰ ਦੀ ਤਲਾਸ਼ ਕਰਦਾ ਸੀ ਮੈਨੂੰ ਮਿਲ ਗਿਆ, ਮੈਂ ਉਸੇ ਪੀਰ ਦੀ ਗੱਲ ਕਰਾਂਗਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਉਹਨਾਂ ਨੇ ਕਿਹਾ ਫਿਰ ਤੈਨੂੰ ਰਿਆਸਤ ਤੋਂ ਬੇਦਖਲ ਕੀਤਾ ਜਾਏਗਾ। ਕਹਿੰਦਾ ਜਿਸ ਦਾ ਮੈਂ ਪੜ੍ਹਿਆ ਜ਼ਿਕਰ, ਉਹਦੇ ਮੂਹਰੇ ਦੋ ਜਹਾਨ ਦੀ ਦੌਲਤ ਵੀ ਮੈਂ ਕੁਰਬਾਨ ਕਰ ਦਿਆਂ, ਰਿਆਸਤ ਤਾਂ ਚੀਜ਼ ਹੀ ਕੀ ਹੈ। ਗੁਰੂ ਸਵਾਰਿਓ, ਉਹ ਸੱਜਣ ਮੈਨੂੰ 1986 ਚ ਮਿਲਣ ਦਾ ਸਮਾਂ ਮਿਲਿਆ। ਸੈਯਦ ਪ੍ਰਿਥੀਪਾਲ ਸਿੰਘ ਕਪੂਰ, ਸੈਯਦ ਲਿਖਦੇ ਸੀ ਉਹ, ਕਪੂਰ ਉਹਨਾਂ ਬਾਅਦ ਵਿੱਚ ਲਿਖਿਆ। ਲੇਕਿਨ ਸੈਯਦ ਪ੍ਰਿਥੀਪਾਲ ਸਿੰਘ ਇੰਗਲੈਂਡ ਵਿੱਚ ਰਹਿੰਦੇ ਸੀ, ਹੇਜ਼ ਵਿੱਚ ਉਹਦਾ ਪਰਿਵਾਰ ਰਹਿੰਦਾ, ਚੌਥੀ ਪੀੜ੍ਹੀ ਆਉਂਦੀ ਰਹਿੰਦੀ ਹੈ। ਉਹਨਾਂ ਕੋਲ ਸਾਰਾ ਕੁਝ ਰਾਈਟਿੰਗ 'ਚ ਪਿਆ। ਉਹਨਾਂ ਦਾ ਗਾਂ ਪਰਿਵਾਰ ਅੰਮ੍ਰਿਤਧਾਰੀ ਹੋਇਆ ਔਰ ਉਹਨਾਂ ਕੋਲ ਸਾਰਾ ਕੁਝ ਸਾਂਭਿਆ ਪਿਆ, ਕਿਵੇਂ ਕਿਵੇਂ ਬਾਬਾ ਜੀ ਗਏ, ਕਿੱਥੇ ਕਿੱਥੇ ਗਏ, ਕੀ ਕੀ, ਉਹ ਜੋ ਵੀ ਉਹਨਾਂ ਨੇ ਉਹਨਾਂ ਕਿਤਾਬਾਂ ਦੇ ਵਿੱਚੋਂ ਕਾਪੀ ਕੀਤੀ, ਸਾਰਾ ਸਾਂਭ ਕੇ ਰੱਖਿਆ। ਮੇਰੇ ਕਹਿਣ ਤੋਂ ਮੁਰਾਦ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੇ ਪੁਰਬ ਤੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੇ ਹਾਂ। ਸਭ ਤੋਂ ਪਹਿਲਾਂ ਧੰਨਵਾਦ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇੱਥੋਂ ਦੀਆਂ ਸਮੂਹ ਸੰਗਤਾਂ ਦਾ, ਗਵਰਨਮੈਂਟ ਆਫ ਪੰਜਾਬ ਤੇ ਪਾਕਿਸਤਾਨ ਦੀ ਸਰਕਾਰ, ਫਿਰ ਸਾਰੇ ਇਹਨਾਂ ਦੇ ਅਦਾਰੇ ਜਿਹੜੇ ਸੇਵਾ ਕਰਦੇ ਨੇ, ਇੰਨੀ ਕਰਦੇ ਨੇ, 3-3 ਦਿਨ 4-4 ਦਿਨ ਸੌਂਦੇ ਨਹੀਂ, ਪੈਰ ਸੁੱਜੇ ਪਏ ਹੁੰਦੇ ਨੇ। ਅੱਜ ਮੈਨੂੰ ਇੱਕ ਵੀਰ ਮਿਲਿਆ, ਐਡੇ ਐਡੇ ਪੈਰ ਸੁੱਜੇ ਪਏ, ਫਿਰ ਵੀ ਭੱਜਾ ਜਾਵੇ। ਮੈਂ ਕਿਹਾ ਜੀ ਆਰਾਮ ਕਰ ਲਓ। ਕਹਿੰਦੇ ਜਿੰਨੀ ਦੇਰ ਸੰਗਤ ਇੱਥੇ ਆ ਸਾਡੇ ਕੋਲ ਕੋਈ ਆਰਾਮ ਦਾ ਚਾਂਸ ਨਹੀਂ, ਅਸੀਂ ਆਰਾਮੇ ਤੋਂ ਦੇ ਦਿੰਦੇ ਆ।
ਪਰ ਇਹ ਸੋਚਿਆ ਕਦੇ ਵੀ ਸਾਨੂੰ ਉਲਾਮੇ ਕਿੰਨੇ ਮਿਲਦੇ ਆ। ਸਤਿਗੁਰੂ ਬਚਨ ਕਰਦੇ ਨੇ 100 ਉਲਾਮੇ ਦਿਨਾਂ ਕੇ ਰਾਤੀ ਮਿਲਣ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ, ਫਿੱਟ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ। ਅਸੀਂ ਆਪਣੇ ਉਲਾਮਿਆਂ ਤੋਂ ਬਚਣ ਦੇ ਮਾਰੇ ਦੂਸਰੇ ਨੂੰ ਦੋਸ਼ ਦਿੰਦੇ। ਮੈਂ ਸੁਬਾਹ ਵੀ ਅਰਜ਼ ਕੀਤੀ ਸੀ, ਅਸੀਂ ਦੋਸ਼ ਬੜੀ ਛੇਤੀ ਦਿੰਦੇ ਆ, ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ। ਉਹਨਾਂ ਵੱਲ ਵੇਖੋ ਜਿਹੜੇ ਭੱਜੇ ਫਿਰਦੇ ਦਿਨ ਰਾਤ, ਉਹਨਾਂ ਵੱਲ ਵੇਖੀਏ ਜਿਹਨਾਂ ਦਿਨ ਰਾਤ ਇੱਕ ਕੀਤਾ ਹੋਇਆ। ਜਿੰਨੀ ਦੇਰ ਜੱਥੇ ਸਾਰੇ ਚਲੇ ਨਹੀਂ ਜਾਂਦੇ ਉਹਨਾਂ ਨੇ ਬੈਠ ਕੇ ਚਾਹ ਦਾ ਕੱਪ ਨਹੀਂ ਪੀਣਾ। ਮੈਂ ਇਸ ਲਈ ਅਰਜ਼ ਕੀਤੀ ਹੈ ਕਿ ਆਪਾਂ ਸਾਰੇ ਇੱਥੇ ਆਉਨੇ ਆ ਗੁਰੂ ਨਾਨਕ ਦੇ ਘਰੋਂ ਬਖਸ਼ਿਸ਼ਾਂ ਲੈਣ, ਤੇ ਬਖਸ਼ਿਸ਼ ਲੈਣੀ ਦੇ ਵਾਸਤੇ ਬੜਾ ਜ਼ਰੂਰੀ ਹੁੰਦਾ ਨੀਵੇਂ ਹੋ ਕੇ ਆਈਏ। ਇੱਥੇ ਸਿੱਖਣ ਆਈਏ, ਸਿਖਾਉਣ ਨਾ ਆਈਏ। ਤੇ ਹੁੰਦਾ ਕੀ ਹੈ, ਕੋਈ ਸਟੇਜ ਤੇ ਕਹਿੰਦਾ ਆ ਕੇ ਐਂ ਰੁਮਾਲੇ ਲਾਓ, ਕੋਈ ਕਹਿੰਦਾ ਐਂ ਲਾਓ। ਮੈਂ ਸਵੇਰੇ ਕਿਸੇ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਸਿਖਾਉਣ ਆਏ ਹੋ ਕਿ ਤੁਸੀਂ ਲੈਣ ਆਏ ਹੋ? ਨਹੀਂ ਨਹੀਂ, ਮੈਂ ਤੇ ਸਹਿਜੇ ਗੱਲ ਕੀਤੀ। ਵੀ ਕੀਤੀ ਕਿਉਂ ਤੂੰ? ਰਹਿ ਨਹੀਂ ਹੁੰਦਾ। ਹੁਣ ਮਾਫ਼ ਕਰਨਾ, ਗੱਲ ਤੇ ਇਹ ਆ ਨਾ ਵੀ ਜੇ ਉੱਥੇ ਨਹੀਂ ਚੱਲਦੀ, ਘਰ ਨਹੀਂ ਚੱਲਦੀ ਤੇ ਇੱਥੇ ਚਲਾਓ ਆ। ਇਹ ਛੱਡਣਾ ਪੈਣਾ। ਜਿਸ ਦਿਨ ਛੱਡ ਦਿੱਤਾ, ਨਾਨਕ ਘਰ ਕੇ ਗੋਲੇ ਬਣ ਗਏ, ਉਸ ਦਿਨ ਫਿਰ ਮਿਹਰਾਂ ਦਾ ਮੀਂਹ ਵਸੇਗਾ। ਉਸ ਦਿਨ ਦੁਨੀਆ ਕਹੇਗੀ ਆ ਜਾਂਦਾ ਜੇ ਗੁਰੂ ਨਾਨਕ ਦਾ ਸਿੱਖ। ਮੈਂ ਸਵੇਰੇ ਵੀ ਅਰਜ਼ ਕੀਤੀ, ਸਿੱਖ ਸ਼ਬਦ ਆ, ਸਿੱਖਣੀ ਕੋਈ ਸ਼ਬਦ ਨਹੀਂ। ਸਿੰਘ ਸ਼ਬਦ ਹੈ, ਸਿੰਘਣੀ ਕੋਈ ਸ਼ਬਦ ਨਹੀਂ। ਸਾਡੇ ਅਮਾਲ ਦੇ ਵਿੱਚੋਂ ਸਿੱਖੀ ਦਿਸੇ, ਸਾਡੇ ਕਰਮਾਂ ਚੋਂ ਦਿਸੇ। ਸਾਡਾ ਇੱਕ ਨੌਜਵਾਨ ਬੈਂਕ ਦਾ ਵੱਡਾ ਮੈਨੇਜਰ ਹੋਵੇ, ਉਹਦੀ ਦਸਤਾਰ ਦੇਖ ਕੇ ਉਹਦਾ ਕੰਮ ਵੀ 8 ਘੰਟੇ ਦੇ 8.25 ਘੰਟੇ ਕਰਦਾ। ਇਹ ਨਹੀਂ ਵੀ ਘੰਟਾ ਜਾਣਾ ਤੇ 7 ਘੰਟੇ ਫਾਲੋ ਮਾਰਨੀ ਹੈ, ਬਹਾਨਾ ਲਾ ਦੇਣਾ। ਮੈਂ ਰਾਤੀ ਰਹਿਣ ਸਵਾਈ ਤੇ ਗਿਆ ਸੀ, ਵੀ 100 ਵੱਟ ਰਹਿਣ ਸਵਾਈ ਤੇ ਗਿਆ ਸੀ। ਉਹ ਤੇਰੀ ਭਾਈ ਪਰਸਨਲ ਲਾਈਫ ਹੈ, ਤੂੰ ਉੱਥੇ ਗੁਰੂ ਨਾਨਕ ਦੀ ਬਖਸ਼ੀ ਕਿਰਤ ਕਰਕੇ ਦਿਖਾ। 8 ਦੇ 8.25 ਘੰਟੇ ਲਾ। ਮੈਨੇਜਰ ਕਹੇ ਇਸ ਬੰਦੇ ਦੀ ਪੇਮੈਂਟ ਰੋਕਣੀ ਨਹੀਂ। ਇਹ ਜੇ ਸਿੱਖੀ ਵਾਲੀ ਗੱਲ। ਜਿਸ ਦਿਨ ਤੂੰ ਆਪਣੇ ਅਮਲਾਂ ਨੂੰ ਠੀਕ ਕਰ ਲਿਆ, ਤੇਰੀ ਗੱਲ ਉੱਥੇ ਬਣ ਜਾਣੀ ਹੈ। ਜੋ ਬੱਚੀ ਕਹਿ ਕੇ ਗਈ ਹੈ ਨਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਅਸੀਂ ਵੀ ਉਸ ਵੇਲੇ ਹਿੰਦੂ ਮੁਸਲਮਾਨ ਦੀ ਗੱਲ ਸੀ, ਅਸੀਂ ਸਿੱਖ ਵੀ ਵਿੱਚ ਆਉਂਦੇ ਆ। ਆਓ ਅਰਦਾਸ ਕਰੀਏ, ਪਾਤਸ਼ਾਹ ਪਿਛਲੇ ਅਵਗੁਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਬਹੁਤ ਕੀਤੇ ਅਵਗੁਣ, ਬੇਅੰਤ ਗਲਤੀਆਂ ਕੀਤੀਆਂ। ਅੱਜ ਤੇਰੇ ਦਰ ਤੇ ਵਾਅਦਾ ਕਰਦੇ ਆ, ਅੱਜ ਅਰਦਾਸ ਹੋਣੀ ਹੈ 12 ਵਜੇ। ਅੱਜ ਤੋਂ ਬਾਅਦ ਅਸੀਂ ਪੂਰਾ ਕੰਮ ਕਰਾਂਗੇ। ਜੇ 50 ਰੁਪਏ ਦਿੰਦਾ ਸੀ, 52 ਰੁਪਏ ਦਾ ਕੰਮ ਕਰਕੇ ਦੇਣਾ ਹੈ। 80 ਦਿੰਦਾ, 85 ਦਾ ਕਰਕੇ ਦੇਣਾ ਹੈ। ਅਸੀਂ ਉਹ ਕੰਮ ਜਿਹੜਾ ਕਿਰਤ ਕਰਨੀ ਹੈ, ਉਹਨੂੰ ਸੁੱਚੀ ਕਿਰਤ ਪਾਇਆ ਪਾਤਸ਼ਾਹ ਨੇ। ਸੁੱਚੀ ਕਿਰਤ ਕਰਨ ਲੱਗੀਏ ਤੇ ਫਿਰ ਅਸੀਂ ਵੀ ਉਸ ਲਾਈਨ 'ਚ ਆ ਜਾਵਾਂਗੇ। ਇੱਕ ਵਾਰ ਫਿਰ ਪੜ੍ਹੀਏ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ। ਸਮੁੱਚੀ ਸੰਗਤ ਦਾ ਧੰਨਵਾਦ। ਗੁਰੂ ਨਾਨਕ ਸੱਚੇ ਪਾਤਸ਼ਾਹ ਸਭ ਦੀ ਯਾਤਰਾ ਸਫਲੀ ਕਰਨ, ਸਭ ਨੂੰ ਬੇਅੰਤ ਬਖਸ਼ਿਸ਼ਾਂ ਆਪਣੇ ਦਰੋਂ ਕਰੋ, ਨਾਮ ਬਾਣੀ ਬਖਸ਼ ਕੇ ਨਿਹਾਲ ਕਰਨ। ਪਿਆਰ ਸਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਵਿੱਤਰ ਹਜ਼ੂਰੀ ਵਿਖੇ ਸਵਾਇਮਾਨ ਸਾਜੀ ਨਿਵਾਜੀ ਗੁਰੂ ਸਵਾਰੀ ਖਾਲਸਾ ਜੀਓ, ਮੈਂ ਸਭ ਤੋਂ ਪਹਿਲੇ ਤਾਂ ਧੰਨਵਾਦ ਕਰਦਾ ਗਿਆਨੀ ਜੀ ਦਾ। ਗਿਆਨੀ ਤਰਵੇਦ ਸਿੰਘ ਜੀ ਜੋ ਯੂਕੇ ਤੋਂ ਉਚੇਚੇ ਤੌਰ ਤੇ ਪਹੁੰਚੇ ਹਨ, ਆਪ ਸੰਗਤਾਂ ਨੂੰ ਗੁਰਮਤਿ ਵਿਚਾਰ ਰਾਹੀਂ ਨਿਹਾਲ ਕਰ ਰਹੇ ਸਨ। ਸੋ ਬੇਨਤੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਸਤਿਕਾਰਯੋਗ ਭਾਈ ਪਲਵਿੰਦਰ ਸਿੰਘ ਦੇ ਨਾਂ ਦਾ ਰਾਗੀ ਜੱਥਾ ਆਪ ਸੰਗਤਾਂ ਨੂੰ 8:30 ਵਜੇ ਤੱਕ ਇਲਾਹੀ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਬੇਨਤੀ ਹੈ, ਇੱਕ ਬੱਚਾ ਜੋ ਸਿੰਧ ਤੋਂ ਜੈਕਪਾਬਾਦ ਤੋਂ ਜੋ ਆਪਣਾ ਨਾਮ ਕਬੀਰ ਦੱਸ ਰਿਹਾ ਹੈ, ਪਿਤਾ ਦਾ ਨਾਮ ਰਾਜੇਸ਼, ਇੱਥੇ ਸਟੇਜ ਦੇ ਕੋਲ ਬੈਠਾ ਹੈ। ਸੋ ਕਿਰਪਾ ਕਰਕੇ
ਉਹਨਾਂ ਦੇ ਪਿਤਾ ਜੀ ਆਵਾਜ਼ ਸੁਣ ਰਹੇ ਹਨ ਕਿ ਸਟੇਜ ਤੇ ਆ ਕੇ ਆਪਣੇ ਬੱਚੇ ਨੂੰ ਜਾਣ ਦੀ ਕਿਰਪਾਲਤਾ ਕਰਨ। ਔਰ ਸਤਸੰਗ ਜੀ ਵਿਦੇਸ਼ ਤੋਂ ਆਈ ਕਿ ਬੀਬੀ ਨਵਰੀਤ ਪਾਲ ਕੌਰ, ਜਿਨ੍ਹਾਂ ਦਾ ਪਰਸ ਗੁੰਮ ਹੋਇਆ ਹੈ ਔਰ ਉਹਨਾਂ ਦੇ ਵਿੱਚ ਉਹਨਾਂ ਦੇ ਜ਼ਰੂਰੀ ਕਾਗਜ਼ਾਤ ਹਨ, ਡਾਕੂਮੈਂਟਸ ਵਗੈਰਾ, ਬਹੁਤ ਪਰੇਸ਼ਾਨ ਹਨ। ਆਪ ਕਿਸੇ ਵੀਰ ਨੂੰ ਮਿਲਿਆ ਹੋਵੇ ਤਾਂ ਕਿਰਪਾ ਕਰਕੇ ਸਟੇਜ ਤੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਸੋ ਪਿਆਰੇ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਸੰਗਤਾਂ ਨੂੰ ਸਾਰੀ ਜਾਣਕਾਰੀ ਹੈ ਕਿ ਜੋ ਕੀਰਤਨ ਦੀ ਸੇਵਾ, ਸਟੇਜ ਦੀ ਸੇਵਾ ਲਗਭਗ 12 ਵਜੇ ਤੱਕ ਔਰ ਉਸ ਤੋਂ ਉਪਰੰਤ ਜੋ ਤੁਰਕੀ ਬਾਣੀ ਦੇ ਸਾਹਿਬ ਸਿੱਖਣ ਪਾਠ ਸਾਹਿਬ ਦੇ ਪ੍ਰਵਾਹ ਚੱਲ ਰਹੇ ਹਨ। 12 ਵਜੇ ਦੇ ਕਰੀਬ 9 ਮਹੱਲੇ ਦੇ ਸ਼ਲੋਕ ਆਰੰਭ ਹੋਣਗੇ। ਸੋ ਕਾਫੀ ਸੰਗਤਾਂ ਆ ਵੀ ਚੁੱਕੀਆਂ ਹਨ ਦਰਬਾਰ ਦੇ ਅੰਦਰ, ਲੇਕਿਨ ਬਾਹਰ ਵੀ ਕਾਫੀ ਸੰਗਤਾਂ ਫਿਰ ਰਹੀਆਂ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਜਿਨ੍ਹਾਂ ਤੱਕ ਆਵਾਜ਼ ਪਹੁੰਚ ਦੀ, ਕਿਰਪਾ ਕਰਕੇ ਦੀਵਾਨ ਦੇ ਵਿੱਚ ਆ ਕਰਕੇ ਕੁਰਬਾਨੀ ਦੁਆਰਾ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मन चाओ भया प्रभ आगम सुनिया, मेरी से जड़िए आडंबर बनिया। आडंबर बनिया, सा धरती पई हरियावली, जिथे मेरा सतगुर बैठा आए, से जंत भय हरियावले, जिनी मेरा सतगुर देखिया धन धन पिता, धन धन कुल, धन धन सो जननी,
प्रगटे नानक राय सब सिखन को सुख दे जह दे भय सहाय प्रगट सगल हार भवन मैं प्रगट सगल हार भवन मैं प्रगट सगल हार भवन मैं जन नानक गुर पार ब्रह्म जन नानक गुर प्रगट सगल हार भवन मैं प्रगट सगल हार भवन मैं प्रभ दातो दाता प्रभ दातो दाता प्रभ दातो दाता परे ओ जाचक एक शरणा एक शरणा मिले दान संतरे मिले दान संतरे जह लग भाव जल तरना जह लग भाव जल तरना प्रगट सगल हर भवन में प्रगट सगल हर भवन में जन नानक गुर पार ब्रह्म जन नानक गुर पार ब्रह्म प्रगट सगल हर भवन में प्रगट सगल हर भवन में बिनती करो अरदास बिनती करो अरदास करो बिनती करो अरदास सुनो जे ठाकुर पावे सुनो जे ठाकुर पावे बिनती करो अरदास बिनती करो अरदास सुनो जे ठाकुर पावे देहु तरस मन जाओ देहु तरस मन जाओ मन जाओ
जाओ भगत जे हो मन ठहरावे मन ठहरावे मन ठहरावे देव दरस मन देव दरस मन चाओ भगत जे हो मन ठहरावे भगत जे हो मन ठहरावे भगत जे हो मन ठहरावे भगत सगल हर भवन में भगत सगल हर भवन में जन नानक गुर पार ब्रह्म जन नानक गुर पार ब्रह्म भगत सगल हर भवन में भगत सगल हर भवन में बड़े उच्च राग अंतयार में बड़े उच्च राग अंतयार में बड़े उच्च राग अंतयार में सब बल एक नाम धर्म प्रगट सगल हर भवन में जन नानक गुर पार ब्रह्म बड़े उच्च राग अंतयार में बड़े उच्च राग अंतयार में सब कल एक नाम धर्म सब कले नाम धर्म सब कले उदरिक नाम धर्म सब कले उदरिक नाम धर्म प्रगट सगल हर भवन में प्रगट सगल हर भवन में जन नानक गुर पार ब्रह्म जन नानक गुर जन कहो नानक सब तेरी वड्याई सब तेरी वड्याई कोई ना जाने मेरा कहो नानक सब तेरी वड्याई कहो नानक कहो नानक सब तेरी वड्याई कहो नानक सब तेरी वड्याई कोई ना जाने कोई ना जाने मेरा कहो नानक सब तेरी वड्याई कहो नानक सब तेरी वड्याई कोई ना जाने नाम न जाने मेरा कहो नानक
सब तेरा जियो पिंड सब तेरा जियो पिंड सब तेरा कोई नाम न जाने मेरा कोई नाम न जाने मेरा कहो नानक सब तेरी वड्याई कहो नानक सब तेरी वड्याई तू विसरे ता सबको लागू तू विसरे ता सबको लागू जीत आवे ता सेवा जीत आवे ता सेवा अमरना को दूजा सूझे साजे अलग अपेवा साजे अलग अपेवा कहो नानक सब तेरी वड्याई कहो नानक सब तेरी वड्याई कोई नाम न जाने कोई नाम न जाने मेरा कहो नानक सब तेरी वड्याई कहो नानक सब तेरी वड्याई लोगन क्या विचारे लोगन क्या विचारे बुरा भला कहो किसको कहिए सगले जी तुम्हारे सगले जी तुम्हारे कहो नानक सब तेरी वड्याई कहो नानक सब तेरी वड्याई कोई नाम न जाने कोई नाम न जाने मेरा कहो नानक सब तेरी वड्याई कहो नानक सब तेरी वड्याई तेरी
जिस जन ऊपर तेरी कृपा तिसको विपुला को पाए। जिस जन ऊपर तेरी कृपा तिसको विपुला को पाए। तिसको विपुला को पाए। कहो नानक सब तेरी वड्याई। कहो नानक सब तेरी वड्याई। कोई नाम न जाने, कोई नाम न जाने मेरा। कहो नानक सब तेरी वड्याई। कहो नानक सब तेरी वड्याई। ओह सुख ओह वड्याई जो प्रभु जी मन भाई। ओह सुख ओह वड्याई जो प्रभु जी मन भाई। तू दाना तू सत मेहरबाना नाम मिले रंग माणी। नाम मिले रंग माणी। कहो नानक सब तेरी वड्याई। कहो नानक सब तेरी वड्याई। कोई नाम न जाने, कोई नाम न जाने मेरा। कहो नानक सब तेरी वड्याई। कहो नानक सब तेरी वड्याई। कोई नाम न जाने, कोई नाम न जाने मेरा। कहो नानक सब तेरी वड्याई। कहो नानक सब तेरी वड्याई। सब तेरी वड्याई। सब तेरी वड्याई। तेरी वड्याई। बहुत ही धन्यवाद। बहुत ही माणयोग भाई साहब भाई बलविंदर। धन धन साहिब श्री गुरु नानक देव जी महाराज जी के पावन पवित्र स्थान पे बैठे हैं और ना सिर्फ गुरबाणी राही अपना मनुखा जन्म सफला कर रहे हैं, बल्कि आज सोच विचार जरूर करो कि कैसा समा होएगा कि आज पूरे संसार के उत्ते जो भी गुरु नानक नाम लेवा है अरदास करता है, ये अकाल पुरख सच्चे पातशाह सानू उस पावन पवित्र अस्थाना के खुले दर्शन दी दारे बख्शो जिन्हां तो आप नू संगतां नू विछोड़िया है। पर माफ करना प्यारी साध संगत जी, कदी कदी बड़ा दुख हुंदा है कि ये सारा कुछ गुरु नानक देव जी महाराज ने जदों सानू बख्शिया, सानू अपने पवित्र धरती ते बुलाया और गुरुद्वारा जन्म स्थान दे विखे भी अज असीं पहुंच चुके हैं, पर स्टिल साडा जिहड़ा बहुत सारा समा है वो आपां गुरुद्वारे दे बाहर बतीत कर रहे हैं।
ਬਹੁਤ ਸਾਰਾ ਟਾਈਮ ਆਪਾਂ ਲੰਗਰਾਂ ਨੂੰ ਵੀ ਦੇ ਰਹੇ ਹਾਂ, ਬਹੁਤ ਸਾਰਾ ਸਮਾਂ ਅਸੀਂ ਆਪਸ ਦੇ ਵਿੱਚ ਗੱਲਾਂ ਬਾਤਾਂ ਦੇ ਵਿੱਚ ਵੀ ਕਰ ਰਹੇ ਹਾਂ। पर माफ करना प्यारी साध संगत जी, अगर घड़ियां नूं गिणिया जाए तो सिर्फ और सिर्फ इस तो बाद साढ़े कुल 3-3.5 घंटे बाकी हैं। 3-3.5 घंटे तो बाद जदों साहिब श्री अखंड पाठ साहब जी दे भोग पैणगे, जरा अपने मनां दे विच और अपने अखां दे नाल जरूर देखना कि उस वेले जदों हर इंसान इतों अपना बैग लैके जाएगा तो जरूर सोचियो कि जिन्ना समा असीं गुरु घर दे विच बिताया कि वाकई असीं गुरु नानक देव जी महाराज जी का प्रकाश पुरब मनाया या असी अपना सारा समा वेस्ट बिताया। सो हुण मैं बेनती करांगा जिथे किते भी मेरी आवाज़ पहुंच रही है कि आप सारिਆਂ ने गुरु ग्रंथ साहब जी की हजूरी दे विच पहुंचना है। हो सकता है कि थोड़े समय बाद साडे कोल इत्थे जगह भी ना होवे, पर जिन्ने छेती तो छेती आपां ने संगतां दे विच आ सकदे हां। मैं बेनती करांगा कि तुसीं सारे गुरु ग्रंथ साहब जी की हजूरी दे विच पहुंचण दी किरपालता करो। मैं बेनती करांगा बहुत ही मानयोग प्रिंसीपल सरदार बलजीत सिंह जी साहबजादा जुझार सिंह गुरमत मिशनरी कॉलेज दे जो कि उचेची तौर पर इत्थे पहुंचे हैं, उन्होंने गुरु घर के सरपौं नाल सन्मानित किया जा रहा है। बेनती करांगा सरदार सरबत सिंह जी नूं कि उन्होंने गुरु घर के सरपौं नाल प्राप्त कराण। नालों नाल 2-3 बारी अनाउंसमेंट हो चुकी है। एक बच्चा जो कि साढ़े कोल किसी को मिसप्लेस हो गया है, स्टेज के उत्ते पहुंचा है, वो जिस किसी का भी है कृपा करके इत्थे पहुंचने की कृपालता करो। वो अपना नाम कबीर दसदा है, पिता का नाम राजेश कुमार दसदा है, जिथे किते दा है जैकबाबाद तो दस रहे हैं। कृपा करके अपने बच्चे नूं ले जाण दी कृपालता करो। नालों नाल हुण मैं बेनती करांगा साडे वीर मनीष कुमार जी होरां नूं कि केवल 10 मिनट राही संगतां नूं एक शब्द नाल निहाल करन। एक बेनती मैं बार बार नहीं करांगा, पर जिस कीर्तनी जथे नूं भी जिस बुलारे नूं भी असीं बुलाने आ, कृपा करके समय का खास ध्यान रखन ताकि समय से असीं साहिब श्री अखंड पाठ साहब जी के भोग तक पहुँच चुके। मैं जी आयां नूं आखदा हां प्रधान पाकिस्तान सिख गुरुद्वारा प्रबंधक कमेटी सरदार अमीर सिंह जी होरां नूं जो कि स्टेज पर पहुँच चुके हैं, प्रबंधकों वालों अते समूह संगतां वालों तिन्हां नूं जी आयां नूं। वाहिगुरु वाहिगुरु ज्ञान ध्यान किछ कर्म न जड़ा, सार न जाना तेरी सब ते वड्डा सतगुर नानक जिन कल राखी मेरी। मैं चारे कुंडा बालिया तुद जेवा ना साइया। मैं चारे कुंडा बालिया तुद जेवा ना साइया, तुद जेवा ना साइया। मैं दसो मार्ग संता से हो मार्ग संतो
दसो मार्ग संतो क्यों प्रभु मिलाया क्यों प्रभु मिलाया तुझ से बड़ा साया तुझ से बड़ा साया मैं चारे कुंडा बालिया तुझ से बड़ा साया तुझ से बड़ा साया मन लोचे हर मिलन को क्यों दर्शन पाया मन लोचे हर मिलन को क्यों दर्शन पाया मन लोचे हर मिलन को क्यों दर्शन पाया मैं लख मिणते साहिबा जे बिंद बुलाया मैं लख विड़ते साहिबा जे बिंद बुलाया जे बिंद बुलाया जे बिंद बुलाया तुझ जे वरना साया तुझ जे वरना साया मैं चारे कुंडा बालिया तुझ जे वरना साया तुझ जे वरना साया मन अर्प्यो हो में तजो इत पंथ जो लाया मन अर्प्यो हो में तजो हित पंथ जुलाया मन अर्प्यो हो में तजो इत पंथ जो लाया नित सेवे हो साहे अपना सत्संग मिलाया नित सेवे हो साहेब अपना सत्संग मिलाया सत्संग मिलाया सत्संग मिलाया तुझ जे वटना साया सहिया तुझ जे वटना साया मैं चारे कुंडा बालिया तुझ जे वटना साया मैं चारे कुंडा बालिया तुझ जे वटना साया सब में आशा
महल बुलाया तुद जे बड़ होर न सुजाए मेरे मित्र गोसाया तुद जे बड़ होर न सुजाए मेरे मित्र गोसाया मेरे मित्र गोसाया मेरे मित्र गोसाया तुद जे बड़ ना सोया सहिया तुद जे बड़ ना सोया मैं दस हो मारक संदा मैं दस हो मारक संदा क्यों प्रभु मिलाया क्यों प्रभु मिला क्यों प्रभु मिलाया क्यों प्रभु मिलाया तुद जे बड़ ना सोया तुद जे बड़ ना सोया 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 तुद जे बड़ ना सोया तुद जे बड़ ना सोया तुद जे कुंडा बालिया तुद जे बड़ ना सोया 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 वाहिगुरु जी का खालसा वाहिगुरु जी की फतेह। ਬਹੁਤ ਧੰਨਵਾਦ ਦਿਨੇਸ਼ ਕੁਮਾਰ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ ਜਰਨੈਲ ਸਿੰਘ जो प्रभु मिलाया क्यों प्रभु मिला क्यों प्रभु मिलाया क्यों प्रभु मिलाया तुद जे बड़ ना सोया तुद जे बड़ ना सोया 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 तुद जे बड़ ना सोया तुद जे बड़ ना सोया तुद जे कुंडा बालिया तुद जे बड़ ना सोया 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 तुद जे बड़ ना
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਦਿਨੇਸ਼ ਕੁਮਾਰ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ ਜਰਨੈਲ ਸਿੰਘ ਜੀ ਨੂੰ ਕਿ ਕੇਵਲ 10 ਮਿੰਟ ਰਾਹੀਂ ਸਾਧ ਸੰਗਤ ਜੀ ਨੂੰ ਸ਼ਬਦ ਰਾਹੀਂ ਨਿਹਾਲ ਕਰਨ। ਕੇਵਲ ਇੱਕ ਸ਼ਬਦ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ जिस कै सिर ऊपर तू स्वामी सो दुख कैसा पावै बोल न जाने माया मद माता मरना चीत नावै ज्ञान ध्यान किछ कर्म न जाना सार न जाना तेरी सब ते बड़ा सतगुर नानक जिन कल राखी मेरी आनंद गुणी निदान गुरु गरीब निवाज गरीब निवाज गरीब निवाज तेरे आ भगतां को बलहारा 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 गुरु नानक मिलिया पार ब्रह्म गुरु नानक मिलिया पार ब्रह्म तेरे आ भगतां को बलहारा तेरे आ भगतां को बलहारा गुरु नानक मिलिया पार ब्रह्म गुरु नानक मिलिया पार ब्रह्म तेरे आ भगतां को बलहारा तेरे आ भगतां को बलहारा सतगुर पा
ਚਰਣਾ ਕੋ ਬਲਿਹਾਰਾ ਤੇਰਿਆ ਚਰਣਾ ਕੋ ਬਲਿਹਾਰਾ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆ ਚਰਣਾ ਕੋ ਬਲਿਹਾਰਾ ਤੇਰਿਆ ਚਰਣਾ ਕੋ ਬਲਿਹਾਰਾ ਸਭੈ ਚਾਅ ਪੂਰੀਆ ਸਭੈ ਚਾਅ ਪੂਰੀਆ ਆਗਮ ਅਪਾਰਾ ਜਾ ਪਾਇਆ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆ ਚਰਣਾ ਕੋ ਬਲਿਹਾਰਾ ਚਰਣਾ ਕੋ ਬਲਿਹਾਰਾ ਚਰਣਾ ਕੋ ਬਲਿਹਾਰਾ ਚਰਣਾ ਕੋ ਬਲਿਹਾਰਾ ਤੇਰਿਆ ਚਰਣਾ ਕੋ ਬਲਿਹਾਰਾ ਤੇਰਿਆ ਚਰਣਾ ਕੋ ਬਲਿਹਾਰਾ ਤੇਰਿਆ ਚਰਣਾ ਕੋ ਬਲਿਹਾਰਾ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆ ਚਰਣਾ ਕੋ ਬਲਿਹਾਰਾ ਤੇਰਿਆ ਚਰਣਾ ਕੋ ਬਲਿਹਾਰਾ ਕੋ ਬਲਿਹਾਰਾ ਕੋ ਬਲਿਹਾਰਾ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਭਾਗਾਂ ਵਾਲੇ ਆ ਜੋ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਜਨਮ ਅਸਥਾਨ ਵਿਖੇ ਆਪਾਂ ਸਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਨਤਮਸਤਕ ਹੋ ਰਹੇ ਹਾਂ। ਪਿਆਰੀ ਸਾਜ ਨਿਵਾਜੀ ਸਾਧ ਸੰਗਤ ਜੀਓ, ਪਾਕਿਸਤਾਨ ਦੀ ਧਰਤੀ ਦੇ ਉੱਤੇ ਜਿੱਥੇ ਇਹ ਸਾਡੇ ਗੁਰੂਆਂ ਦੀ ਧਰਤੀ ਹੈ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਹੋਇਆ, ਜਿੱਥੇ ਲਾਹੌਰ ਵਿਖੇ ਪਹਿਲੀ ਪਾਤਸ਼ਾਹੀ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। और इसी तरह गुरुद्वारा पंजा साहब की गल की जावे या पंचम पिता की शहादत की गल की जावे गुरुद्वारा डेरा साहब। सो जिवें बड़ी कॉमन जी एग्जाम्पल दी जाती है कि जिवें इस्लाम धर्म वास्ते मक्का ते मदीना की महानता है, इसी तरह सिख कौम वास्ते पाकिस्तान दी और फिर खास तौर पर ननकाना साहब की महानता दी बारे च मेरा ख्याल है साढ़े कोल शायद वो अल्फाज नहीं हैं कि असी बयान कर सकिए। पर खुशी की गल ये होंदी है कि जदों भी सिख कौम दे किसी भी गुरु साहब की चाहे वो बर्थडे सैलीब्रेशन होवे,
ਚਾਹੇ ਕੋਈ ਸ਼ਹਾਦਤ ਦਾ ਦਿਨ ਹੋਵੇ ਤੇ ਪਾਕਿਸਤਾਨ ਦੀ ਆਵਾਮ, ਪਾਕਿਸਤਾਨ ਦੀ ਗਵਰਨਮੈਂਟ ਸਾਡੇ ਨਾਲ ਇਸ ਤਰ੍ਹਾਂ ਖੜੀ ਹੁੰਦੀ ਹੈ ਕਿ ਜਿਵੇਂ ਇਹ ਵਿਸਾਖੀ ਸਾਡੀ ਨਹੀਂ, ਸਾਰਿਆਂ ਦੀ ਵਿਸਾਖੀ ਹੈ। ਸਾਡੀ ਦੀਵਾਲੀ ਸਾਰਿਆਂ ਦੀ ਦੀਵਾਲੀ ਹੈ। ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਰਥਡੇ ਜਿਹਨੂੰ ਸਾਰੀ ਮਾਨਵਤਾ ਮੰਨਦੀ ਹੈ। ਸੋ ਅੱਜ ਦੇ ਇਸ ਦਿਨ ਦੇ ਮੁਨਾਸਬਤ ਦੇ ਨਾਲ ਮੈਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਅਸਥਾਨ ਤੇ ਸਾਡੇ ਅੱਜ ਦੇ ਚੀਫ ਗੈਸਟ, ਸਾਡੇ ਮਹਿਮਾਨ ਖਸੂਸੇ ਵਫਾਕੀ ਵਜ਼ੀਰ ਬਰਾਏ ਵਜ਼ਾਰਤ ਮਨਸੂਬਾਬੰਦੀ ਔਰ ਡਿਵੈਲਪਮੈਂਟ मोहतरम एहसन इकबाल साहब ਨੂੰ, ਸਾਡੇ ਬਹੁਤ ਹੀ ਮਾਣਯੋਗ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਚੇਅਰਮੈਨ ਸੈयद ਹਬੀਬੁਰ ਰਹਿਮਾਨ ਗਿਲਾਨੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਹਾਂ। ਜਨਾਬ ਐਡੀਸ਼ਨਲ ਸੈਕਟਰੀ ਸ਼ਰਾइन ਰਾਣਾ ਸ਼ਾਹਦ ਸਲੀਮ ਸਾਹਿਬ ਦਾ, ਸਾਡੇ ਬਹੁਤ ਹੀ ਮਾਣਯੋਗ MPA ਰਮੇਸ਼ ਸਿੰਘ ਜੀ ਅਰੋੜਾ, ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਅਮੀਰ ਸਿੰਘ ਜੀ ਦਾ, ਅਤੇ ਸਾਡੇ ਕੋਲ ਸਾਡੀ ਸਾਬਕਾ MNA ਮੁਹਤਰਮਾ ਸ਼ਿਜ਼ਾ ਮਨਸਬ ਸਾਹਿਬਾਂ ਨੂੰ, ਇੱਥੇ ਸਾਡੇ ਇਸ ਦੇ DPO ਸਾਹਿਬਾਨ, DCO ਸਾਹਿਬ ਔਰ ਜਿਹੜੇ ਉਚੇਚੇ ਤੌਰ ਤੇ ਦੂਰ ਦਰਾੜ ਇਲਾਕਿਆਂ ਤੋਂ ਸਾਡੇ ਕੋਲ ਮਹਿਮਾਨ ਆਏ ਹਨ, ਸਾਈ ਮੀਆਂ ਮੀਰ ਸਾਹਿਬ ਜੀ ਦੇ ਗਦੀ ਨਸ਼ੀਨ, ਤੇ ਮੈਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ ਆਖਦਾ ਹਾਂ। ਅੱਜ ਸਭ ਤੋਂ ਪਹਿਲੇ ਮੈਂ ਬੇਨਤੀ ਕਰਾਂਗਾ ਕਿ ਜਿਸ ਬੁਲਾਰੇ ਨੂੰ ਵੀ ਆਪਾਂ ਸਟੇਜ ਤੇ ਬੁਲਾਣਾ ਹੈ, ਕਿਉਂਕਿ ਮੈਂ ਖਾਸ ਤੌਰ ਤੇ ਜਨਾਬ ਐਹਸਨ ਇਕਬਾਲ ਸਾਹਿਬ ਨੂੰ ਇਹ ਚੀਜ਼ ਦੱਸਦਾ ਜਾਵਾਂ ਕਿ ਇਹ ਨਨਕਾਣਾ ਸਾਹਿਬ ਦੀ ਧਰਤੀ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਤੋਂ 553 ਸਾਲ ਪਹਿਲੇ 1469 ਵਿਖੇ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਕਾਸ਼ ਹੋਇਆ, ਔਰ ਅੱਜ ਅਸੀਂ ਉਸੇ ਦਾ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਜੋ ਸੰਗਤਾਂ ਆਈਆਂ ਹਨ ਉਹਨਾਂ ਨੂੰ ਆਪਾਂ ਨਮਰਤਾ ਸਹਿਤ ਜੀ ਆਇਆਂ ਨੂੰ ਆਖਣਾ ਹੈ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਮਾਣਯੋਗ ਸਰਦਾਰ ਦਲਜੀਤ ਸਿੰਘ ਜਥੇਦਾਰ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਕਿ ਉਹ ਸਟੇਜ ਤੇ ਆਉਣ ਅਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ, ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੈ ਕਿ ਗੁਰਦੁਆਰੇ ਦੀ ਰਹਿਤ ਮਰਿਆਦਾ ਨੂੰ ਅਸੀਂ ਬਹੁਤ ਹੀ ਉਚੇਚੇ ਤੌਰ ਤੇ ਰੱਖਣਾ ਹੈ, ਔਰ ਸਮਾਂ ਸਿਰਫ 2 ਤੋਂ 3 ਮਿੰਟ, ਇਸ ਤੋਂ ਜ਼ਿਆਦਾ ਸਮਾਂ ਲੈਣ ਦੀ ਕਿਰਪਾਲਤਾ ਨਾ ਕਰਨਾ ਜੀ। जुगो जुग अटल धन धन साहिब श्री गुरु ग्रंथ साहिब जी हजूरी बैठी समुची साध संगत जीओ, फतेह प्रवान करो जी। वाहेगुरु जी का खालसा, वाहेगुरु जी की फतेह। संगत भरपूर है, लेकिन खालसे की आवाज़ बुलंद नहीं हुई, क्योंकि एक वाहेगुरु जी का खालसा जो है इस 2 बार परमात्मा का नाम लिया जाता है, और 2 बार जो फतेह बुलाएगा अगों जो 2 बार जो जवाब देगा 2 बार वही परमात्मा ना लेगा। तो उस परमात्मा की हजूरी दे विच समुची साध संगत खालसे की आवाज़ हमेशा गरजदी और बुलंद होती है। कृपा करके फतेह नूं फतेह का जवाब दिओ। वाहेगुरु जी का खालसा, अज असी सारे ही बहुत ही सत्कारयोग धन धन साहिब श्री गुरु नानक देव जी महाराज प्रकाश पुरब की खुशी में समुची साध संगत इतने दूरों नेड़ों देशों विदेशों तो आए हुए जितने भी इतने पुजे हो, धन धन योग हो, वडभागी हो, चंगे कर्म हैं कि जिन्होंने इतने महाराज सच्चे पातशाह ने आप बुला के इतने सेवा संभाल जो बख्शी है, एक गुरु की कृपा है, धन गुरु नानक सच्चे पातशाह की कृपा है। साढ़े विच बहुत ही सत्कारयोग हबीब उर रहमान मानयोग चेयरमैन राणा शहीद, मानयोग वधीक सकत्तर सैनिज सैफुल्ला खोखर, मानयोग डिप्टी सकत्तर शाह अमीर सिंह जी प्रधान पाकिस्तान श्री गुरुद्वारा प्रबंधक कमेटी, शाह सतवंत सिंह जी मुफ्ती अब्दुल शकूर वकाफी वजीर धार्मिक मामलों के, आप सारे बहुत ही सत्कारयोग जिथे पुजे हो,
ਆਪ ਸਾਰਿਆਂ ਦਾ ਇੱਥੋਂ ਦੀ ਮੈਂ ਕਮੇਟੀ ਵੱਲੋਂ, ਦਿੱਲੀ ਦੀ ਸੰਗਤ ਵੱਲੋਂ ਆਪ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਮਰਦਾਨੇ ਨੂੰ ਉਹ ਰੂਪ ਬਖਸ਼ਿਆ, ਮਹਾਰਾਜ ਨੇ ਆਪਣਾ ਰੂਪ ਬਖਸ਼ ਕੇ ਉਸ ਨੂੰ ਆਪਣੇ ਨਾਲ ਸਾਰੀ ਉਮਰ ਆਪਣੇ ਨਾਲ ਰੱਖਿਆ ਔਰ ਉਸ ਨੂੰ ਹਰ ਤਰ੍ਹਾਂ ਦਾ ਪੂਰਾ ਸਹਿਯੋਗ ਨਾਲ ਉਹ ਰਬਾਬੀ ਵਜਾ ਕੇ ਮਹਾਰਾਜ ਨੇ ਇੱਕੋ ਗੱਲ ਕਹੀ, ਮਰਦਾਨਿਆਂ ਬਾਣੀ ਆਈ ਹੈ, ਤੇ ਮਰਦਾਨਾ ਸਾਹਿਬ ਇੱਕਦਮ ਆਪਣੀ ਰਬਾਬ ਲੈ ਕੇ ਤਿਆਰ ਹੋ ਜਾਂਦੇ ਹਨ। ਤੇ ਇਹ ਉਸ ਕਾਲਪੁਰਖ ਦੀ ਬਖਸ਼ਿਸ਼ ਕਿ ਇੱਕ ਪੰਥ ਨੂੰ ਕਿਸ ਤਰ੍ਹਾਂ ਜੋੜਿਆ, ਤੇ ਅੱਜ ਅਸੀਂ ਉਸ ਪੰਥ ਨੂੰ ਉਸੇ ਤਰ੍ਹਾਂ ਜੋੜਨ ਦੀ ਕਿਰਪਾ ਕਰੀਏ। ਆਪ ਸਾਰਿਆਂ ਚਰਨਾਂ ਬੇਨਤੀ ਹੈ ਕਿ ਜਿੱਥੋਂ ਦੂਰੋਂ ਨੇੜੇ ਸੰਗਤਾਂ ਆਈਆਂ ਹਨ, ਆਪ ਸਾਰਿਆਂ ਨੂੰ ਇੱਥੋਂ ਦੀ ਮੈਂ ਕਮੇਟੀ ਵੱਲੋਂ, ਵਕਫ ਬੋਰਡ ਵੱਲੋਂ, ਉਹਨਾਂ ਦੇ ਚੇਅਰਮੈਨ ਸਾਹਿਬ ਵੱਲੋਂ, ਜਿਤਨੀਆਂ ਵੀ 32 ਮੈਨੂੰ ਪਤਾ ਲੱਗਾ 32 ਸੰਸਥਾਵਾਂ ਇੱਥੇ ਕੰਮ ਕਰ ਰਹੀਆਂ, ਜਿਹਦੇ ਦਿੱਲੀ ਪੁਲਿਸ ਵੀ ਹੈ ਔਰ ਵਕਫ ਬੋਰਡ ਵੀ ਹੈ। 32 ਸੰਸਥਾਵਾਂ ਜਿਹੜੀਆਂ ਸਾਡੀ ਸੇਵਾਵਾਂ 'ਚ ਦੂਰੋਂ ਨੇੜੇ ਸੰਗਤਾਂ ਆਈਆਂ ਹਨ, ਉਹਨਾਂ ਦੀ ਸੇਵਾਵਾਂ 'ਚ ਲੱਗੀਆਂ ਹਨ ਔਰ ਰਾਤ ਦਿਨ ਉਹਨਾਂ ਨੇ ਇੱਕ ਕੀਤਾ ਹੋਇਆ ਹੈ। ਇੱਥੋਂ ਤੱਕ ਕਿ ਸਾਨੂੰ ਕਿੱਥੋਂ ਸਟੇਸ਼ਨ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਉੱਥੋਂ ਦੀ ਕਨਵੈਂਸ ਔਰ ਲੰਗਰ ਹਰ ਤਰ੍ਹਾਂ ਦੀ ਸਹੂਲਤਾਂ ਸਾਨੂੰ ਦਿੱਤੀਆਂ ਗਈਆਂ ਹਨ। ਰਿਹਾਇਸ਼ ਦੀ ਸਹੂਲਤ ਦਿੱਤੀ ਗਈ ਹੈ। ਇਹਨਾਂ ਸਾਰਿਆਂ ਦਾ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉੱਥੋਂ ਦੀ ਸਮੁੱਚੀ ਸਾਧ ਸੰਗਤ ਵੱਲੋਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਰਿਣੀ ਹਾਂ ਕਿ ਜਿਨ੍ਹਾਂ ਨੇ ਕਿ ਇਤਨਾ ਮਾਣ ਸਤਿਕਾਰ ਬਖਸ਼ਿਆ ਹੈ। ਇੱਥੋਂ ਦੇ ਆਏ ਵਜ਼ੀਰ ਆਜ਼ਮ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਇਸ ਅਕਾਲਪੁਰਖ ਦੇ ਚਰਨਾਂ 'ਚ ਨਕਮਸਤਕ ਹੋ ਕੇ ਆਪਣੀਆਂ ਹਾਜ਼ਰੀਆਂ ਲਵਾਈਆਂ ਹਨ। ਸਮੁੱਚੀ ਸਾਧ ਸੰਗਤ ਨੂੰ ਔਰ ਜਿਤਨੇ ਵੀ ਇੱਥੇ ਵਜ਼ੀਰ ਆਜ਼ਮ ਬੈਠੇ ਹਨ, ਉਹਨਾਂ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਸਰਦਾਰ ਦਲਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਜੋ ਮੇਰੇ ਖੱਬੇ ਪਾਸੇ ਸੰਗਤਾਂ ਖੜੀਆਂ ਹਨ, ਸਾਹਮਣੇ ਕਾਫੀ ਸਾਰੀ ਜਗ੍ਹਾ ਹੈ। ਅਗਰ ਆਪਾਂ ਸਾਰੇ ਬੈਠ ਕੇ, ਕਿਉਂਕਿ ਪ੍ਰੋਗਰਾਮ ਨੂੰ ਅਸੀਂ ਅੱਛੇ ਢੰਗ ਨਾਲ ਅੱਗੇ ਟੋਰਨਾ ਹੈ, ਬੇਨਤੀ ਕਰਾਂਗਾ ਜਿੱਥੇ ਕਿੱਥੇ ਜਗ੍ਹਾ ਮਿਲਦੀ ਹੈ ਆਪ ਆਪਣੀ ਜਗ੍ਹਾ ਤੇ ਬਹਿਣ ਦੀ ਕਿਰਪਾਲਤਾ ਕਰੋ। ਔਰ ਚूँकि ਨਗਰ ਕੀਰਤਨ ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਹਿਲੇ ਅਸਥਾਨ ਗੁਰਦੁਆਰਾ ਜਨਮ ਅਸਥਾਨ ਤੋਂ ਗੁਰਦੁਆਰਾ ਕਿਆਰਾ ਸਾਹਿਬ ਤੱਕ ਜਾਏਗਾ, ਸੋ ਆਪਾਂ ਨੇ ਉੱਥੇ ਵੀ ਹਾਜ਼ਰੀਆਂ ਭਰਨੀਆਂ ਹਨ। ਜਿੱਥੇ ਕਿਤੇ ਮੇਰੀ ਆਵਾਜ਼ ਪਹੁੰਚਦੀ ਹੈ, ਬੇਨਤੀ ਕਰਾਂਗਾ ਕਿ ਇੱਥੇ ਗੁਰੂ ਘਰ ਦੀ ਸੰਗਤ ਵਿੱਚ ਬਹਿਣ ਦੀ ਕਿਰਪਾਲਤਾ ਕਰਨ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਮਾਣਯੋਗ ਐਡੀਸ਼ਨ ਐਸਨ ਇਕਬਾਲ ਸਾਹਿਬ, ਪਾਕਿਸਤਾਨ ਸਰਕਾਰ, ਹਬੀਬ रहमान असगलानी, चेयरमैन वक्फ बोर्ड पाकिस्तान, राणा साहब सलीम जी, एडिशनल सकत्तर साहिबान, श्री सहन उल्ला खोखर साहब जी, मैंबर ट्रस्ट बोर्ड चेयरमैन, श्री अमीर सिंह जी प्रधान पाकिस्तान गुरुद्वारा सिख कमेटी मैंबर, सरदार श्री रेशम सिंह जी मंत्री पंजाब पाकिस्तान। मैं आप जी फतेह बुलाना हाँ। वाहिगुरू जी का खालसा, वाहिगुरू जी की फतेह। दूरों आईयां संगतां दे के बेनती की जाती है कि तुहानूं बहुत ही चंगी तरीके दे नाल सारे परसों रोज तो लैके जिन्ने अफसर हैं साढ़े तो लैके छोटे तक साड़ी बहुत सेवा कर रहे हैं। इहो जिहा कभी भी मौका नहीं मिलना इत्थे जिहड़े आए वीरो अपना बड़ा गुरु नानक साहब के आदेशों के चलन दे लैके जाओ। कोई जिवें कि आपां सारे इत्थों सानू सिक्खी का हुक्म मिलता है कि सिख बनो ते सिक्खी दी जो काम ने वो करो, चंगे काम तरीके करो, सिख बनाओ। अपनी सारी इहो ही जिम्मेवारी बनती है जिन्हें आए हाँ असीं अहुदेदार भी दूजे भी। इस करके वीरो मैं तो तुहानूं इक्को ही गल कहांगा भी अपने सिपन च रह के इत्थों का आनंद माणो। बहुत वधिया तुहाडी सेवा हो रही है, किसी गल की कोई कसर नहीं है। सारे अफसर साहिबान छोटे अफसर तो लैके वड्डे अफसर तक साडी सेवा दे विच हाजिर हैं। ये साडा तुहानूं सारिआं नूं संगतां आइआं नूं मेरी अपील है कि
ਚੰਗੀ ਆਪਣੇ ਗੁਰਦੁਆਰਾ ਸਾਹਿਬ ਆ ਕੇ ਸਾਰੇ ਹਾਜ਼ਰੀ ਭਰੋ, ਮੱਥਾ ਟੇਕੋ, ਬਾਜ਼ਾਰ ਵਿੱਚ ਜਾਂ ਹੋਰ ਥਾਂ ਕੰਮ ਨੂੰ ਜਾਓ, ਐਵੇਂ ਅਵਾਰਾ ਨਾ ਜਾਓ। ਇੱਥੇ ਗੁਰੂ ਸਾਹਿਬ ਸਾਡੀ ਹਾਜ਼ਰੀ ਲਾਉਣੀ ਹੈ, ਇੱਥੇ ਲਾਓ ਜੋ ਸਾਡੇ ਕੰਮਾਂ ਵਾਸਤੇ ਹੀ ਆਪਣੇ ਆਏ ਹਾਂ ਉਹੋ ਹੀ ਕੰਮ ਕਰੀਏ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਹੀ ਧੰਨਵਾਦ ਮਾਸਟਰ ਪ੍ਰੀਤ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਪਾਕਿਸਤਾਨ ਦੀ ਗਵਰਨਮੈਂਟ ਦਾ, ਪਾਕਿਸਤਾਨ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ। ਮੈਂ ਸਮਝਦਾ ਹਾਂ ਕਿ ਜਿੱਥੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਸਿੱਖ ਕੌਮ ਰਹਿੰਦੀ ਹੈ, ਇਹ ਹਕੀਕਤਨ ਸਾਨੂੰ ਇੱਕ ਲਾਡਲੀ ਕੌਮ ਦੀ ਤਰ੍ਹਾਂ ਰੱਖ ਰਹੇ ਹਨ। ਇੱਕ ਐਸੀ ਲਾਡਲੀ ਕੌਮ ਜਿਹਦੇ ਕੋਲ ਸ਼ਾਇਦ ਆਬਾਦੀ ਤੇ ਇੰਨੀ ਨਹੀਂ ਹੈ, ਪਰ ਜਿੰਨੀ ਰਿਸਪੈਕਟ, ਜਿੰਨਾ ਰਿਗਾਰਡ ਸਾਨੂੰ ਇੱਥੇ ਮਿਲਦਾ ਹੈ, ਮੈਂ ਸਮਝਦਾ ਕਿ ਉਹ ਤੁਸੀਂ ਆਪਣੇ ਅੱਖਾਂ ਨਾਲ ਔਰ ਤੁਸੀਂ ਆਪਣੇ ਐਕਸਪੀਰੀਅੰਸ ਨਾਲ ਦੇਖਿਆ ਹੋਣਾ। ਅਗਰ ਅੱਜ ਇਹ ਗੱਲ ਮੈਂ ਕਹਾਂ ਗੁਰੂ ਘਰ ਦੇ ਵਿੱਚ ਕਿ ਅੱਧੀ ਰਾਤ ਨੂੰ ਤੁਹਾਡੇ ਕੋਲ ਐਡੀਸ਼ਨਲ ਸੈਕਟਰੀ ਸਾਹਿਬ, ਤੁਹਾਡੇ ਕੋਲ ਡਿਪਟੀ ਸੈਕਟਰੀ ਸਾਹਿਬ ਇੱਕ ਜਗ੍ਹਾ ਤੇ ਪਹੁੰਚਦੇ ਹਨ, ਤਾਂ ਮੈਂ ਇਹ ਆਸ ਰੱਖਦਾ ਕਿ ਇਹ ਵਾਕਈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਿਆਰ ਹੈ, ਜੋ ਕਿ ਉਹ ਗੁਰੂ ਨਾਲ ਕਰਦੇ ਹਨ ਤੇ ਗੁਰੂਆਂ ਦੀ ਸੰਗਤਾਂ ਨਾਲ ਕਰਦੇ ਹਨ। ਸੋ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਉਚੇਚੇ ਤੌਰ ਤੇ ਪੰਜਾਬੀ ਸਿੱਖ ਸੰਗਤ ਦੇ ਚੇਅਰਮੈਨ ਸਰਦਾਰ ਗੋਪਾਲ ਸਿੰਘ ਜੀ ਚਾਵਲਾ ਕਿ ਉਹ ਆਉਣ ਅਤੇ ਸਟੇਜ ਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਬੇਨਤੀ ਕਰਾਂਗਾ ਚੇਅਰਮੈਨ ਪੰਜਾਬੀ ਸਿੱਖ ਸੰਗਤ ਸਰਦਾਰ ਗੋਪਾਲ ਸਿੰਘ ਜੀ ਚਾਵਲਾ ਕਿ ਉਹ 2 ਮਿੰਟਾਂ ਰਾਹੀਂ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਤਿਕਾਰਯੋਗ ਸ਼ਹੀਦ ਪੁੱਤਰਾਂ ਦੇ ਪਿਓ ਅਤੇ ਸ਼ਹੀਦ ਪਿਓ ਦੇ ਪੁੱਤਰ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪੰਜਾਬੀ ਸਿੱਖ ਸੰਗਤ ਦੀ ਪੂਰੀ ਟੀਮ ਦੀ ਤਰਫੋਂ ਆਈਆਂ ਹੋਈਆਂ ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ 553ਵੇਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਉਪਰੰਤ ਤੁਸੀਂ ਇੱਥੇ ਆਏ, ਤੁਸੀਂ ਇੱਥੇ ਵੇਖਿਆ, ਮੈਨੂੰ ਨਹੀਂ ਪਤਾ ਸਾਡਾ ਲਾਈਓ ਤੁਹਾਨੂੰ ਜਦੋਂ ਉੱਥੋਂ ਭੇਜਿਆ ਜਾਂਦਾ ਹੈ, ਮੈਂ ਆਪਣੇ ਮੌਕਫ ਤੇ ਚੇਅਰਮੈਨ ਸਾਹਿਬ SN ਇਕਬਾਲ ਸਾਹਿਬ, ਸਾਡੇ ਹਰਮਨ ਪਿਆਰੇ, ਸਾਡੇ ਹਜ਼ਰਤ ਮੀਆਂ ਮੀਰ ਸਾਹਿਬ ਦੇ ਗੱਦੀ ਨਸ਼ੀਂ, ਸਾਡੇ ਰਾਣਾ ਸ਼ਾਹਦ ਸਾਹਿਬ, ਸਾਡੀ ਮੈਡਮ ਭੈਣ ਸਾਡੀ ਰਮੇਸ਼ ਅਰੋੜਾ ਸਾਹਿਬ, ਜਿੰਨੇ ਵੀ ਇੱਥੇ ਉੱਚੇ ਪ੍ਰਾਹੁਣੇ ਬੈਠੇ ਹਨ, ਪ੍ਰਧਾਨ ਸਾਹਿਬ ਮਾਨਯੋਗ, ਔਰ ਸਾਡੇ ਥੋੜੀ ਜਿਹੀ ਦੇਰ 'ਚ ਸਾਡੇ ਦਿਲ ਜਿੱਤਣ ਵਾਲੇ ਸਾਡੇ ਸਾਹਿਬ ਸਾਹਿਬ, ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਹਾਂ। ਸਾਧ ਸੰਗਤ ਜੀ, ਜਦੋਂ ਤੁਸੀਂ ਇੰਡੀਆ ਦਾ ਬਾਰਡਰ ਕ੍ਰਾਸ ਕਰਦੇ ਹੋ ਤੁਹਾਨੂੰ ਬੜਾ ਡਰਾਇਆ ਜਾਂਦਾ ਹੈ। ਪਾਕਿਸਤਾਨ ਨਾ ਜਾਓ, ਤੁਹਾਡੇ ਪਾਸਪੋਰਟ ਦੇ ਉੱਤੇ ਸਟੈਂਪ ਲੱਗੇਗੀ, ਫਿਰ ਤੁਸੀਂ ਯੂਰਪ ਨਹੀਂ ਜਾ ਸਕਦੇ, ਤੁਸੀਂ ਇੰਗਲੈਂਡ ਕੈਨੇਡਾ ਨਹੀਂ ਜਾ ਸਕਦੇ। ਪਰ ਇਹ ਗੱਲ ਬਿਲਕੁਲ ਝੂਠ ਹੈ। ਅਗਰ ਤੁਸੀਂ ਕਿਸੇ ਮੁਸਲਮਾਨ ਨੂੰ ਕਹੋ ਕਿ ਹਜ ਕਰਨ ਨਾ ਜਾਓ, ਸਾਊਦੀਆ ਜਾਓਗੇ ਤਾਂ ਤੁਹਾਡਾ ਇਹ ਹੋ ਜਾਏਗਾ, ਉਹ ਹੋ ਜਾਏਗਾ, ਪਰ ਕੋਈ ਮੁਸਲਮਾਨ ਜਿੰਦਾ ਫਰਜ਼ ਹੈ, ਫਰਜ਼ ਰੁਕਨ ਹੈ ਕਿ ਹਜ ਕਰਨਾ ਹੈ, ਤੁਸੀਂ ਉਹਨੂੰ ਹਜ ਤੋਂ ਨਹੀਂ ਰੋਕ ਸਕਦੇ। ਇਸੇ ਤਰ੍ਹਾਂ ਕਿਸੇ ਸਿੱਖ ਨੂੰ ਮੋਦੀ ਤੋਂ ਲੈ ਕੇ ਤੇ ਥੱਲੇ ਤੱਕ ਕੋਈ ਮਾਈ ਦਾ ਲਾਲ ਨਨਕਾਣਾ ਸਾਹਿਬ ਆਉਣ ਤੋਂ ਨਹੀਂ ਰੋਕ ਸਕਦਾ। ਜਿੰਨਾ ਮਰਜ਼ੀ ਸਾਨੂੰ ਡਰਾ ਦਿਓ, ਜੋ ਮਰਜ਼ੀ ਕਰ ਦਿਓ, ਪਰ ਇਸ ਸਥਾਨ ਤੇ ਇਹ ਦਰਸ਼ਨ ਕਰਨ ਇਹ ਦੁਨੀਆ ਤੋਂ ਲੋਕਾਂ ਨੇ ਆਣਾ ਹੀ ਆਣਾ। ਔਰ ਸਾਧ ਸੰਗਤ ਜੀ, ਮੈਂ ਤੁਹਾਨੂੰ ਇਹ ਦੱਸਾਂ ਕਿ ਪਾਕਿਸਤਾਨ ਸਾਡੀ ਜਾਨ ਹੈ, ਗੁਰੂ ਨਾਨਕ ਦੀ ਧਰਤੀ ਹੈ। ਔਰ ਜਿੱਥੇ ਕਹਿੰਦੇ ਆ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾ, ਮੇਰੇ ਗੁਰੂ ਨਾਨਕ ਪਾਤਸ਼ਾਹ ਇੱਥੇ ਪੈਦਾ ਹੋਏ ਆ। ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਜਿੱਥੋਂ SN ਇਕਬਾਲ ਸਾਹਿਬ ਨੇ ਕਰਤਾਰਪੁਰ ਸਾਹਿਬ ਤੋਂ ਉੱਥੇ 19 ਸਾਲ ਗੁਜ਼ਾਰੇ ਨੇ। ਮੇਰੇ ਪੰਜਮ ਪਾਤਸ਼ਾਹ ਦਾ ਸ਼ਹੀਦੀ ਸਥਾਨ ਇੱਥੇ ਹੈ, ਭਾਈ ਤਾਰੂ ਸਿੰਘ ਦਾ ਸਥਾਨ ਇੱਥੇ ਹੈ, ਸ਼ਹੀਦ ਸਿੰਘ ਸਿੰਘਣੀਆਂ ਇੱਥੇ ਹੈ, ਗੁਰੂ ਰਾਮਦਾਸ ਪਾਤਸ਼ਾਹ ਦਾ ਜਨਮ ਸਥਾਨ ਇੱਥੇ ਹੈ, 6ਵੇਂ ਪਾਤਸ਼ਾਹ ਦਾ ਖਾਰਾ ਸਾਹਿਬ ਇੱਥੇ ਹੈ। ਸਾਡੇ ਕੋਲ ਬਹੁਤ ਵੱਡਾ ਇਤਿਹਾਸ ਪਿਆ ਸਾਧ ਸੰਗਤ, ਸਾਨੂੰ ਕੋਈ ਇੱਥੋਂ ਰੋਕ ਨਹੀਂ ਸਕਦਾ। ਔਰ ਸਾਨੂੰ ਪਾਕਿਸਤਾਨ ਕਿੰਨਾ ਪਿਆਰ ਕਰਦਾ ਹੈ, ਤੁਸੀਂ ਯਕੀਨ ਕਰੋ। ਮੈਂ ਗੁਰੂ ਘਰ ਖੜਾ, ਮੈਂ ਕਿਸੇ ਦੀ ਖੁਸ਼ਾਮਦ ਨਹੀਂ ਕਰ ਰਿਹਾ ਕਿ DC ਸਾਹਿਬ ਸਾਹਮਣੇ ਬੈਠੇ ਆ, DPO ਸਾਹਿਬ ਔਰ ਸਾਹਿਬ ਸਾਹਿਬ ਇਹ ਰਾਤ ਨੂੰ 2-2 ਵਜੇ ਮੈਨੂੰ ਇੱਥੇ ਨਜ਼ਰ ਆਏ ਨੇ। ਕਿੰਦੇ ਵਾਸਤੇ? ਤੁਹਾਡੇ ਵਾਸਤੇ। ਤੁਸੀਂ ਵੇਖਦੇ ਹੋ, ਇਹ ਸਾਨੂੰ ਮਾਣ ਆ, ਸਾਡਾ ਫਖਰ ਹੋ ਤੁਸੀਂ।
ਤੁਸੀਂ ਜਿੰਨੇ ਲੋਕ ਇੱਥੇ ਆਏ ਹੋ 15-20 ਹਜ਼ਾਰ, ਤੁਸੀਂ ਡਰ ਡਰ ਕੇ ਤੇ ਆਉਂਦੇ ਹੋ, ਪਰ ਜਦ ਤੁਸੀਂ ਜਾਓਗੇ ਤੁਸੀਂ ਪਾਕਿਸਤਾਨ ਦੇ ਸਫੀਰ ਬਣ ਕੇ ਜਾਓਗੇ ਔਰ ਤੁਹਾਡੀ ਅੱਖਾਂ 'ਚ ਅਥਰੂ ਹੋਣਗੇ। ਇਹ ਮੈਨੂੰ ਮਾਣ ਹੈ ਇਸ ਗੱਲ ਦਾ, ਤੁਸੀਂ ਇਹ ਕਹੋਗੇ ਕਿ ਪਾਕਿਸਤਾਨੀ ਵਾਕਈ ਸਾਨੂੰ ਪਿਆਰ ਕਰਦੇ ਆ। ਔਰ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਕੋਈ ਨਹੀਂ, ਔਰ ਕੋਈ 1% ਝੂਠ ਕੋਈ ਨਹੀਂ ਕਿ ਤੁਹਾਡੇ ਵਾਸਤੇ ਅਸੀਂ ਦਿਨ ਰਾਤ, ਸਾਡੇ ਅਫਸਰ ਇੰਜ ਕਰਦੇ ਆ ਜਿਵੇਂ ਨੌਕਰ ਹੁੰਦੇ ਆ। ਤੁਸੀਂ ਬਹੁਤ ਸਾਰੀਆਂ ਕਮੇਟੀਆਂ ਨੇ, ਮੈਂ ਕਿਸੇ ਦੇ ਨਾਂ ਨਹੀਂ ਲੈਂਦਾ, ਇੰਡੀਆ ਦੀ ਬਹੁਤ ਸਾਰੀਆਂ ਕਮੇਟੀਆਂ ਨੇ, ਉਹਦੇ ਤੁਸੀਂ ਕਿਸੇ ਮੈਂਬਰ ਨੂੰ ਵੀ ਮਿਲੋ ਨਾ, ਮੈਂ ਗਿਆ ਉੱਥੇ, ਤੁਸੀਂ ਫਤਿਹ ਬੁਲਾ ਵਾਹਿਗੁਰੂ ਜੀ ਕਾ, ਅਗਲੇ ਕਹਿੰਦੇ ਤੁਹਾਨੂੰ ਕੋਈ ਸੀਨੇ ਨਾਲ ਨਹੀਂ ਲਾਏਗਾ, ਪਰ ਇਹ ਪਾਕਿਸਤਾਨ ਆ, ਸਾਡੇ ਐਡੇ ਖੁੱਲੇ ਦਿਲ ਨੇ। ਤੁਸੀਂ ਇੱਥੇ ਆਓ ਔਰ ਆਪਣੇ ਸਥਾਨ ਵੇਖੋ, 1 ਇੰਚ ਜ਼ਮੀਨ ਕਦੇ ਇੱਧਰ ਉੱਧਰ ਨਹੀਂ ਹੋਈ ਪਾਕਿਸਤਾਨ ਦੇ ਵਿੱਚ। ਤੁਹਾਡਾ ਗਿਆਨ ਗੋਦੜੀ ਸਾਹਿਬ ਉੱਥੇ ਮਲੀਆਮੇਟ ਕਰ ਦਿੱਤਾ ਗਿਆ ਹੈ ਹੀ ਨਹੀਂ। ਤੁਸੀਂ ਸੇਖਮ ਬਾਰਡਰ ਤੇ ਚਲੇ ਜਾਓ, ਚਾਈਨਾ ਦੇ ਨਾਲ ਸਾਡਾ ਬਾਰਡਰ ਹੈ, ਉੱਥੇ ਗੁਰਦੁਆਰੇ ਗਾਇਬ ਹੋ ਗਏ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੁੰਦੀਆਂ ਨੇ। ਤੁਸੀਂ ਸਿੰਘੋ ਜਾਗੋ, ਸਿੱਖ ਕੌਮ ਕੋਈ ਛੋਟੀ ਮੋਟੀ ਕੌਮ ਨਹੀਂ ਹੈ। ਜਿਹੜੇ ਕਹਿੰਦੇ ਸੀ ਨਾ 2% ਹੈ, 2% ਕੁਚਲ ਦਿਓ, ਮਾਰ ਦਿਓ, ਉਹਨਾਂ ਦਾ ਅੰਜਾਮ ਵੀ ਤੁਸੀਂ ਵੇਖ ਲਿਆ। ਆਪਣੇ ਪੈਰਾਂ ਤੇ ਖੜੇ ਹੋਵੋ, ਸਾਡਾ ਹੱਕ ਹੈ। ਸਾਡੀ ਗੁਰਬਾਣੀ ਸਾਨੂੰ ਕੀ ਕਹਿੰਦੀ ਹੈ ਕਿ ਸ਼ਸਤਰਨ ਕੇ ਅਧੀਨ ਹੈ ਧਰਮ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਐ ਸਾਨੂੰ ਰਾਜ ਚਾਹੀਦਾ ਹੈ। ਕਲਗੀਧਰ ਪਾਤਸ਼ਾਹ, ਤੁਸੀਂ ਉਹਨੂੰ ਥੋੜਾ ਜਿਹਾ ਸਟੱਡੀ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੀ ਸੀ, ਉਹਦੀ ਕੌਮ ਕੀ ਸੀ। ਔਰ ਤੁਸੀਂ ਵੇਖ ਲਓ, ਉਸ ਦਿਨ ਤੋਂ ਅਸੀਂ ਸ਼ਹਾਦਤਾਂ ਸ਼ੁਰੂ ਕੀਤੀਆਂ ਨੇ ਪੰਜਮ ਪਾਤਸ਼ਾਹ ਤੋਂ। ਸਾਡੇ ਕੋਲ ਗੱਦੀ ਨਸ਼ੀਨ ਸਾਹਿਬ ਬੈਠੇ ਨੇ, ਉਸ ਦਿਨ ਤੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ। ਤੁਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਨੂੰ ਵੇਖ ਲਓ, ਕੀ ਕਹਿੰਦੇ ਸੀ ਕਿ ਜ਼ਮੀਰ ਦੀ ਮੌਤ ਨੂੰ ਮੈਂ ਮੌਤ ਸਮਝਦਾ, ਸਰੀਰਕ ਮੌਤ ਨੂੰ ਮੌਤ ਨਹੀਂ ਸਮਝ। ਮਰਨਾ ਤੇ ਅਸੀਂ ਹੈ, ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ। ਜੇ ਕੁੱਤੇ ਦੀ ਮੌਤ ਮਰਨਾ ਤੇ ਸ਼ੇਰ ਦੀ ਮੌਤ ਕਿਉਂ ਨਾ ਮਰੀਏ। ਸਾਡੇ ਸਾਰਿਆਂ ਮਸਲਿਆਂ ਦਾ ਹੱਲ ਇੱਕ ਹੱਲ ਹੈ, ਔਰ ਉਸ ਹੱਲ ਦਾ ਨਾਂ ਖਾਲਿਸਤਾਨ ਹੈ। ਜਦੋਂ ਤੱਕ ਸਾਡਾ ਆਪਣਾ ਮੁਲਕ ਨਹੀਂ ਹੋਏਗਾ, ਸਾਡਾ ਕੁਝ ਵੀ ਨਹੀਂ ਹੋਣਾ। ਐ ਮੇਰੀ ਗੱਲ ਸੁਣ ਲਓ, 50 ਲੰਗਰ ਲਾ ਲਓ, ਇੱਥੇ ਡੋਨੇਸ਼ਨਾਂ ਦੇ ਦਿਓ, ਇਹਨਾਂ ਨੂੰ ਘਰ ਲੈ ਦਿਓ, ਆਪਣਾ ਘਰ ਬਣਾਓ। ਜਦੋਂ ਤੱਕ ਸਾਡਾ ਘਰ ਨਹੀਂ ਹੋਏਗਾ, ਸਾਨੂੰ ਇਸ ਤਰ੍ਹਾਂ ਲੋਕ ਕੁਚਲਦੇ ਰਹਿਣਗੇ। ਖਾਲਿਸਤਾਨ ਸਾਡਾ ਹੱਕ ਹੈ, ਖਾਲਿਸਤਾਨ ਅਸੀਂ ਹਾਸਲ ਕਰਾਂਗੇ। ਅੱਜ ਨਹੀਂ ਤੇ ਕੱਲ ਕਰਾਂਗੇ, ਕੱਲ ਨਹੀਂ ਤੇ ਪਰਸੋਂ ਕਰਾਂਗੇ, ਕਿਉਂਕਿ ਸਾਡਾ ਹੱਕ ਹੈ, ਸਾਡਾ ਰਾਈਟ ਹੈ। ਸੋ ਮੈਂ ਬਹੁਤਾ ਆਪਣੇ ਸਪੀਚ ਨੂੰ ਲੰਬਾ ਨਹੀਂ ਕਰਦਾ। ਮੇਰੇ ਬਹੁਤ ਸਾਰੇ ਅਫਸਰਾਂ ਮੈਨੂੰ ਕਿਹਾ ਕਿ ਹੱਥ ਹੌਲਾ ਰੱਖਣਾ ਹੈ। ਹੌਲਾ ਸਰ ਮੈਂ ਰੱਖਾਂਗਾ, ਜ਼ਰੂਰ ਰੱਖਾਂਗਾ, ਪਰ ਅਸੀਂ ਖਾਲਿਸਤਾਨ ਨੂੰ ਨਹੀਂ ਛੱਡ ਸਕਦੇ। ਅਗਰ ਕੋਈ ਵੀ ਗੁਰਸਿੱਖ ਇੱਥੇ ਬੈਠਾ ਹੈ ਔਰ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਗੁਰੂ ਦਾ ਸਿੱਖ ਹਾਂ, ਔਰ ਉਹ ਕਹਿੰਦਾ ਕਿ ਸਾਨੂੰ ਆਪਣਾ ਘਰ ਚਾਹੀਦਾ, ਤੇ ਮੇਰੇ ਨਾਰੇ ਦਾ ਜਵਾਬ ਦਿਓ, ਖਾਲਿਸਤਾਨ ਜਿੰਦਾਬਾਦ। ਸਾਰੇ ਹੱਥ ਖੜੇ ਕਰਕੇ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਸਾਰੇ ਹੱਥ ਚੁੱਕੋ, ਸ਼ਿਵ ਸੈਨਾ ਤੱਕ ਪਹੁੰਚੇ, ਮੋਦੀ ਤੱਕ ਪਹੁੰਚੇ, ਔਰ ਸਾਰਿਆਂ ਨੂੰ ਪਤਾ ਲੱਗੇ ਕਿ ਸਾਨੂੰ ਖਾਲਿਸਤਾਨ ਚਾਹੀਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बहुत ही बहुत ही धन्यवाद मानयोग सरदार गोपाल सिंह जी चावला, चेयरमैन पंजाबी सिख संगत, जिन्होंने बहुत ही सोहणियां गल्लां आप सारिਆਂ ਨਾਲ ਸਾਂਝੀਆਂ ਕੀਤੀਆਂ। जिथे उन्होंने साड़ियां संगतां दे आण दी गल कीती, उत्थे सिर्फ 1 सैकेंड की मैं बेनती जरूर संगतां विच करा कि जदों भी असीं वेखदे हां हिंदुस्तान की धरती तो जो संगतां आंदियां हन, ये बेनती असीं बार बार रिपीट करते हैं, क्योंकि असीं मंग करते हैं कि साडे कोल जिहड़े बहुत ही बुढ़ेपे एज दे विच संगतां आंदियां हन साडे सिर मस्तक ते, पर अज बेनती है कि जवानां नूं भी नाल लैके आओ, ताकि साडा विरसा भी वेखण, सानू पहचानन भी, और ये भी वेखण कि पाकिस्तान की धरती के उत्ते जो जवान हैं वो साबित सूरत ने, ते सानू साबित सूरत सिख कौम हिंदुस्तान की धरती दे विच चाहिदी है। सो हुण मैं बेनती करांगा साडे बहुत ही मानयोग साबका मैंबर नैशनल असैम्बली ननकाना साहब की धरती की पैदाइश जनाब मोहतरमा शिजरा मनसर साहब नूं कि वो स्टेज ते आण ते अपने विचार साझियां करन। ये साहबजादी है जनाब साडे राय मनसब साहब दी, जिन्हां दियां बहुत सारिया खिदमात पाकिस्तान की धरती वास्ते और ननकाना साहब की धरती वास्ते है। बेनती करांगा मोहतरमा शिजरा मनसब साहब।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਤਿ ਸ੍ਰੀ ਅਕਾਲ। ਸਮੂਹ ਸੰਗਤਾਂ ਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ਨ ਦੇਣ ਵਾਲੇ ਬਾਬਾ ਗੁਰੂ ਨਾਨਕ ਜੀ ਦੇਵ ਜੀ ਦਾ ਜਨਮ ਦਿਹਾੜਾ 553ਵਾਂ ਦੀਆਂ ਲੱਖ ਲੱਖ ਵਧਾਈਆਂ ਦੇਣੀਆਂ और मियाँ मोहम्मद नवाज शरीफ साहब और वज़ीर आज़म पाकिस्तान मियाँ शहबाज शरीफ साहब की तरफों तमाम सिख यात्रियों नूं, अपने सिख भैणां ते भराइयां नूं मैं ननकाना साहब आमद ते खुश आमदीद कहनी हाँ, जी आयां नूं कहनी हाँ। ननकाना साहब दे तमाम आवाम वल्लों मैं फेडरल मिनिस्टर जनाब एहसन इकबाल साहब नूं भी खुश आमदीद कहनी हाँ। मैं तमाम अपने सिख भैणां नूं और भरावां नूं हमेशा हर साल तुसी ननकाना साहब आंदे जे और इत्थे तुसी बस सारा साल भी आंदे रहिंदे जे। साडे जिहड़े कायद ने मुहम्मद अली जिन्ना कायद आज़म, उन्होंने जदों पाकिस्तान बनाया तो उन्हों दा पाकिस्तान वास्ते इहो ही विजन सी कि इत्थे मजहबी हमाहंगी होनी चाहिए है। और मैं समझनी हाँ कि पाक धरती बाबा गुरु नानक जी की धरती एक बड़ी सोहनी मिसाल है, एक जिंदा मिसाल है कि किस तरह तमाम मज़ाहब के लोग कट्ठे रह सकते हैं। और जिहड़े बाबा गुरु नानक जी का पैगाम है पीस का, कट्ठे रहन दा, एक दूसरे नूं टॉलरेंस दे नाल और कट्ठियां एक दूसरे दी रिस्पेक्ट करन दा मैं समझदी हां कि ननकाना साहब दी धरती एक बहुत सोहनी मिसाल है उहदी और इंशाअल्लाह ताला हमेशा कायम रहेगी। और मैं अपने सारे सिख भैन भरावां नूं यह यकीन दवानी हां कि एक अवामी नुमाइंदा होने की हैसियत नाल हमेशा तुहाडे जिन्ने भी कोई भी मसले मसाइल होण या कोई भी इत्थे तुहाडे वास्ते असी कर सकीए, जिन्ना भी तुहाडा खुश आमदीद ते असी तुहानूं हमेशा कहने हैं, लेकिन जो भी तुहाडे वास्ते असी आसानियां या आराम पैदा कर सकीए असी हमेशा उहदे वास्ते हाजिर हाँ। तुहाडा एक दफा फिर तमाम दुनिया तो आए हुए मेरे सिख भैणां ते भरावां नूं जी आयां नूं और बहुत बहुत तुहाडा शुक्रिया, मेहरबानी। धन्यवाद साड़ी भैन मोहतरमा शिजा मनसुब साहबा दा जो कि ननकाना साहब की धरती के वसनीक ने। हुण जिस वीर नूं मैं स्टेज ते बुलाउण जा रहा साडे वास्ते बहुत ही माणयोग ने, जिथे गल कीती जांदी है कि पाकिस्तान की धरती के उत्ते अगर असी ये गल करिए कि अज सानू उन्नी प्रेजेंटेशन दी जाए जिन्नी साडियां संगतां हैं, तो मैं गुरु घर दे विच ये गल सच्ची ते सुच्ची कहांगा कि सानू उस तो कई गुना ज़्यादा मिलती है। साडी इत्थे दी नैशनल असैंबली की गल की जाए, प्रोविजनल असैंबली की गल की जाए, साडे हॉस्पिटलों की गल की जाए या साडे बैंकों की गल की जाए, साडे डिफरेंट पोस्टां की गल की जाए, तो हर पासे अज गुरु नानक देव जी महाराज की कृपा नाल तुहाडू सिंह और तैयार बर तैयार सिंह तुहानू मिलेगा। सो साडे जिहड़ा पाकिस्तान की धरती के उत्ते पहली बारी जिन्हां ने सिख मैरिज एक्ट की गल की, जिन्हां ने सिख कौम के प्रॉब्लम्स की गल की, जिन्हां ने सिख कौम के बहुत सारे बच्चों की एजुकेशन की गल की, मैं बेनती करांगा साडे बहुत ही मानयोग रमेश सिंह जी अरोड़ा जो कि मैंबर हैं सूबाई पंजाब असैंबली दे कि वह आन, इन्हां दी बहुत सारिया सेवावां ने ते खास तौर पर एहसन इकबाल साहब के बहुत ही सोहने ते प्यारे वीर ने। मैं बेनती करांगा कि उस स्टेज ते आन ते अपने विचार संगतां नाल सांझे करें। धन धन साहिब श्री गुरु नानक देव जी महाराज जी के प्रकाश स्थान ते जुड़ मिल बैठी साध संगत जी, धन धन साहिब श्री गुरु ग्रंथ साहिब जी महाराज की हजूरी स्वाभिमान साध संगत जी फतेह की प्रवानगी बख्शो। वाहिगुरू जी का खालसा वाहिगुरू जी की फतेह। बड़े ही भागां वाले हो जो दो टाइम अरदास करते हो कि श्री ननकाना साहिब
ਤੇ ਹੋਰ ਅਸਥਾਨ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨਾਂ ਦੇ ਖੁੱਲੇ ਦਰਸ਼ਨ ਦਿਦਾਰੇ। ਸੋ ਅੱਜ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਆਪ ਜੀ ਸਾਧ ਸੰਗਤ ਦੁਨੀਆ ਭਰ ਦੇ ਵੱਖ-ਵੱਖ ਕੋਨਿਆਂ ਤੋਂ ਇਕੱਤਰ ਹੋ ਕੇ ਇੱਥੇ ਸਭ ਆਏ ਹੋ ਔਰ ਜੁੜਮੇਲ ਬੈਠ ਕੇ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰ ਰਹੇ ਹੋ। ਮੈਂ ਅੱਜ ਦੇ ਇਸ ਮਹਾਨ ਸਮਾਗਮ 'ਚ ਜਨਾਬ ਐਸਐਨ ਇਕਬਾਲ ਸਾਹਿਬ ਜਿਹੜੇ ਕਿ ਕੇਂਦਰ ਮੰਤਰੀ ਹਨ ਪਲੈਨਿੰਗ ਐਂਡ ਡਿਵੈਲਪਮੈਂਟ ਦੇ, ਉਹਨਾਂ ਨੂੰ ਵਜ਼ੀਰ ਆਜ਼ਮ ਪਾਕਿਸਤਾਨ ਨੇ ਬਾਕਾਇਦਾ ਤੌਰ ਤੇ ਅੱਜ ਇੱਥੇ ਭੇਜਿਆ ਆਪਣਾ ਨੁਮਾਇੰਦਾ ਬਣਾ ਕੇ ਕਿ ਜਿਹੜੀ ਸੰਗਤ ਦੁਨੀਆ ਭਰ ਦੀ ਪਾਕਿਸਤਾਨ ਆਈ ਹੈ ਯਾਤਰਾ ਵਾਸਤੇ ਉਹਨਾਂ ਨੂੰ ਖੁਸ਼ ਆਮਦੀਦ ਵੀ ਕਹੋ ਔਰ ਉਹਨਾਂ ਨੂੰ ਯਕੀਨ ਦਹਾਨੀ ਵੀ ਦਿਵਾਓ ਕਿ ਪਾਕਿਸਤਾਨ ਉਹ ਪਵਿੱਤਰ ਸਥਾਨ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ, ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ ਹੈ, ਜਿੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਸਥਾਨ ਹੈ। ਉਸ ਦੇ ਨਾਲ ਨਾਲ ਪਹਿਲੇ ਇਸ ਧਰਤੀ ਦੇ ਵਸਨੀਕ ਸਨ ਆਫ ਦ ਸੋਇਲ ਜਿਨ੍ਹਾਂ ਨੇ ਰਾਜ ਕੀਤਾ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਵੀ ਜਨਮ ਇਸੇ ਧਰਤੀ ਪਾਕਿਸਤਾਨ ਤੇ ਹੋਇਆ। ਉਹਨਾਂ ਦੀ ਵੀ ਸਮਾਧੀ, ਉਹਨਾਂ ਦੀ ਵੀ ਜਿਹੜੀ ਮੜੀ ਹੈ ਉਹ ਵੀ ਲਾਹੌਰ ਵਿਖੇ ਪਾਕਿਸਤਾਨ 'ਚ ਹੈ। ਸੋ ਮੈਂ ਜਨਾਬ ਚੇਅਰਮੈਨ ਸਾਹਿਬ ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ, ਸੈਫ ਸਾਹਿਬ ਨੂੰ, ਰਾਣਾ ਸ਼ਾਹਿਦ ਸਾਹਿਬ ਨੂੰ, ਜਿਨ੍ਹਾਂ ਸਾਡੇ ਕੇਅਰਟੇਕਰ ਸਾਹਿਬਾਨ ਨੇ, ਸਭ ਦਾ ਤੁਹਾਡਾ ਧੰਨਵਾਦੀ ਵੀ ਹਾਂ ਔਰ ਤੁਹਾਡਾ ਸ਼ੁਕਰੀਆ ਵੀ ਅਦਾ ਕਰਦੇ ਹਾਂ ਔਰ ਤੁਹਾਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਜੋ ਗੁਰੂ ਨਾਨਕ ਪਾਤਸ਼ਾਹ ਦੇ 553ਵੇਂ ਪ੍ਰਕਾਸ਼ ਦਿਹਾੜੇ ਤੇ ਜਿਸ ਤਰੀਕੇ ਦੇ ਤੁਸੀਂ ਇੰਤਜ਼ਾਮ ਕੀਤੇ, ਦਿਨ ਰਾਤ ਤੁਸੀਂ ਲੱਗੀ ਹੋ, ਤੁਹਾਡੀ ਪੂਰੀ ਟੀਮ ਲੱਗੀ ਹੈ, ਇਸ ਤੁਸੀਂ ਵਾਕਈ ਮੁਬਾਰਕ ਦੇ ਮੁਸਤਹਿਕ ਹੋ। ਮੈਂ ਆਪਣੀ ਆਈ ਹੋਈ ਸਾਧ ਸੰਗਤ ਨੂੰ ਇੱਕ ਯਕੀਨ ਦਿਵਾਨਾ ਕਿ ਪਾਕਿਸਤਾਨ ਤੇ ਸਿੱਖ ਦਾ ਰਿਸ਼ਤਾ, ਇਸ ਰਿਸ਼ਤੇ ਨੂੰ ਸਮਝਣ ਦੀ ਲੋੜ ਹੈ। ਇਹ ਰਿਸ਼ਤਾ ਨੌ ਤੇ ਮਾਸ ਦਾ ਰਿਸ਼ਤਾ ਹੈ ਔਰ ਰਿਸ਼ਤਾ ਮੈਂ ਨਹੀਂ ਬਣਾਇਆ, ਇਹ ਤੁਸੀਂ ਨਹੀਂ ਬਣਾਇਆ, ਇਹ ਡਾਕਟਰ ਮਹਿੰਪਾਲ ਸਿੰਘ ਸਾਹਿਬ ਨੇ ਨਹੀਂ ਬਣਾਇਆ। ਇਹ ਰਿਸ਼ਤਾ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਤੋਂ ਚੱਲਿਆ ਹੈ, ਜੋ ਅੱਜ ਤੱਕ ਉਹ ਰਿਸ਼ਤਾ ਚੱਲ ਰਿਹਾ ਹੈ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਸਿੱਖ ਮੁਸਲਿਮ ਦੋਸਤੀ ਦੀ, ਭਾਈ ਮਰਦਾਨਾ ਜੀ ਦੀ ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਆਪਸ ਸੰਬੰਧ ਸੀ ਉਸ ਨੂੰ ਅਸੀਂ ਦੂਰ ਨਹੀਂ ਕਰ ਸਕਦੇ। ਅੱਜ ਸਾਡੇ ਕੋਲ ਜਨਾਬ ਗਿਲਾਨੀ ਸਾਹਿਬ ਮੌਜੂਦ ਨੇ ਜਿਹੜੇ ਕਿ ਗੱਦੀ ਨਸ਼ੀਨ ਨਾਲ ਹਜ਼ਰਤ ਮੀਆਂ ਮੀਰ ਸਾਹਿਬ ਦੇ, ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਤੇ ਹਜ਼ਰਤ ਮੀਆਂ ਮੀਰ ਸਾਹਿਬ ਦੀ ਜਿਹੜੀ ਰੂਹਾਨੀ ਦੋਸਤੀ ਸੀ ਉਸ ਨੂੰ ਅਸੀਂ ਦੂਰ ਨਹੀਂ ਕਰ ਸਕਦੇ। ਹਾਂ ਦਾ ਨਾਰਾ ਮਾਰਿਆ ਜਿਸ ਟਾਈਮ ਸਾਹਿਬਜ਼ਾਦਿਆਂ ਨੂੰ ਨੀਹਾਂ ਚੁਣਿਆ ਜਾ ਰਿਹਾ ਸੀ, ਸੋ ਅਸੀਂ ਸਿੱਖ ਮੁਸਲਿਮ ਦੋਸਤੀ ਨੂੰ ਦੂਰ ਨਹੀਂ ਕਰ ਸਕਦੇ। ਸੋ ਇਹ ਪਾਕਿਸਤਾਨ ਦੀ ਸਰਕਾਰ ਦਾ, ਮੈਂ ਜਨਾਬ ਮੀਆਂ ਨਵਾਜ਼ ਸ਼ਰੀਫ ਸਾਹਿਬ ਦਾ, ਸ਼ਹਿਬਾਜ਼ ਸ਼ਰੀਫ ਸਾਹਿਬ ਦਾ, ਪਾਕਿਸਤਾਨ ਦੀ ਸਾਰੀ ਸਰਕਾਰ ਦਾ, ਸਰਕਾਰ ਕੋਈ ਵੀ ਹੋਵੇ, ਇਹ ਰਿਆਸਤ ਦੀ ਪਾਲਿਸੀ ਹੈ, ਇਹ ਪਾਕਿਸਤਾਨ ਦੀ ਰਿਆਸਤ ਦੀ ਪਾਲਿਸੀ ਹੈ ਕਿ ਪਾਕਿਸਤਾਨ 'ਚ ਵਸਣ ਵਾਲੀਆਂ ਘੱਟ ਗਿਣਤੀਆਂ ਨੂੰ ਤੁਸੀਂ ਮਾਣ ਸਨਮਾਨ ਦੇਣਾ ਹੈ। ਔਰ 2013 ਦੇ ਵਿੱਚ ਪਹਿਲੀ ਦਫਾ ਜੋ ਸਿੱਖ ਨੁਮਾਇੰਦਗੀ ਪਾਰਲੀਮੈਂਟ 'ਚ ਆਈ ਤੇ ਉਹਦੇ ਪਿੱਛੇ ਮਕਸਦ ਇੱਕੋ ਸੀ ਕਿ ਸਿੱਖ ਨੁਮਾਇੰਦਗੀ 1947 ਤੋਂ ਲੈ ਕੇ 2013 ਤੱਕ ਦੂਰ ਰਹੀ। ਸੋ ਉਸੇ ਵਕਤ ਪਾਕਿਸਤਾਨ ਦੁਨੀਆ ਦਾ ਪਹਿਲਾ ਮੁਲਕ ਬਣਿਆ ਜਿੱਥੇ ਸਿੱਖ ਮੈਰਿਜ ਐਕਟ ਲਾਗੂ ਹੋਇਆ। ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਤੁਸੀਂ ਇਹ ਗੱਲ ਨਾ ਕਰੋ, ਬਟ ਕੀ ਕਰੀਏ ਜਦ ਇੰਡੀਅਨ ਕਨਸਟੀਟਿਊਸ਼ਨ ਆਪ ਕਹਿੰਦਾ, ਉਹਦੀ ਧਾਰਾ 26B ਕਹਿੰਦੀ ਹੈ ਕਿ ਇੰਡੀਆ 'ਚ ਵਸਣ ਵਾਲਾ ਸਿੱਖ ਦੀ ਪਹਿਚਾਣ ਹੋਇਆ ਕਿਉਂਕਿ ਸੱਤਾਰੀ ਹਿੰਦੂ ਹੈ। ਇੰਡੀਆ 'ਚ ਵਸਣ ਵਾਲੇ ਸਿੱਖ ਨੂੰ ਜਦੋਂ ਉੱਥੋਂ ਦਾ ਕਨਸਟੀਟਿਊਸ਼ਨ ਰਾਈਟ ਨਹੀਂ ਦਿੰਦਾ ਆਪਣਾ ਸਿੱਖ ਮੈਰਿਜ ਐਕਟ ਹੋਣ ਦਾ, ਤੇ ਪਾਕਿਸਤਾਨ ਦੀ ਪੰਜਾਬ ਅਸੈਂਬਲੀ ਜਦੋਂ ਅਸੀਂ ਸਿੱਖ ਮੈਰਿਜ ਐਕਟ ਲੈ ਕੇ ਜਾਂਦੇ ਹਾਂ ਤਾਂ ਉਹਨੂੰ ਯੂਨੈਨਿਮਸਲੀ ਉਹਨੂੰ ਆਪੋਜੀਸ਼ਨ ਵੀ, ਉਹਨੂੰ ਟ੍ਰੇਨੀ ਬੈਂਚਸ ਵੀ ਪਾਸ ਕਰ ਦੇਣ ਔਰ ਖੜੇ ਹੋ ਕੇ ਸਿੱਖ ਕੌਮ ਨੂੰ ਵਧਾਈ ਦਿੰਦੇ ਔਰ ਪਾਕਿਸਤਾਨ ਦੁਨੀਆ ਦਾ ਪਹਿਲਾ ਮੁਲਕ ਬਣਿਆ। ਇਹ ਪਿਆਰ ਹੈ ਪਾਕਿਸਤਾਨ ਦੇ ਵਿੱਚ ਸਿੱਖਾਂ ਦਾ। ਸੋ ਮੈਂ ਇੱਥੇ ਸ਼ੇਰਾ ਮਨਸਬ ਸਾਹਿਬਾ ਜੋ ਇਸ ਧਰਤੀ ਦੀ ਵਸਨੀਕ ਨੇ, ਇਸ ਧਰਤੀ ਦੀ ਸਪੁੱਤਰੀ ਨੇ, ਉਹ ਵੀ ਮੌਜੂਦ ਹਨ। ਇੱਥੇ ਡੀਪੀਓ ਸਾਹਿਬ ਵੀ ਮੌਜੂਦ ਹਨ, ਡੀਸੀਓ ਸਾਹਿਬ ਵੀ ਮੌਜੂਦ ਹਨ, ਮੀਡੀਆ ਦੇ ਨੁਮਾਇੰਦੇ ਸਾਰੇ ਮੌਜੂਦ ਹਨ, ਬਾਕੀ ਸਾਡੇ ਲਾਅ ਇਨਫੋਰਸਮੈਂਟ ਏਜੰਸੀ ਸਾਰੀਆਂ ਮੌਜੂਦ ਹਨ। ਨਨਕਾਣਾ ਸਾਹਿਬ ਦੀਆਂ ਜਿਹੜੀਆਂ ਪ੍ਰੋਮੀਨੈਂਟ ਪਰਸਨੈਲਿਟੀਜ਼ ਨੇ ਉਹ ਮੌਜੂਦ ਨੇ। ਸਾਡੇ ਸ਼ਬੀਰ ਉਸਮਾਨੀ ਸਾਹਿਬ ਜਿਹੜੇ ਕੋਆਰਡੀਨੇਟਰ ਨੇ ਵਜ਼ੀਰ ਆਜ਼ਮ ਪਾਕਿਸਤਾਨ ਦੇ, ਉਹ ਵੀ ਉਚੇਚੇ ਤੌਰ ਤੇ ਸਾਡੇ ਕੋਲ ਆਏ। ਇਸ ਦੇ ਨਾਲ ਨਾਲ ਪੰਜਾਬ ਅਸੈਂਬਲੀ 'ਚ ਮੇਰੇ ਕੋਲੀਗ ਖਾਸ ਤੌਰ ਤੇ ਲਾਹੌਰੋਂ ਅੱਜ ਅਖਤਰ ਅਲੀ ਬਾਦਸ਼ਾਹ ਸਾਹਿਬ ਸਾਡੇ ਨਾਲ ਆਏ ਨੇ ਇਸ ਦਿਹਾੜੇ ਨੂੰ ਮਨਾਉਣ ਵਾਸਤੇ। ਜਿੰਨੀਆਂ ਸੰਗਤਾਂ ਆਈਆਂ ਤੁਹਾਡੇ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਸਾਧ ਸੰਗਤ ਜੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਜਾਣ ਲੱਗੇ ਸਾਡਾ ਪਾਕਿਸਤਾਨ ਤੋਂ ਜਿਸ ਟਾਈਮ ਜਾਓ ਸਾਡਾ ਮੁਹੱਬਤ ਦਾ ਤੇ ਪਿਆਰ ਦਾ ਪੈਗਾਮ ਲੈ ਕੇ ਜਾਓ। ਇਹ ਪੈਗਾਮ ਦਿਓ ਕਿ ਪਾਕਿਸਤਾਨ 'ਚ ਵਸਣ ਵਾਲੇ ਪਾਕਿਸਤਾਨੀ ਬਾਹਾਂ ਖੋਲ ਕੇ ਤੁਹਾਡੇ ਅੱਖਾਂ ਤੁਹਾਨੂੰ ਉਡੀਕ ਰਹੀਆਂ ਨੇ ਕਿ ਤੁਸੀਂ ਆਓ ਪਾਕਿਸਤਾਨ 'ਚ ਆਪਣੇ ਗੁਰਧਾਮ ਦੇ ਦਰਸ਼ਨ ਦਿਦਾਰੇ ਕਰੋ। ਔਰ ਜਨਾਬ ਐਸਨ ਇਕਬਾਲ ਸਾਹਿਬ, ਮੈਂ ਜਨਾਬ ਨੂੰ ਇੱਕ ਬੇਨਤੀ ਕਰਾਂਗਾ ਤੇ ਬੜੀ ਗੱਲ ਨੂੰ ਸਮੇਟਾਂਗਾ ਕਿ ਜਿਸ ਤਰ੍ਹਾਂ ਮੈਂ ਪਹਿਲੇ ਗੱਲ ਕੀਤੀ ਪਾਕਿਸਤਾਨ ਦਾ ਤੇ ਸਿੱਖ ਦਾ ਇੱਕ ਗੂੜਾ ਸੰਬੰਧ ਹੈ। ਸੋ ਪਾਕਿਸਤਾਨ 'ਚ ਸਾਡਾ ਬਹੁਤ ਸਾਰਾ ਰਿਚ ਹੈਰੀਟੇਜ ਹੈ, ਸਾਡਾ ਵਿਰਸਾ ਹੈ।
ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਸਰਕਾਰੀ ਤੌਰ ਤੇ ਸਾਡੇ ਚੇਅਰਮੈਨ ਸਾਹਿਬ ਤੇ ਉਚੇਚੇ ਤੌਰ ਤੇ ਲੱਗੇ ਨੇ, ਕੰਮ ਕਰ ਰਹੇ ਨੇ ਤੇ ਬਹੁਤ ਸਾਰੀਆਂ ਆਪਣੀਆਂ ਨਵੀਆਂ ਅਮੈਂਡਮੈਂਟਸ ਲੈ ਕੇ ਨਵੀਂ ਇਹਨਾਂ ਨੂੰ ਇੰਪਰੂਵਮੈਂਟਸ ਲੈ ਕੇ ਆਏ ਨੇ ਕਿ ਕਿਸ ਤਰੀਕੇ ਨਾਲ ਇਹ ਵੈਕੂ ਟਰਸਟ ਪ੍ਰਾਪਰਟੀ ਬੋਰਡ ਨੂੰ ਟੋਟਲੀ ਐਕਸਚੇਂਜ ਕੀਤਾ ਜਾਏ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਾਵਰ ਕੀਤਾ ਜਾਏ। ਸਾਡੇ ਪ੍ਰਧਾਨ ਸਾਹਿਬ ਡਾਕਟਰ ਮਹਿਪਾਲ ਸਾਹਿਬ ਸਾਰੇ ਮੌਜੂਦ ਨੇ, ਸਰਦਾਰ ਤਾਰਾ ਸਿੰਘ ਜੀ, ਸਰਦਾਰ ਭੇਜ ਸਿੰਘ ਜੀ ਸਿੰਧ ਤੋਂ ਆਏ ਨੇ, ਸਭ ਇੱਥੇ ਮੌਜੂਦ ਨੇ, ਸਾਡੇ ਸੁਰਜੀਤ ਸਿੰਘ ਜੀ ਨਨਕਾਣਾ ਸਭ ਤੋਂ ਮੌਜੂਦ ਨੇ। ਸੋ ਮੇਰੀ ਇੱਕ ਬੇਨਤੀ ਹੋਏਗੀ ਸਰ ਕਿ ਸਿੱਖ ਕੌਮ ਦੇ ਵਿਰਸੇ ਨੂੰ ਉਹਦੀ ਕੰਜ਼ਰਵੇਸ਼ਨ ਵਾਸਤੇ, ਪ੍ਰੀਜ਼ਰਵੇਸ਼ਨ ਵਾਸਤੇ ਬਾਕਾਇਦਾ ਤੌਰ ਤੇ ਕੰਮ ਕੀਤਾ ਜਾਏ, ਕਿਉਂਕਿ ਪਾਕਿਸਤਾਨ ਦੇ ਵਿੱਚ ਖੁਸ਼ਕਿਸਮਤੀ ਦੇ ਨਾਲ ਸਿੱਖ ਵਿਰਸਾ ਮਹਿਫੂਜ਼ ਹੈ। ਪਾਕਿਸਤਾਨ ਦੀ ਆਵਾਮ ਨੇ, ਪਾਕਿਸਤਾਨ ਦੀ ਸਰਕਾਰ ਨੇ ਸਿੱਖ ਵਿਰਸੇ ਨੂੰ ਮਹਿਫੂਜ਼ ਰੱਖਿਆ। ਅੱਜ ਵੀ ਸਾਡੇ ਉਹ ਸਥਾਨ ਜਿਹੜੇ ਪੁਰਾਣੇ ਬਣੇ ਹੋਏ ਸਨ, ਕਿਸੇ ਸਥਾਨ ਨੂੰ ਅਸੀਂ ਢਾਹ ਢੇਰੀ ਨਹੀਂ ਕੀਤਾ, ਕਿਸੇ ਸਥਾਨ ਦੇ ਉੱਪਰ ਅਸੀਂ ਟਾਇਲਾਂ ਨਹੀਂ ਲਾਤੀਆਂ। ਸਾਰੇ ਸਥਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਦੀ ਜਿਸ ਟਾਈਮ ਉਸਾਰੀ ਕੀਤੀ ਜਾ ਰਹੀ ਸੀ, ਐਸਐਨ ਇਕਬਾਲ ਸਾਹਿਬ ਤੁਸੀਂ ਉਸ ਧਰਤੀ ਦੇ ਸਪੁੱਤਰ ਹੋ, ਤੁਸੀਂ ਕਰਤਾਰਪੁਰ ਸਾਹਿਬ ਵਾਸਤੇ ਤੁਹਾਡੀ ਕੰਟਰੀਬਿਊਸ਼ਨ, ਤੁਹਾਡੀ ਖਿਦਮਤ ਨੂੰ ਕੋਈ ਭੁਲਾ ਨਹੀਂ ਸਕਦਾ। ਸੋ ਉਸ ਵਕਤ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਸ ਵਕਤ ਦੀ ਇੰਤਜ਼ਾਮੀਆ ਨੇ, ਉਸ ਵਕਤ ਦੀ ਸਰਕਾਰ ਨੇ, ਸਭ ਨੇ ਮਿਲ ਕੇ ਫੈਸਲਾ ਕੀਤਾ ਕਿ ਅਸੀਂ ਕਰਤਾਰਪੁਰ ਸਾਹਿਬ ਦੇ ਗੁਰਦੁਆਰੇ ਨੂੰ ਹੱਥ ਨਹੀਂ ਲਾਵਾਂਗੇ। ਔਰ ਅੱਜ ਵੀ ਗੁਰਦੁਆਰਾ ਕਰਤਾਰਪੁਰ ਸਾਹਿਬ ਜੋ 1921 ਤੋਂ ਲੈ ਕੇ 1929 ਚ ਮਹਾਰਾਜਾ ਪਟਿਆਲਾ ਨੇ ਬਣਾਇਆ ਸੀ, ਅੱਜ ਵੀ ਉਸੇ ਤਰ੍ਹਾਂ ਖੜਾ, ਉਹਨੂੰ ਵੀ ਕਿਸੇ ਨੇ ਨਹੀਂ ਛੇੜਿਆ। ਸੋ ਮੇਰੀ ਬੇਨਤੀ ਹੋਏਗੀ ਕਿ ਸਾਡੇ ਸਿੱਖ ਹੈਰੀਟੇਜ ਵਾਸਤੇ ਉਹਦੀ ਕੰਜ਼ਰਵੇਸ਼ਨ ਵਾਸਤੇ ਕੰਮ ਕੀਤਾ ਜਾਏ, ਔਰ ਜਿੱਥੇ ਜਿੱਥੇ ਅਸਥਾਨ ਨੇ ਉਹਨਾਂ ਦੀ ਕੰਜ਼ਰਵੇਸ਼ਨ ਤੇ ਕੰਮ ਕੀਤਾ ਜਾਏ। ਮੈਂ ਇੱਕ ਵਾਰ ਫੇਰ ਸਾਰੀ ਸਾਧ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਵਿਰਸੇ ਨੂੰ ਸੰਭਾਲੋ, ਆਪਣੀ ਯੂਥ, ਕਿਉਂਕਿ ਤੁਹਾਡੀ ਯੂਥ ਨੂੰ ਪਾਕਿਸਤਾਨ ਦੇ ਬਾਰੇ ਮਤਨਫਰ ਕੀਤਾ ਜਾਂਦਾ ਹੈ ਕਿ ਪਾਕਿਸਤਾਨ ਜਾਓਗੇ ਵੀਜ਼ਾ ਲੱਗ ਜਾਏਗਾ ਤਾਂ ਯੂਕੇ ਨਹੀਂ ਜਾ ਸਕੋਗੇ। ਇਹ ਮਨਫੀ ਪ੍ਰੋਪੇਗੈਂਡਾ ਹੈ। ਜੋ ਪਾਕਿਸਤਾਨ ਦੇ ਦਰਸ਼ਨ ਕਰਕੇ ਬਹੁਤ ਸਾਰੀਆਂ ਸੰਗਤਾਂ ਜੋ ਜਾਂਦੀਆਂ ਤੇ ਫੋਨ ਕਰਕੇ ਕਹਿੰਦੀਆਂ ਹੁਣ ਤੇ ਮੇਰਾ ਯੂਕੇ ਦਾ ਵੀ ਵੀਜ਼ਾ ਲੱਗ ਗਿਆ ਤੇ ਮੇਰਾ ਅਮਰੀਕਾ ਦਾ ਵੀਜ਼ਾ ਲੱਗ ਗਿਆ। ਸੋ ਆਪਣੀ ਯੂਥ ਨੂੰ, ਆਉਣ ਵਾਲੀ ਨਸਲ ਨੂੰ, ਖਾਸ ਕਰ ਜਿਹੜਾ ਸਾਡਾ ਸਿੱਖ ਡਾਇਸਪੋਰਾ ਸੁਣ ਰਿਹਾ ਹੈ, ਅਵਤਾਰ ਸਿੰਘ ਜੀ ਸਿੰਘੇੜਾ ਸਾਹਿਬ ਬੈਠੇ ਨੇ, ਭਾਈ ਜੋਗਾ ਸਿੰਘ ਜੀ ਬੈਠੇ ਨੇ, ਬਾਕੀ ਸਾਡੇ ਵੱਖ-ਵੱਖ ਸਥਾਨਾਂ ਤੋਂ ਜਿਹੜੇ ਸੰਗਤਾਂ ਆਈਆਂ ਨੇ, ਮੈਂ ਬੇਨਤੀ ਕਰਾਂਗਾ ਕਿ ਜਿਸ ਟਾਈਮ ਪਾਕਿਸਤਾਨ ਤੋਂ ਵਾਪਸ ਜਾਂਦੇ ਹੋ ਤੇ ਆਪਣੀ ਯੂਥ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪਾਕਿਸਤਾਨ ਦੇ ਨਾਲ ਜੋੜੋ, ਪਾਕਿਸਤਾਨ ਦੇ ਵਿਰਸੇ ਨਾਲ ਜੋੜੋ, ਪਾਕਿਸਤਾਨ ਦੇ ਸਿੱਖ ਵਿਰਸੇ ਨਾਲ ਜੋੜੋ। ਮੈਂ ਗੱਲਬਾਤ ਕਰਦਿਆਂ ਕਿਸੇ ਦੀ ਦਿਲ ਅਜ਼ਾਰੀ ਹੋਈ ਹੋਵੇ ਤੇ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बहुत ही धन्यवाद सरदार रमेश सिंह जी अरोड़ा, MP हैं पंजाब असैम्बली दे, जिन्होंने आपकी दिल दियां गल्लां आप सारिਆਂ ਨਾਲ ਸਾਂਝੀਆਂ ਕੀਤੀਆਂ। प्यारी साजनवाजी साध संगत जीओ, जिथे आप सारी इवेंट की गल करते हैं उत्थे मैं धन्यवाद करांगा इत्थे दे खास तौर पर समूह ग्रंथी साहबाना का भी, समूह सेवादारां का भी, केयरटेकर साहबाना का भी, और साडे स्पैशली तौर पर सिक्योरिटी वालियां दा, और जिहड़े साडे इत्थे यंग जनरेशन जिन्होंने बहुत सारिया सेवावां कीतियां उन्हां दा धन्यवाद करदे होया हुण मैं जिस व्यक्ति नूं उचेचे तौर पर स्टेज ते बुलाउण दी कोशिश करांगा, मैं समझदा हाँ कि इन्हां दी बहुत सारिया सेवावां ते तुहाडे आउण वास्ते दिन रात मेहनत, जिथे भावें वो वाघा तो लैके ते तुहानूं वाघा तक छड्डण तक की गल आवे, या अकोमोडेशन तो लैके लंगर के प्रबंध तक की गल आवे, या गुरधामां की सेवा संभाल की गल आवे, ये दिन रात ऐसा किया कि आपां सारिआं नूं अपनी गल वखरी दे विच लैके ते इन्हां नूं श्रद्धांजलि दे फुल और फिर नालों नाल उन्हां नूं जी आयां नूं आख सकीए। सो मेरा भाव साडे प्रधान पाकिस्तान सिख गुरुद्वारा प्रबंधक कमेटी सरदार अमीर सिंह जी हैं। मैं बेनती करांगा प्रधान पाकिस्तान सिख गुरुद्वारा प्रबंधक कमेटी सरदार अमीर सिंह जी कि स्टेज पे आन अते अपने विचार संगतां नाल सांझे करें। सतगुरु नानक प्रगटिया मिट्टी तुंद जग चानन होवा, ज्यों कर सूरज निकलिया तारे छपे अंधेर पलोवा। सब तो पहला मैं समुचे सिख जगत नूं, दुनिया के कोने कोने विच वसन वाली गुरु नानक नाम लेवा संगतां नूं गुरु नानक पातशाह दे प्रकाश दिहाड़े दियां लखां वार ते करोड़ां वार वधाई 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 देना। बोले सोनिया। मैं धन्यवाद करदा जी साडे कोल विशेष तौर पे साडी खुशियां दे विच शामिल होने वास्ते अपने कीमती समा कढ़ के साडे कोल आए हैं जनाब हसन इकबाल साहब वजीर बराए मनसूबाबंदी, जनाब सईद हबीब रहमान गिलानी साहब चेयरमैन ऑफ वैकू ट्रस्ट प्रॉपर्टी बोर्ड, राणा शाह सलीम साहब एडिशनल सेक्रेटरी श्राइन,
शदरा मंसूर साहिबान सबका MNA, रमेश सिंह अरोड़ा मैंबर पंजाब असैम्बली, प्रीत सिंह जी पार्टी लीडर श्रोमणी गुरुद्वारा प्रबंधक कमेटी, मनजीत सिंह विर्क दिल्ली कमेटी, सुचा सिंह मरदाना सेवा सोसाइटी, बाबा जगतार सिंह जी, बाबा गुरमीत सिंह जी कार सेवा तरन तारण वाले, शमशेर सिंह जी कश्मीरी सिख संगत, अवतार सिंह जी संगेड़ा यूके तो, जोगा सिंह यूके तो, जिन्हें भी देशों विदेशों तो, अमरीका तो, कनेडा तो, सिंध तो, केपी तो, बलोचिस्तान तो, जिथे भी जिन्नियां भी संगतां साडे कोल पहुंचियां हन, साडे साहब खोखर साहब जिहड़े दिन रात मेहनत कर रहे हैं, होर भी विशेष तौर पर जिन्हें भी साडे कोल इत्थे साडे कोल पहुंचे हैं, असीं उन्हां नूं जी रखते हैं। DPO DCO साहब सरदार सुरजीत सिंह कंवल जी, गोपाल सिंह जी चावला, साई मियां मीर दी गद्दी नशीन साई अली रजा कादरी साहब, साबका प्रधान तारा सिंह जी, महेश सिंह जी, तमाम मीडिया, साडे केयर टेकर, साडे सिक्योरिटी, जिन्हें भी साडे डिपार्टमेंट ने, पुलिस, हेल्थ, सारे का मैं तहे दिल तो शुक्रगुजार हाँ। मेरे तो पहले मेरे बहुत सारे बुलारिया ने जिथे गुरु नानक पातशाह के प्रकाश दिहाड़ी की गल की, उथे असी ये अपना फर्ज समझते हैं कि इस प्रकाश दिहाड़े को मनाने वास्ते इतने वड्डे पद्धर ते अरेंजमेंट्स करना, उहदे जिन्ना लोगों का योगदान है, जिन्हों का हाथ है, उन्हों का जिक्र करना बहुत जरूरी है। गवर्नमेंट ऑफ पाकिस्तान और साढ़े जिले इदारे ने खासकर गुरुद्वारियां की शराइन के हवाले नाल अवैक्यू ट्रस्ट प्रॉपर्टी बोर्ड के चेयरमैन साहब हबीबुर रहमान गिलानी साहब तशरीफ फरमा ने थे, राणा शाहिद साहब जिन्हों ने दिन रात एक करके इस गुलदस्ते को सजाया है। दुनिया के कोने कोने तो आने वाली संगतां वास्ते ये इंतजाम किए गए हैं। साढ़े हमेशा संगतां नूं अगर किसी चीज़ की तकलीफ होती है, वो होती है रिहाइश की, लेकिन मैं बड़े मान नाल कहना कि इस दफा साढ़े चेयरमैन साहब और राणा साहब ने रिहाइश का ऐसा प्रबंध किया, एक आला किस्म इंटरनेशनल म्यार की मार्कियां लगाइया कि हर बंदे नूं बिस्तर, ब्लैंकेट, हर चीज़ प्रोवाइड उन्होंने जगह के उत्ते हुई और बड़े आराम के तरीके दे नाल। इसी तरह सेहत वास्ते जगह जगह से साडे मैडिकल कैंप लगे हैं। मैं ये तुहानूं विश्वास दिवाना कि जो साडे राणा साहब का विजन है, चेयरमैन साहब का विजन है कि इत्थे किसी को कोई तकलीफ नहीं होनी चाहिए। जिहड़ा गुरु नानक घर आवे, कल राणा साहब इत्थे स्पीच कर रहे सन, रात स्पीच कर रहे सन कि ये सरकार के मेहमान नहीं है, गुरु नानक साहब के मेहमान ने, तो यह हकीकत है। जिन्नी साड़ी सरकार रमेश सिंह अरोड़ा साहब कह रहे सन, गोपाल सिंह जी चावला जी कि नौकरां की तरह तुहाडे वास्ते खड़े हैं, और ये कहते हैं कि असीं तुहाडे नौकर नहीं, असीं गुरु साहब के नौकर हैं, और सानू मान है अपने इस मुल्क के वसनीक होने ते। पाकिस्तान की सरकार ने हमेशा सिखां प्रति एक नरम गोशा रखिया। असी जदों कहते हैं कि असी माइनॉरिटीज हाँ, तो सानू ये लोग कहते हैं यार ये लफ्ज तुसी ना इस्तेमाल करें, माइनॉरिटीज तुसी नहीं हो, तुहानू बराबर दे राइट्स ने, जिथे साडे राइट्स ने, साडे हकूक ने, साडे फराइज ने, बराबर दे शहरी हैं। और मैं बड़े मान ना कहना, गुरु घर दे विच बैठ के गल करना कि मैं इस गल दे विच गलत नहीं है कि सानू इत्थे मुसलमान भाईचारे नालों वध अधिकार ने और उस तो वध शहरी है। उसकी जिंदा मिसाल मौजूदा सदी दे विच हसन इकबाल साहब तशरीफ फरमा ने मेरे नाल हुण जिक्र कर रहे सन कि करतारपुर साहब के लांघे वास्ते 2013 और 14 के दरमियान रमेश सिंह अरोड़ा के नाल असीं प्लान किया कि यह लांघा खोलना चाहिए, ये सिखां दा हक है। जिहड़े सिख दुरबीन राही उस करतारपुर साहब के दर्शन करते हैं, क्यों ना सिख इत्थे आके दर्शन करन, इन्हां दा बहुत बड़ा योगदान है। फिर वो एक दिन आया जदों साडी सरकार ने करतारपुर साहब लांघा सिखां वास्ते खोल दिता। मैं नहीं कहता कि हिंदुस्तान का कोई योगदान नहीं है, दोवां सरकारां दे तालमेल नाल खोलिया, पर यह लांघा खोलण तो बाद
ਉਸ ਨੂੰ ਸਿਆਸਤ ਦੇ ਪੇਟ ਚੜਾਇਆ ਜਾ ਰਿਹਾ ਹੈ। ਪਹਿਲੇ ਸਾਨੂੰ ਕਿਹਾ ਗਿਆ ਕਿ ਜੀ ਕਿੰਨੇ ਬੰਦੇ ਤੁਸੀਂ ਅਲਾਉ ਕਰੋਗੇ। ਅਸੀਂ ਕਿਹਾ ਕਿੰਨੇ ਸ਼ਰਧਾਲੂ ਆ ਸਕਦੇ ਹਨ। ਉਹਨਾਂ ਨੇ ਕਿਹਾ ਜੀ 2000। ਅਸੀਂ ਕਿਹਾ ਜੀ ਐਗਰੀ। ਫਿਰ ਉਹਨਾਂ ਨੇ ਕਿਹਾ ਜੀ ਨਹੀਂ ਵਧਾਓ ਇਹਨੂੰ। ਅਸੀਂ ਕਿਹਾ ਕਿੰਨਾ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਜੀ 5000। ਅਸੀਂ ਕਿਹਾ 5000 ਕਰ ਦਿਓ। ਸਾਡੀ ਸਰਕਾਰ ਨੂੰ ਸਾਨੂੰ ਕਿਹਾ ਕਿ ਜੀ ਤੁਸੀਂ ਜਦੋਂ ਇਵੈਂਟ ਹੋਵੇ ਤੇ ਤੁਸੀਂ ਜਿੰਨੇ ਮਰਜ਼ੀ ਬੰਦੇ ਆ ਜਾਓ। ਫਿਰ ਮੈਂ ਹਮੇਸ਼ਾ अपनी हुकूमत तो 2 मंगा रखदा और जिहड़े हिंदुस्तान तो लोग आए हैं ये मेरी तुसी आवाज अपनी सरकार तक जरूर पहुंचानी है। मैं हमेशा अपनी हुकूमत को कहना कि देखो तुसी एडा बड़ा दिल करके जे करतारपुर साहिब दा लांघा खोल दिता है तो पासपोर्ट की शर्त खत्म करो, ये $20 खत्म करो। यदि मैं जिंदा मिसाल उन्होंने कहा पासपोर्ट की शर्त साडे वालों नहीं है। यदि एक जिंदा मिसाल तुहानूं देना, मैं 1-2 दफा पहले भी कोट किया। सिंह साहब ज्ञानी हरप्रीत सिंह जी जथेदार श्री अकाल तख्त साहब गुरु नानक देव जी की ज्योति जोत गुरपुरब ते साडे कोल आए तो पासपोर्ट दमदमा साहब कोल आए तो मैं कहा सिंह साहब ये तुहाडा अपना मुल्क है, तुसीं आ जाओ पासपोर्ट तो बगैर। तो सिंह साहब ने कहा जी नहीं ये 2 मुल्कों की शर्त है, पासपोर्ट तो बगैर किवें हो सकता है। मैं कहा जी मैं अपनी सरकार नाल गल करना, ये राणा साहब गवाह ने, असी विदिन 10 मिनट्स अरोड़ा साहब की इलम दे विच गल है, असी 10 मिनट्स के दौरान अपनी सरकार को अंगेज किया। उन्होंने कहा जी सिंह साहब भी आन जिहड़ा मर्जी आए बगैर पासपोर्ट के, साडे वालों शर्त है ही नहीं। मैं सिंह साहब को कहा कि सिंह साहब जी मेरी सरकार कह रही आ जाओ। सिंह साहब ने कहा कि जी मैं पूछ लवा। उन्होंने कहा जी तुसीं नहीं जा सकते, कोई होर बंदा जाना तो कोई गल नहीं सी, जे तुसीं चले गए इसका मतलब है दोष साडा तुहाडा नहीं है तो असीं तुहानूं नहीं जाण दे सकते। मैं अपनी सरकार को हमेशा ये मंग रखना कि करतारपुर साहब का कॉरीडोर अमन मुहब्बत और शांति का रास्ता है, जिथे गुरु नानक पातशाह ने किरत करो नाम जपो वंड के छको जिहड़े आदेश ने, अगर उहदे ते असीं अमर पैदा होवांगे, असीं उहदे ते अमल करांगे तो ये एक अमन का रास्ता है। लेकिन बदकिस्मती दे नाल कॉरीडोर दे ते 200 250 300 तो वध संगत नहीं आ रही, क्योंकि हिंदुस्तान के इन्ने सख्त शरायत ने जिहड़े हिंदुस्तान तो लोग आए ने वो इस तकलीफ चो गुजर रहे हैं। ऑनलाइन फॉर्म ऐसा बना देता कि बेटा रह गया, मां चली गई, कोई फैमिली का मैंबर रह गया। सो इसनों आसान बनाया जाए। मैं जदों भी सरकार नाल कोई गल की है, साडी सरकार ने प्रायोरिटी दे उत्ते मनी है। 2 साल पहले जदों नवंबर दे विच संगतां आईयां ते बसां दे विच बड़ी तकलीफ हुई ते साडे चेयरमैन साहब रेलवे दे भी मिनिस्टर चेयरमैन रहे ने, तो असीं इन्हां नूं गुजारिश की, मैं ते राणा साहब ने, कि सर अगर हिंदुस्तान ट्रेनां नहीं लैंदा साडियां जिहड़े 3 साल तो पाकिस्तान के रेलवे ट्रेनां जिसको जो किसी वक्त अटारी तक जांदियां सन और संगतां नूं लैके इधर आंदियां सन, मैं कहा सर अगर वो नहीं लैंदियां असीं अपने कौम वास्ते पंथ वास्ते कुछ कर सकते हैं, तुसीं साडियां ट्रेनां दी अप्रूवल कराओ। इन्हां दी मुहब्बत और इन्हां दी मेहरबानी करके असीं विसाखी तो बाद ट्रेनां लै रहे हैं। जिहड़ी संगत जीसी तो आई है उन्होंने तकलीफ भी हुई है और उन्होंने वाघा शिफ्ट कर रहे हैं। वो तकलीफ क्यों हुई है? अगर हिंदुस्तान की सरकार वो ट्रेनां लैंदी तो असीं ट्रेनां च बिठा के तुहानूं कस्टम इमिग्रेशन करांदे, तुहानूं सीधे लैके आंदे। वो तकलीफ का कारण ही हिंदुस्तान की सरकार है। असीं कहने हैं कि दोवां सरकारां दे ताल्लुकात जिवें मर्जी होण, पर देखो पाकिस्तान और सऊदी अरब के ताल्लुकात जिस तरह मर्जी होण, पर जदों हज उमरा होवे ना वो चीज़ां इन्हां तो बालातर हो जांदियां। हिंदुस्तान पाकिस्तान के ताल्लुकात अच्छे होण इहदे असीं हामी हैं, क्योंकि दोवां देशां के ताल्लुकात अच्छे होने चाहिए हैं। पर उहदा खमियाजा सिखां नूं जिवें 47 दे विच भुगतना पिया, सानूं उहदा बली दा बकरा नहीं बनना चाहिए। इत्थे साडे गुरधाम ने, साडे गुरधाम खुले होने चाहिए ने और खुले दर्शन दीदारे होने चाहिए ने। असीं इकबाल साहब मैं एक तुहाडे अगे बेनती करांगा, साडे इंडिया दे नाल लैटरल प्रोटोकॉल जिहड़े ने वो 4 ने। सो मैं अपनी सरकार को पहले भी एक लैटर लिखिया, कृपा करके इसनूं तुसीं जिहड़ा सद दे उत्ते असीं तुहानूं लैटर पहले भी लिखिया सी कि इसनूं कराओ। तो मैं
ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਹਨ, ਤੁਹਾਡੇ ਰਹਿਣ ਦੇ ਵਿੱਚ, ਤੁਹਾਡੇ ਸਫ਼ਰ ਦੇ ਵਿੱਚ ਜੇ ਕੋਈ ਗਲਤੀ ਹੋ ਗਈ ਹੋਵੇ ਸੋ ਮੈਂ ਖਿਮਾ ਦਾ ਜਾਚਕ ਹਾਂ। ਸਾਡੇ ਇਹ ਪੂਰੀ ਟੀਮ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿਨ ਰਾਤ ਇੱਕ ਕਰਕੇ ਰਾਣਾ ਸ਼ਾਹ ਸਲੀਮ ਸਾਹਿਬ ਸਾਹਿਬ ਦਿਨ ਰਾਤ 2-2 3 ਵਜੇ ਤੱਕ ਤੁਹਾਡੀ ਸੇਵਾ ਵਾਸਤੇ ਇੱਥੇ ਕਰ ਰਹੇ ਹਨ ਤੇ ਮੈਂ ਸਾਰਿਆਂ ਦਾ ਮਸ਼ਕੂਰ ਹਾਂ। ਚੇਅਰਮੈਨ ਸਾਹਿਬ ਦਾ ਮੈਂ ਜ਼ਿਕਰ ਕਰਾਂਗਾ, ਇਹ ਸਾਡੇ ਮੁਜਾਹਿਦ ਬੰਦੇ ਹਨ ਔਰ ਸਾਡੇ ਗੁਰਧਾਮਾਂ ਵਾਸਤੇ ਬੜਾ ਕੁਝ ਕਰ ਰਹੇ ਹਨ। ਤੇ ਮੈਂ ਇੱਕ ਦਿਨ ਇਹਨਾਂ ਨੂੰ ਕਿਹਾ ਕਿ ਸਰ ਤੁਸੀਂ ਕਦੋਂ ਤਸ਼ਰੀਫ ਲਿਆਓਗੇ? ਤੇ ਕਹਿੰਦਾ ਤੁਹਾਨੂੰ ਮੈਂ ਜਿਹੜਾ ਬੰਦਾ ਦਿੱਤਾ ਹੈ ਨਾ ਮੁਜਾਹਿਦ, ਉਹੀ ਬੜਾ ਹੈ। ਰਾਣਾ ਸ਼ਾਹ ਸਲੀਮ ਦੇ ਬਾਰੇ ਕਹਿ ਰਹੇ ਸਨ, ਜਿਨ੍ਹਾਂ ਨੇ ਹਕੀਕਤ ਜਾਣੋ। ਅੱਜ ਕਿਉਂਕਿ ਸਮਾਂ ਘੱਟ ਹੈ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ, ਉਹ ਮੈਂ ਦਸਤਾਰ ਤੇ ਕੇਸ ਨਹੀਂ ਰੱਖੇ, ਬਾਕੀ ਸਾਡੇ ਨਾਲੋਂ ਵੱਧ ਨੇ। ਸੋ ਮੈਂ ਆਪ ਜੀ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਸ ਨੀਅਤ ਦੇ ਨਾਲ, ਜਿਸ ਖਲੂਸ ਦੇ ਨਾਲ ਤੁਸੀਂ ਸਾਡੀ ਪੰਥ ਦੀ ਸੇਵਾ ਕੀਤੀ ਹੈ, ਇਹ ਤੁਸੀਂ ਵਧਾਈ ਦੇ ਪਾਤਰ ਹੋ। ਐਸਨ ਇਕਬਾਲ ਸਾਹਿਬ, ਮੇਰੀ ਇੱਕ ਹੋਰ ਗੁਜ਼ਾਰਿਸ਼ ਹੈ ਕਿ ਜਿਹੜੀ ਸੰਗਤ ਡਾਇਸਪੋਰਾ ਆਉਂਦੀ ਹੈ ਜਾਂ ਲਾਹੌਰ ਤੋਂ ਕਰਤਾਰਪੁਰ ਸਾਹਿਬ ਜਾਂਦੀ ਹੈ, ਮੈਨੂੰ ਇਸ ਚੀਜ਼ ਦਾ ਇਲਮ ਹੈ ਕਿ ਤੁਸੀਂ ਉਹਦੇ ਤੇ ਕਿਉਂਕਿ ਕਰਤਾਰਪੁਰ ਸਾਹਿਬ ਦੇ ਵਸਨੀਕ ਹੋ, ਬੜਾ ਕੰਮ ਕੀਤਾ ਹੈ। ਅਗਰ ਲਾਹੌਰ ਤੋਂ ਕਰਤਾਰਪੁਰ ਸਾਹਿਬ ਮੋਟਰਵੇ ਨੂੰ ਕਨੈਕਟ ਕੀਤਾ ਜਾਏ ਔਰ ਨਨਕਾਣਾ ਸਾਹਿਬ ਤੋਂ ਲਾਹੌਰ ਆਲਰੇਡੀ ਮੋਟਰਵੇ ਹੈ, ਅਗਰ ਇਹ ਸਾਡੀ ਸੜਕ ਕਨੈਕਟ ਕੀਤੀ ਜਾਏ, ਸਾਡੀ ਖੁਆਇਸ਼ ਹੈ। ਇਹ ਸਾਡੇ ਅੜਿੱਕੇ ਅਸਲ ਆਂਦੀ ਹਿੰਦੁਸਤਾਨ ਦੀ ਸਰਕਾਰ ਹੈ। ਇਹ ਅੰਮ੍ਰਿਤਸਰ ਬੱਸ ਵੀ ਨਨਕਾਣਾ ਸਾਹਿਬ ਤੱਕ ਚੱਲ ਗਈ ਸੀ, ਤੁਹਾਨੂੰ ਯਾਦ ਹੈ, ਅੰਮ੍ਰਿਤਸਰ ਨਨਕਾਣਾ ਸਾਹਿਬ ਬੱਸ ਚੱਲਦੀ ਰਹੀ, ਦਿੱਲੀ ਨਨਕਾਣਾ ਸਾਹਿਬ ਬੱਸ ਚੱਲਦੀ ਰਹੀ ਹੈ। ਮੈਂ ਇਹ ਕਹਿਣਾ ਕਿ ਇਹ ਤੁਸੀਂ ਸਾਡੇ ਵਾਸਤੇ ਕਰੋ ਤੇ ਜਿਹੜੇ ਸਾਡੇ ਹਿੰਦੁਸਤਾਨ ਤੋਂ ਲੋਕ ਜਿਹੜੀ ਮੇਰੀ ਆਵਾਜ਼ ਸੁਣ ਰਹੇ ਹਨ, ਮਿਹਰਬਾਨੀ ਕਰਕੇ ਜਿਹੜਾ ਸਿੱਖ ਧਰਮ ਦੀ ਬੁਨਿਆਦੀ ਇੱਥੇ ਸਾਡਾ ਮੱਕਾ ਮਦੀਨਾ ਜਿਹੜਾ ਹੈ ਨਾ, ਇਸ ਨੂੰ ਸਿੱਖਾਂ ਨੂੰ ਨਾ ਰੋਕਿਆ ਜਾਵੇ। ਜਿਹੜਾ ਜਥਾ ਹੈ ਇਹਨਾਂ ਨੂੰ ਬੜਾ ਰੋਕਿਆ ਗਿਆ ਕਿ ਉੱਥੇ ਹਾਲਾਤ ਖਰਾਬ ਨੇ, ਤੁਸੀਂ ਨਾ ਜਾਓ। ਪਰ ਮੈਂ ਤੁਹਾਡੇ ਬਹਾਦਰੀ ਨੂੰ ਸਲੂਟ ਪੇਸ਼ ਕਰਦਾ ਕਿ ਤੁਸੀਂ ਸਭ ਕੁਝ ਹੋਣ ਦੇ ਬਾਵਜੂਦ, ਇਹਨਾਂ ਡਰਾ ਧਮਕਾਉਣ ਦੇ ਬਾਵਜੂਦ ਤੁਸੀਂ ਆ ਗਏ ਹੋ। ਤੁਹਾਨੂੰ ਦਿੱਕਤਾਂ ਹੋਈਆਂ ਹੋਣਗੀਆਂ। ਮੈਂ ਪੂਰੀ ਟੀਮ ਦੀ ਤਰਫੋਂ, ਵੈਕਿਊ ਟਰਸਟ ਪ੍ਰਾਪਰਟੀ ਪੂਰੀ ਟੀਮ ਦੇ ਕੇਅਰ ਟੇਕਰ ਦੀ ਤਰਫੋਂ, ਸਾਡੇ ਸਿਕਿਉਰਿਟੀ ਅਦਾਰਿਆਂ ਦੀ ਤਰਫੋਂ, ਅਗਰ ਕੋਈ ਸਾਡੇ ਕੋਲ ਤੁਹਾਡੇ ਰਹਿਣ ਸਹਿਣ ਦੇ ਵਿੱਚ, ਤੁਹਾਡੇ ਸਫ਼ਰ 'ਚ ਕੋਈ ਗਲਤੀਆਂ ਹੋਈਆਂ, ਸਾਡੀਆਂ ਗਲਤੀਆਂ ਸਾਡੀ ਝੋਲੀ 'ਚ ਪਾ ਕੇ ਜਾਇਓ। ਔਰ ਅਸੀਂ ਆਸ ਰੱਖਦੇ ਹਾਂ ਕਿ ਸਾਡੀ ਇਹ ਤੁਸੀਂ ਇਹ ਤੋਂ ਮਿੱਠੀਆਂ ਯਾਦਾਂ ਲੈ ਕੇ ਜਾਓ। ਪਾਕਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਅਮੀਰ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਆਪਣੀਆਂ ਵਿਚਾਰਾਂ ਆਪ ਸਾਰਿਆਂ ਨਾਲ ਸਾਂਝੀਆਂ ਕੀਤੀਆਂ। ਸਮਾਂ ਬਹੁਤ ਥੋੜਾ ਰਹਿ ਗਿਆ ਹੈ। ਆਪਾਂ ਸਾਰਿਆਂ ਨੇ ਨਗਰ ਕੀਰਤਨ ਦੇ ਰਾਹੀਂ ਗੁਰਧਾਮਾਂ ਦੇ ਦਰਸ਼ਨ ਵੀ ਕਰਨੇ ਹਨ। ਸੋ ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਮਾਣਯੋਗ ਜਿਨ੍ਹਾਂ ਦੀਆਂ ਸੇਵਾਵਾਂ ਦੇ ਹੇਠ ਛਾਇਆ ਆਪਾਂ ਸਾਰੇ ਇੱਥੇ ਇਕੱਤਰ ਹੋਏ, ਸਾਰੀਆਂ ਸਹੂਲਤਾਂ ਦੇ ਸਰਬਰਾਹੀ ਕਰਨ ਵਾਲੇ, ਸਾਨੂੰ ਰਸਤਾ ਦੇਣ ਵਾਲੇ ਸਾਡੇ ਚੇਅਰਮੈਨ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਜਨਾਬ ਸੈयद ਹਬੀਬੁਰ ਰਹਿਮਾਨ ਗਿਲਾਨੀ ਸਾਹਿਬ ਕਿ ਉਹ ਸਟੇਜ ਤੇ ਆਉਣ ਅਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਜਨਾਬ ਸੈयद ਹਬੀਬੁਰ ਰਹਿਮਾਨ ਗਿਲਾਨੀ ਸਾਹਿਬ, ਚੇਅਰਮੈਨ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ। बिस्मिल्लाहिर्रहमानिर्रहीम। मोहतरम जनाब एहसन इकबाल साहब, वफाकी वज़ीर प्लानिंग एंड डेवलपमेंट, जनाब रमेश सिंह अरोड़ा साहब, मैडम शिजरा मनसब अली साहब का MNA, अमीर सिंह साहब, ETPB दी सारी टीम, जनाब राना शाहिद सलीम साहब, सैफुल्ला डोगर साहब, साढ़े अमीर सिंह चेयरमैन PS GPC और साढ़े बाकी और बहुत सारे मेहमान, उस्मानी साहब साढ़े ਜਿਹੜੇ ਨੇ ਕੋਆਰਡੀਨੇਟਰ वज़ीर आज़म साहब ਦੇ, और इंडिया तो दुनिया भर तो और पाकिस्तान के मुख्तलिफ हिस्सों तो आने वाले साढ़े ਜਿਹੜੇ मेहमान ने, ਅਸੀਂ ਉਹਨਾਂ ਨੂੰ खुश आमदेद कहने हैं। ਇੱਥੇ बहुत कुछ किया गया कि ਅਸੀਂ ਤੁਹਾਡੀ सेवा वास्ते, ਅਸੀਂ ਤੁਹਾਡੀ खिदमत वास्ते साड़ी टीम ने दिन रात एक किया, जिहदे डिप्टी कमिश्नर साहब शामिल ने, जिहदे DPO साहब शामिल ने। मैं इन्हां दा जिक्र करांगा। इन्हां ने जिहड़े ने कम अज़ कम जिहड़ा है वो मेरा ख्याल है कि पिछले 1 महीने तो बहुत ज़्यादा जिहड़ी मेहनत की है। ये सारा असी इस वास्ते कर रहे हैं ताकि तुसी बाकी चीज़ां भुल जाओ और सिर्फ अपनी मज़हब दे,
ਆਪਣੀ ਇਬਾਦਤ ਦੇ ਆਪਣੇ ਤੁਸੀਂ ਅੱਛੇ ਵੇਲੇ ਦੇ ਉੱਤੇ ਤੁਸੀਂ ਆਪਣਾ ਫੋਕਸ ਕਰੋ, ਆਪਣਾ ਉਹਦੇ ਉੱਤੇ ਹੀ ਤੁਸੀਂ ਧਿਆਨ ਦਿਓ। ਇਹ ਬਾਕੀ ਸਾਰੇ ਕੰਮ ਸਾਡੇ ਤੇ ਛੱਡ ਦਿਓ। ਤੁਹਾਡੀ ਰਿਹਾਇਸ਼ ਦਾ, ਤੁਹਾਡੀ ਟਰਾਂਸਪੋਰਟ ਦਾ, ਤੁਹਾਡੇ ਸਿਹਤ ਦਾ, ਤੁਹਾਡੇ तमाम ਬਾਕੀ ਮਸਾਇਲ ਦਾ ਹੱਲ ਅਸੀਂ ਇਨਸ਼ਾਅੱਲਾ ਖੁਦ ਕਰਾਂਗੇ। ਔਰ ਮੈਂ ਇਹਨਾਂ ਨੂੰ ਅਮੀਰ ਸਿੰਘ ਨੂੰ ਵੀ ਔਰ ਸਾਰੇ ਦੋਸਤਾਂ ਨੂੰ ਮੈਂ ਕਹਿੰਦਾ ਕਿ ਜੀ ਤੁਸੀਂ ਮਾਈਨੋਰਿਟੀ ਦਾ ਲਫ਼ਜ਼ ਨਾ ਇਸਤੇਮਾਲ ਕਰਿਆ ਕਰੋ। ਤੁਸੀਂ ਮਾਈਨੋਰਿਟੀ ਨਹੀਂ ਹੋ, ਤੁਸੀਂ ਸਾਡੇ ਕੰਧੇ ਦੇ ਨਾਲ ਕੰਧਾ ਲਗਾ ਕੇ ਖੜੇ ਹੋ ਔਰ ਸਾਨੂੰ ਤੁਹਾਡੇ ਤੇ ਫਖਰ ਹੈ, ਤੁਹਾਡੇ ਉੱਤੇ ਮਾਣ ਹੈ। ਅਸੀਂ ਗਵਰਨਮੈਂਟ ਆਫ ਪਾਕਿਸਤਾਨ ਦੇ ਜਿਹੜੇ ਨੇ तमाम ਇਸ ਜਿਹੜੇ ਸਿੱਖਾਂ ਵਾਸਤੇ ਇਕਦਾਮਾਤ ਕੀਤੇ ਜਾ ਰਹੇ ਨੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸਾਨੂੰ ਜਿਹੜੀ ਹਦਾਇਤ ਨੇ ਜਨਾਬ ਵਜ਼ੀਰ ਆਜ਼ਮ ਸਾਹਿਬ ਸ਼ਹਿਬਾਜ਼ ਸ਼ਰੀਫ ਸਾਹਿਬ ਨੇ ਔਰ ਬਾਰਹਾ ਉਹਨਾਂ ਨੇ ਇਸ ਚੀਜ਼ ਦਾ ਉੱਤੇ ਸਾਨੂੰ ਜ਼ੋਰ ਦਿੱਤਾ ਹੈ ਕਿ ਬਈ ਕੋਈ ਜਿਹੜੀ ਚੀਜ਼ ਹੈ ਸਾਡੇ ਮਜ਼ਹਬੀ ਜਿਹੜੀ ਹੈ ਉਹ ਰਵਾਦਾਰੀ ਹੈ ਉਹਦੇ ਉੱਤੇ ਆਂਚ ਨਹੀਂ ਆਉਣੀ ਚਾਹੀਦੀ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਇਤਨਾ ਖੁਸ਼ ਰੱਖੀਏ। ਮੈਂ ਰਾਣਾ ਸਾਹਿਬ ਨੂੰ, ਆਪਣੀ ਟੀਮ ਨੂੰ, ਸਾਰਿਆਂ ਨੂੰ, ਡੋਗਰ ਸਾਹਿਬ ਨੂੰ, ਸੈਫ ਸਾਹਿਬ ਨੂੰ, ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਜੀ ਐਤਕੀ ਇਨਸ਼ਾਅੱਲਾ ਇਤਨੇ ਅੱਛੇ ਇੰਤਜ਼ਾਮ ਕਰੋ ਕਿ ਉਹ ਕਹਿਣ ਕਿ ਪਿਛਲੀ ਵਾਰੀ ਤੇ ਜਿਹੜਾ ਨਾ ਉਹਦੇ ਨਾਲੋਂ ਬਹੁਤ ਅੱਛਾ ਹੋ ਗਿਆ। ਔਰ ਅਸੀਂ ਇਹ ਤੁਹਾਡੇ ਕੋਲ ਪੁੱਛਾਂਗੇ ਜਾਣ ਲੱਗਿਆ ਕਿ ਬਈ ਤੁਸੀਂ ਅੱਛਾ ਅਸੀਂ ਕਰ ਸਕੇ ਹਾਂ ਜਾਂ ਨਹੀਂ ਕਰ ਸਕੇ। ਕੁਝ ਚੀਜ਼ਾਂ ਅਸੀਂ ਜਿਹੜੀਆਂ ਨੇ ਉਹ ਵਕਤ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਬਿਹਤਰੀ ਵਾਲੇ ਪਾਸੇ ਲੈ ਜਾ ਰਹੇ ਹਾਂ। ਪਹਿਲੀ ਗੱਲ ਤਾਂ ਇਹ ਵੇ ਕਿ ਪਾਕਿਸਤਾਨ ਦੁਨੀਆ ਦੇ ਵਿੱਚੋਂ ਵਾਹਿਦ ਮੁਲਕ ਹੈ ਜਿੱਥੇ तमाम ਜਿਹੜੇ ਯਾਤਰੀ ਆਉਂਦੇ ਨੇ ਉਹਨਾਂ ਦੀ ਇੱਕ ਇੱਕ ਜ਼ਰੂਰਤ ਦਾ ਖਿਆਲ ਹਕੂਮਤ ਪਾਕਿਸਤਾਨ ਖੁਦ ਰੱਖਦੀ ਹੈ। ਤੁਹਾਨੂੰ ਇਹਨਾਂ ਦਾ ਰਹਿਣਾ ਸਹਿਣਾ ਖਾਣਾ ਪੀਣਾ ਟਰਾਂਸਪੋਰਟ ਬਲਕਿ ਮੈਨੂੰ ਮੈਂ ਅੱਜ ਜਿਸ ਵੇਲੇ ਇਹਦੇ ਵਿਜ਼ਿਟ ਕਰ ਰਿਹਾ ਸਾਂ ਤੇ ਮੈਨੂੰ ਇੱਕ ਕਹਾਣੀ ਸਾਡੇ ਇੱਕ ਅਫਸਰ ਨੇ ਕਿਹਾ ਜੀ ਕਿ ਇੱਥੇ ਤੇ ਜਿਹੜਾ ਨਾ ਉਹ ਲੰਗਰ ਐਡਾ ਸ਼ਾਨਦਾਰ ਹੈ ਕਿ ਇਹ ਹੋਰ ਕਿਸੇ ਦੇਸੀ ਘਿਓ ਦੇ ਖਾਣੇ ਪਕਾ ਕੇ ਤੁਹਾਨੂੰ ਖਵਾਏ ਜਾ ਰਹੇ ਨੇ ਤੇ ਤੁਸੀਂ ਇਹ ਜਿਹੜੇ ਸਾਡੇ ਖਾਸ ਤੌਰ ਤੇ ਹਿੰਦੁਸਤਾਨ ਤੇ ਦੂਸਰੇ ਮਮਾਲਿਕ ਤੋਂ ਜਿਹੜੇ ਤੁਸੀਂ ਲੋਕ ਤਸ਼ਰੀਫ ਲਿਆਏ ਹੋ ਤੇ ਤੁਸੀਂ ਤੁਹਾਨੂੰ ਅਸੀਂ ਆਪਣਾ ਸਮਝਦੇ ਹਾਂ ਕਿ ਤੁਸੀਂ ਜਿਹੜੇ ਵੇਲੇ ਵਾਪਸ ਜਾਓ ਤੇ ਤੁਸੀਂ ਜਾ ਕੇ ਗਵਾਹੀ ਦਿਓ ਕਿ ਪਾਕਿਸਤਾਨ ਦੇ ਵਿੱਚ ਤੁਹਾਨੂੰ ਆਪਣੇ ਮੁਲਕ ਨਾਲੋਂ ਆਪਣੇ ਘਰ ਨਾਲੋਂ ਜ਼ਿਆਦਾ ਸਹੂਲਤਾਂ ਦਿੱਤੀਆਂ ਗਈਆਂ ਨੇ। ਬਹੁਤ ਸਾਰੀਆਂ ਚੀਜ਼ਾਂ ਅਸੀਂ ਨਾਲ ਨਾਲ ਕਰ ਰਹੇ ਹਾਂ। ਸਾਨੂੰ ਪਤਾ ਹੈ ਕਿ ਜਿਹੜੇ ਬੇਸ਼ੱਕ ਅਸੀਂ ਮਾਰਕੀਆਂ ਲਗਾਈਆਂ ਨੇ, ਟੈਂਟ ਲਗਾਏ ਨੇ, ਲੇਕਿਨ ਅਸਲ ਰਹਿਣ ਦਾ ਜਿਹੜਾ ਅੱਛਾ ਇੰਤਜ਼ਾਮ ਹੈ ਕਮਰਿਆਂ ਦੇ ਵਿੱਚ ਹੁੰਦਾ ਹੈ। ਤੇ ਮੈਂ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹਾਂਗਾ ਕਿ ਅਸੀਂ 100 ਕਮਰੇ ਦਾ ਹੁਣੇ ਅਪਰੂਵਲ ਦੇ ਦਿੱਤੀ ਹੈ ਔਰ ਇਨਸ਼ਾਅੱਲਾ ਉਹਦੇ ਉੱਤੇ ਮਹੀਨੇ 2 ਮਹੀਨੇ ਦੇ ਅੰਦਰ ਕੰਮ ਸ਼ੁਰੂ ਹੋ ਜਾਏਗਾ ਔਰ ਉਹ ਇੱਕ ਬਲਾਕ ਐਸੇ ਜਿਹੜੇ ਪ੍ਰੈਮਿਸਿਸ ਹੈ ਉਹਦੇ ਅੰਦਰ ਹੀ ਬਣ ਰਿਹਾ। ਇਹਦੇ ਇਲਾਵਾ ਅਸੀਂ ਇਹ ਚਾਹੁੰਦੇ ਹਾਂ ਕਿ ਪਹਿਲੇ ਵੀ ਇਹ ਗੱਲ ਹੋਈ ਕਿ ਜਿਹੜੀ ਸਾਡੇ ਨੌਜਵਾਨ ਨੇ ਉਹ ਵੀ ਜ਼ਰੂਰ ਆਉਣ, ਲੇਕਿਨ ਉਹ ਅਗਰ ਇੱਥੇ ਆਉਣ ਤੇ ਉਹਨਾਂ ਨੂੰ ਇਹਨਾਂ ਦੀ ਜਿਹੜੀ ਸਿੱਖ ਮਤ ਹੈ ਇਹਨਾਂ ਦੇ ਬਾਰੇ 'ਚ ਰਹਿਨਮਾਈ ਵਾਸਤੇ ਅਸੀਂ ਸ਼ੁਰੂ ਕਰ ਰਹੇ ਹਾਂ। ਨਨਕਾਣਾ ਸਾਹਿਬ ਤੋਂ ਅਸੀਂ ਇੱਕ ਇੱਥੇ ਛੋਟੀ ਜਿਹੀ ਲਾਇਬ੍ਰੇਰੀ ਬਣਾ ਰਹੇ ਹਾਂ ਐਸੇ ਅਹਾਤੇ ਦੇ ਅੰਦਰ ਹੀ ਔਰ ਉੱਥੇ ਇੱਕ ਛੋਟਾ ਜਿਹਾ ਥੀਏਟਰ ਹੋਏਗਾ ਜਿਹਦੇ ਵਿੱਚ ਅਸੀਂ ਇਹਨਾਂ ਨੂੰ ਇਹਦੀ ਪੂਰੀ ਹਿਸਟਰੀ ਦੇ ਔਰ ਇਸ ਗੁਰਦੁਆਰੇ ਦੇ ਬਾਰੇ 'ਚ ਉਹਨਾਂ ਨੂੰ ਆਗਾਹੀ ਦੇਵਾਂਗੇ। ਔਰ ਇਹਦੇ ਇਲਾਵਾ ਇੱਕ ਮਿਊਜ਼ੀਅਮ ਬਣਾ ਰਹੇ ਹਾਂ ਔਰ ਉਹਦੀ ਵੀ ਜਗ੍ਹਾ ਮੁਖਤਸ ਹੋ ਗਈ ਹੈ। ਉਹਦੇ ਵਾਸਤੇ ਇੱਕ ਆਰਕੀਟੈਕਟ ਨੇ ਡਿਜ਼ਾਈਨ ਬਣਾ ਲਿਆ ਹੈ, ਇਨਸ਼ਾਅੱਲਾ ਉਹਦੇ ਤੇ ਕੰਮ ਸ਼ੁਰੂ ਹੋ ਜਾਏਗਾ। ਇਹ ਸਾਡੇ ਜਿਹੜੇ PSDPC ਦੇ ਔਰ ਇਹ ਬੋਰਡ ਦੇ ਜਿਹੜੇ ਮੈਂਬਰਸ ਨੇ, ਅਸੀਂ ਜਿਹੜੇ ਸਕਾਲਰਸ਼ਿਪ ਸਨ ਜਿਹੜੇ ਹਿੰਦੂ ਔਰ ਸਿੱਖ ਬੱਚਿਆਂ ਵਾਸਤੇ ਸਨ ਉਹਨਾਂ ਨੂੰ ਅਸੀਂ ਡਬਲ ਕਰ ਦਿੱਤਾ ਹੈ ਹੁਣ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਬੱਚੇ ਜਿਹੜੇ ਨੇ ਉਹ ਜ਼ਿਆਦਾ ਤਾਲੀਮ ਹਾਸਲ ਕਰਨ ਔਰ ਜ਼ਿਆਦਾ ਅੱਗੇ ਜਾਣ। ਮੈਂ ਮਿਨਿਸਟਰ ਸਾਹਿਬ ਦਾ ਬਹੁਤ ਹੀ ਖਸੂਸੀ ਤੌਰ 'ਤੇ ਸ਼ੁਕਰਗੁਜ਼ਾਰ ਹਾਂ। ਇਹ ਪੂਰੇ ਮੁਲਕ ਦੀ ਤਰੱਕੀ ਦੀ ਔਰ ਡਿਵੈਲਪਮੈਂਟ ਦੀ ਜ਼ਿੰਮੇਵਾਰੀ ਇਹਨਾਂ ਦੇ ਉੱਤੇ ਵੇ ਔਰ ਇੱਕ ਮਿੰਟ ਇਹਨਾਂ ਦਾ ਕੀਮਤੀ ਹੈ, ਲੇਕਿਨ ਅਸੀਂ तमाम ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਆਪਣਾ ਟਾਈਮ ਕੱਢ ਕੇ ਤਸ਼ਰੀਫ ਲਿਆਏ ਨੇ। ਇਹਨਾਂ ਦੀ ਮੁਹੱਬਤ ਜਿਹੜੀ ਹੈ ਕਿਉਂਕਿ ਕਰਤਾਰ ਸਿੰਘ ਇਹਨਾਂ ਦੇ ਆਪਣੇ ਹਲਕੇ ਦੇ ਵਿੱਚ ਔਰ ਆਪਣਾ ਇਹਨਾਂ ਦਾ ਇਲਾਕਾ ਹੈ ਔਰ ਉਹਦੇ ਵਾਸਤੇ ਵੀ ਬੜੀਆਂ ਖਿਦਮਤ ਨੇ ਔਰ ਇਨਸ਼ਾਅੱਲਾ ਇਹ ਜਿਹੜੀ ਤੁਹਾਡੀ तमाम ਲੋਕਾਂ ਦੀ ਆਵਾਜ਼ ਹੈ ਉਹ ਬੜੀ ਅੱਛੀ ਗੱਲ ਹੈ ਕਿ ਇਹਨਾਂ ਤੱਕ ਪਹੁੰਚ ਗਈ ਹੈ ਕਿ ਅਸੀਂ ਸਿੱਖ ਵਿਰਸੇ ਦੀ ਹਿਫਾਜ਼ਤ ਕਰਨੀ ਚਾਹੀਦੀ ਹੈ, ਹਕੂਮਤੀ ਲੈਵਲ ਦੇ ਉੱਤੇ ਇਹਦਾ ਖਿਆਲ ਰੱਖਣਾ ਚਾਹੀਦਾ ਹੈ ਔਰ ਇਹ ਇਨਸ਼ਾਅੱਲਾ ਜਿਹੜਾ ਨਾ ਜੋ ਪਹਿਲੇ ਤੱਕ ਅਸੀਂ ਇਹਨੂੰ ਮਹਿਫੂਜ਼ ਰੱਖਿਆ ਇਹਨੂੰ ਹੋਰ ਮਜ਼ੀਦ ਖੂਬਸੂਰਤ ਬਣਾਵਾਂਗੇ ਔਰ ਇਨਸ਼ਾਅੱਲਾ ਇਹ ਸਿਲਸਿਲਾ ਇੱਥੇ ਨਹੀਂ ਖਤਮ ਹੋਏਗਾ। ਅਗਲੇ ਸਾਲ ਤੁਸੀਂ ਆਓਗੇ ਤਾਂ ਤੁਹਾਡੇ ਜਿਹੜੇ ਗੁਰਦੁਆਰੇ ਨੇ ਇਸ ਤੋਂ ਵੀ ਜ਼ਿਆਦਾ ਖੂਬਸੂਰਤ ਹੋਣਗੇ, ਤੁਹਾਡੇ ਜਿਹੜੇ ਸਹੂਲਤਾਂ ਨੇ ਇਹ ਤੋਂ ਵੀ ਜ਼ਿਆਦਾ ਬਿਹਤਰ ਹੋਣਗੀਆਂ ਇਨਸ਼ਾਅੱਲਾ। ਔਰ ਮੈਂ ਆਖਰ ਤੇ ਤੁਹਾਡਾ ਸਭ ਲੋਕਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਦੂਰ ਦਰਾਜ਼ ਤੋਂ ਆਏ, ਜਿਹੜੇ ਇੰਡੀਆ ਤੋਂ ਆਏ, ਬਾਜ਼ ਲੋਕ ਤੇ ਨੇੜਿਓਂ ਆ ਗਏ ਨੇ ਵਾਘਾ ਤੋਂ, ਸਾਡੇ ਜਿਹੜੇ ਸਿੰਧ ਤੋਂ ਤੇ ਬਲੋਚਿਸਤਾਨ ਤੋਂ ਵੀ ਜਿਹੜੀ ਸੰਗਤ ਆਈ ਹੈ ਉਹਨਾਂ ਨੂੰ ਵੀ ਅਸੀਂ ਖੁਸ਼ ਆਮਦਦ ਕਰਨੇ ਹਾਂ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, ਅੱਲਾ ਹਾਫਿਜ਼।
ਬਹੁਤ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਪਾਂ ਗੁਰਧਾਮਾਂ ਵਾਸਤੇ ਬਿਹਤਰ ਤੋਂ ਬਿਹਤਰ ਕਰ ਸਕਦੇ ਹਾਂ ਉਹਨਾਂ ਦੇ ਬਾਰੇ ਤੁਹਾਨੂੰ ਦੱਸਿਆ। ਸੋ ਹੁਣ ਮੈਂ ਜਿਸ ਸ਼ਖਸੀਅਤ ਨੂੰ ਸਟੇਜ ਤੇ ਬੁਲਾਉਣ ਜਾ ਰਹੇ ਹਾਂ, ਤੁਸੀਂ ਯਕੀਨ ਮੰਨਿਓ ਕਿ ਜੋ ਮੇਰੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਕਿ ਜਨਾਬ ਐਸਐਨ ਇਕਬਾਲ ਸਾਹਿਬ ਦੀ ਫੈਮਿਲੀ ਦੇ ਵਿੱਚ ਜੋ ਕਿ ਇੱਕ ਵਫਾਤ ਹੋ ਚੁੱਕੀ ਹੈ ਤੇ ਉਹਨਾਂ ਨੇ ਉੱਥੇ ਵੀ ਪਹੁੰਚਣਾ ਸੀ, ਪਰ ਉਹਨਾਂ ਨੇ ਕਿਹਾ ਕਿ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਆਵਾਜ਼ ਹੈ, तो सब तो पहले मैं उत्थे हाज़री भरनी है तो उस तो बाद मैं उत्थे जावांगा। मैं तिन्हां दा पूरे पाकिस्तान की सिख धरती के उत्ते पाकिस्तानी और दुनिया के वक्-वक् जिहड़े साडे गुरसिख रह रहे ने तिन्हां वल्लों तिन्हां नूं जी आइयां नूं आखदे होया मैं बेनती करांगा साडे अज दे चीफ गेस्ट साडे मेहमान खसूसी वफाकी वजीर बराए वजारत मनसूबाबंदी और डिवेलपमेंट मोहतरम एसएन इकबाल साहब कि वो स्टेज पे आन अते अपने विचार संगतां नाल सांझे करन। जनाब मोहतरम एसएन इकबाल साहब जी। बिस्मिल्लाहिर्रहमानिर्रहीम। जनाब हबीबुर रहमान गिलानी साहब, जनाब रमेश सिंह अरोड़ा साहब, शजरा मनसब साहिबा, राना शाहिद साहब, जनाब प्रीत सिंह साहब, जनाब दिलजीत सिंह साहब, जनाब शरण सिंह साहब, जनाब उतार सिंह संघेड़ा साहब, जनाब जोगा सिंह साहब, बाबा जगतार सिंह, अमीर सिंह साहब और सब मेरे मेहमानों, यूरोप से और मुल्क के अंदर से आने वाले तमाम सिख बरादरी के मेहमानों को मैं आपको बाबा गुरु नानक देव जी की 553वीं जन्मदिन की करोड़ों बधाइयाँ और बधाइयाँ देता हूँ। आज मैं वज़ीर आज़म शहबाज शरीफ साहब की नुमाइंदगी करने हाजिर हुआ हूँ, चूँकि उन्हें अक़वाम मुत्तहिदा की क्लाइमेट चेंज से मुताल्लिक कॉन्फ्रेंस, आलमी कॉन्फ्रेंस कॉप में पाकिस्तान की नुमाइंदगी करने के लिए मिस्र जाना ज़रूरी था, क्योंकि आपको मालूम है कि पाकिस्तान में मौसमियाती तब्दीली की बहुत बड़ी तबाही कुछ अर्सा पहले आई थी और इस बारे में दुनिया को आगाह करने के लिए उन्हें मुल्क से बाहर जाने की कौमी जिम्मेदारी थी। तो उन्होंने मेरी ड्यूटी लगाई कि मैं आप सबको खुशामदेद कहूँ और उनकी तरफ से उनका सलाम पहुँचाऊँ। मेरे बुजुर्गों और मेहमानों, जैसा कि आप सब जानते हैं कि बाबा गुरु नानक देव जी की तालीमात इंसानियत की तालीमात थी। उन्होंने मोहब्बत और भाईचारे का पैगाम दिया और मेरे लिए भी ये बड़ी एजाज़ की बात है कि बाबा गुरु नानक देव जी ने अपनी ज़िंदगी का तवील तरीन तकरीबन 18 साल से ज़्यादा क़याम नारोवाल की धरती में किया और करतारपुर में इसीलिए जो भी वहाँ पर सिख यात्री आते हैं उनकी मेहमान नवाजी करना हम अपने लिए बाइस इज़्ज़त समझते हैं। और मैं उम्मीद करता हूँ कि इंशाअल्लाह ताला इसी महीने में हम एक हाईवे प्रोजेक्ट शुरू कर रहे हैं जिससे ननकाना साहब और करतारपुर साहब का एक मोटरवे के ज़रिए लिंक कायम हो जाएगा और लिहाजा आप लोगों को अपनी दोनों मुक़द्दस मुकामात पे जाने के लिए बेहद आसानी हो जाएगी। मेरे बुजुर्गों और साथियों, मजहब
जिस कौम के भी पास है उसका मकसद ये है कि वो इंसान को रब के साथ ताल्लुक जोड़ने का पैगाम दे। मजहब रब के साथ भी जोड़ता है और रब की तख्लीक और रब के पैदा करदा जो मखलूक है उससे भी मोहब्बत की तालीम देता है। अगर आप किसी चीज से प्यार करते हैं तो ये नहीं हो सकता कि आप किसी को कहें कि मुझे तुमसे तो बहुत प्यार है लेकिन तुम्हारी चीजों से प्यार नहीं है। जिससे प्यार होता है तो उसकी हर चीज से प्यार होता है। तो अगर रब के साथ इंसान का प्यार है तो उस प्यार का तकाजा है कि रब की पूरी तख्लीक के साथ इंसान प्यार करे। इसीलिए हर मजहब के अंदर उसके जो भी पैगाम देने वाले थे उन्होंने मोहब्बत और भाईचारे का पैगाम दिया है। और अगर किसी ने मजहब को नफरत का पैगाम बनाया है तो समझें कि वहां पर कोई आमेजिश हो गई है, क्योंकि मजहब नफरत की तालीम नहीं देता, मजहब खून रेजी की तालीम नहीं देता, मजहब मोहब्बत और रवादारी की तालीम देता है। और हमारे लिए सिख बरादरी के साथ इसलिए भी ताल्लुक बड़ा मजबूत है कि बाबा गुरु नानक देव जी का मुसलमानों के साथ और इस्लाम की तालीमात के साथ बड़ा गहरा ताल्लुक था। आप बाबा शकरगंज का, बाबा फरीद शकरगंज का कलाम भी अपनी मुकद्दस किताब में पढ़ते हैं। इसी तरह मियां मीर के जो बुजुर्ग थे उनका भी बड़ा सिख मजहब के मानने वालों के साथ मोहब्बत था। तो इस्लाम और सिख मजहब में जो कदर मुश्तरक है वो ये है कि हम जब कहते हैं कुल हु वल्लाहु अहद अल्लाहुस समद लम यलिद वलम यूलद वलम यकुल लहू कुफुवन अहद, कि कह दीजिए कि अल्लाह एक है, वाहिद है, वो सबके पालने वाला है, ना उसे किसी ने पैदा किया ना उसने किसी को पैदा किया, और अल्लाह यकता है, उस जैसा कोई और नहीं। तो सिख मजहब का भी यही ईमान है। सिख मजहब में भी बाबा गुरु नानक जी ने एक उनकार की बात की, और एक उनकार क्या है कि सिर्फ एक आला जात है और वो खुदा की जात है और उसका कोई शरीक नहीं है। इसी तरह बाबा गुरु नानक देव जी ने कहा कि इंसानों के दरमियान किसी किस्म की कोई तमीज नहीं है, किसी का क्या रंग है, किसी की क्या जात पात है, मर्द क्या है, औरत क्या है, सब इंसान बराबर हैं। हमारा मजहब भी हमें यही सिखाता है। हमारे नबी हजरत मोहम्मद मुस्तफ़ा सल्लल्लाहु अलैहि वसल्लम ने भी हमें यही तालीम दी कि अरब को अजमी पे और अजमी को अरब पे, स्याह को सफ़ेद पे और सफ़ेद को स्याह पे कोई बरतरी नहीं, और अगर बरतरी है तो वो इंसान की नेक अमल के जरिए दूसरे पे बरतरी है। आला इंसान वो है जिसका अमल और जिसका किरदार बेहतर है। तो यही वो तालीम है जो बाबा गुरु नानक जी देव जी ने अपने पैरोकारों को दी, और यही तालीम हम इस्लाम के अंदर भी देखते हैं। इसी तरह
बाबा गुरु नानक जी ने 5 विकार दिए, और वो चीजें जो इंसान को रब से दूर कर देती हैं, जिसमें काम है, क्रोध है, लोभ है, मोह है और अहंकार है। ये वो खसलतें हैं कि इंसान अगर बेरारवी का शिकार हो जाए, अगर इंसान गुस्से को पालना शुरू कर दे, अगर इंसान लालच में पड़ जाए, अगर इंसान दुनिया की मोहब्बत में पड़ जाए, और अगर इंसान अपने नफ्स को पूजना शुरू कर दे, तो वो अल्लाह के रास्ते से, खुदा के रास्ते से दूर हो जाता है। तो यही वो तालीम है जो इस्लाम के अंदर भी हम मुसलमान पढ़ते हैं कि इंसान को दुनिया के अंदर से, एक हदीस है कि जिसमें नबी पाक सल्लल्लाहु अलैहि वसल्लम ने कहा कि इस दुनिया की मिसाल ऐसे है कि जैसे एक गंदगी के ढेर पे कोई मुर्दा जानवर पड़ा हो, तो जिस हकारत के साथ तुम उसे देखोगे, अल्लाह ताला के लिए भी इस दुनिया की कोई हैसियत नहीं है। जो असल हैसियत है वो उस जिंदगी की है जो हमेशा रहने वाली है, और ये दुनिया में इंसान का मकसद ये है कि वो इस दुनिया को अपनी आखिरत बनाने के लिए इस्तेमाल करे। फिर बाबा गुरु नानक देव जी ने कहा, किरत करो। ये एक बड़ा सुनहरी असूल है कि मेहनत करो, दयानतदारी के साथ करो। जिस मेहनत के अंदर दयानत नहीं होगी, जिस मेहनत के अंदर चक्करबाजी होगी, फ्रॉड होगा, वो सारी की सारी मेहनत गारत चली जाएगी। जैसे कि आप दूध की बाल्टी लेते हैं और उसमें कोई मींगन डाल देते हैं, तो वो पूरा दूध खराब हो जाता है। इसी तरह अगर इंसान मेहनत करे और उसमें इखलास नहीं है, तो वो मेहनत भी सारी की सारी ज़ाय हो जाती है। ये एक ऐसा सुनहरी असूल है कि जो पूरी इंसानियत के लिए कामयाबी का फलसफा है। फिर वंड शको कि जो भी आपको अल्लाह ने दिया है उसमें लोगों को शरीक करो। इंसान का ये मकसद नहीं है कि इस दुनिया में वो दौलत समेटे। अगर वो इस दुनिया के अंदर अल्लाह की तरफ से नेमत का हकदार है, तो उसका फर्ज है कि वो उन लोगों की तरफ देखे कि जो नेमत से महरूम हैं और उनको शरीक करे। एक हदीस है कि जिसमें नबी पाक सल्लल्लाहु अलैहि वसल्लम ने कहा कि आखिरत के मामले में अपने से ऊपर वालों को देखो और दुनिया के मामले में अपने से नीचे वालों को देखो, ताकि तुम्हारे अंदर शुक्र पैदा हो और उन लोगों का एहसास पैदा हो कि जो तुमसे कमतर हैं। तो यही वो तालीम है जो अल्लाह ताला ने मुसलमानों को भी दी, और कहा कि क्या उसको नहीं देखते कि जो यतीम का माल खा जाता है, जो भूखे को खाना नहीं खिलाता, और जो छोटी छोटी चीजें मांगने वाले को धत्कार देता है। तो ये वो तालीम है जो मुश्तरक है हमारे दीन में भी। और आपके बाबा गुरु नानक देव जी ने भी कहा कि जो नेमत अल्लाह ने दी है उसमें उन लोगों को शरीक करो जो तुम जितने खुशकिस्मत नहीं हैं या तुम्हारे से दुनिया की नेमतों में कमतर हैं। इसी तरह बाबा गुरु नानक जी ने सेवा का हुक्म दिया कि लोगों की खिदमत करो, और लोगों की सेवा करने में ही इंसान के माल में, इंसान के हर अमल में बरकत पड़ती है। फिर आपने लोगों को रहमदिली और मोहब्बत की तलकीन की। मेहरबानी। आपने कहा कि दुनिया
एक मकसद के साथ है और इंसान के साथ जो भी वाकया होता है वो मालिक की मर्जी के साथ होता है। तो मुसलमान भी यही ईमान रखते हैं कि इस दुनिया में कोई चीज इत्तफाकन नहीं होती, हादसतन नहीं होती, हर चीज अल्लाह के इज़्न के साथ होती है। और जब हर चीज रब की मर्जी के साथ होती है तो हर चीज में कोई ना कोई मसलहत होती है। वो आज इंसान को नहीं पता लगती, साल के बाद, 5 साल के बाद पता लगती है कि जो मेरा नुकसान हुआ था उस नुकसान के अंदर ही मेरे फायदे का दरवाजा अल्लाह ने खोला था, और शायद अगर वो झटका ना होता तो मुझे ये कामयाबी भी ना मिलती, और उस वक्त इंसान परेशान होता है। तो यही बात बाबा गुरु नानक देव जी ने भी की कि इंसान की जिंदगी का एक मकसद है, और अल्लाह ने रब ने जब इस मकसद को लिखा है तो इंसान का ये फर्ज नहीं कि वो किसी चीज पर शिकायत करे, बल्कि उस मकसद के अंदर अपना भला तलाश करने की कोशिश करे। फिर इसी तरह बाबा गुरु नानक जी ने कहा कि जो जुल्म है उसके खिलाफ फर्ज है कि अपनी आवाज बुलंद करो। और हमें भी हमारे नबी पाक सल्लल्लाहु अलैहि वसल्लम ने और दीन इस्लाम ने यही सिखाया है, बल्कि एक हदीस है कि हर मुसलमान पे फर्ज है कि जब वो बुराई देखे तो उसको हाथ से रोकने की कोशिश करे। हाथ से रोकने का यह मतलब नहीं है कि लोगों के सिर फाड़े, उसका मतलब यह है कि उस बुराई को रोकने के लिए अमली काम करे, और अगर उसमें अमल करने की तौफीक नहीं है तो कहा गया है कि कम से कम अपनी जबान से रोकने की कोशिश करो, लोगों को तलकीन करने की कोशिश करो, समझाने की कोशिश करो। और अगर इतनी भी ताकत नहीं रखते तो कम से कम दिल के अंदर बुरा जानो, कभी बुराई के साथ समझौता ना करो, बुराई को कभी तस्लीम ना करो। और यही वो तालीम है जो बाबा गुरु नानक देव जी ने भी दी कि हर शख्स का फर्ज है कि जहां पे भी जुल्म है और बुराई है उसका वो रास्ता रोके। और आखिर में आपने ये भी कहा कि खवातीन का एहतराम करो, क्योंकि उन्होंने कहा कि ये वो हस्ती है कि जो बड़े बड़े बादशाहों को जन्म देती है। तो जब बादशाहों का एहतराम करते हो तो उस हस्ती का एहतराम क्यों नहीं करते कि जो उन बड़े बड़े शहनशाहों और बादशाहों को इस दुनिया में लेकर आती है। तो उन्होंने भी खवातीन के लिए खुसूसी तालीम दी, और इस्लाम ने भी हमें खवातीन के बारे में खुसूसी तालीम दी। नबी करीम हज़रत मोहम्मद मुस्तफ़ा सल्लल्लाहु अलैहि वसल्लम कि जब विसाल का वक्त आया और शदीद बीमार थे और उनके सहाबा कराम में बेचैनी हुई, तो उन्होंने जो आखिरी खुतबा आके बाहर दिया उसमें उन्होंने अपने लोगों को जो तलकीन की उसमें एक आखिरी तलकीन ये कही कि अपनी औरतों के हकूक का ख्याल रखना, इन अपनी खवातीन के हकूक के मामले में अल्लाह से डरना। तो ये वो तालीमात हैं जो आपके मज़हब में भी हैं और हमारे मज़हब में भी हैं। तो इन तालीमात के हवाले से आप देखें कि एक बड़ी हम आहंगी है मुसलमानों की तालीमात में और सिख मज़हब के मानने वालों के दरमियान। और इसी जज्बे के साथ हमारी हुकूमत ने और पाकिस्तान ने ननकाना साहब में और करतारपुर साहब के अंदर आपकी मजहबी रसूमात के लिए बेहतरीन इंतजामात करना अपना फर्ज समझ रखा है। और मैं उन तमाम
इंतज़ामिया के अरकान को, जिसमें ज़िले की इंतज़ामिया है, जिसमें वफाकी हुकूमत की इंतज़ामिया है, एवैक्यू ट्रस्ट प्रॉपर्टी बोर्ड है, या वजारत मजहबी अमूर है, या दीगर वजारतें, और जितने लोग आपकी इस वक्त देखभाल में लगे हुए हैं, मैं उनको शाबाश भी देता हूं और आपको यकीन दिलाना चाहता हूं कि हमारा फर्ज है कि आपकी मेज़बानी में हम कोई कसर ना रखें। पाकिस्तान इसलिए बना था कि हिंदुस्तान के अंदर कायदे आज़म ने कहा था, वो हिंदू मुस्लिम यूनिटी के चैंपियन थे। वो चाहते थे कि सब एक मुल्क के अंदर रहें, लेकिन जब उन्होंने देखा कि मुसलमानों के खिलाफ तासुब इतना है कि उनके हकूक महफूज नहीं, तो उन्हें मुतालबा किया कि हम हिंदुस्तान के अंदर बहसियत अक़लियत महफूज नहीं, लिहाजा हमें अपना अलहदा वतन दिया जाए। पाकिस्तान इसलिए मारज़ वजूद में आया था क्योंकि मुसलमान हिंदुस्तान के अंदर खुद को गैर महफूज समझते थे। अगर पाकिस्तान के अंदर किसी मजहब को मानने वाला खुद को गैर महफूज समझे तो वो पाकिस्तान बनाने के मकसद का इनकार है। क्योंकि पाकिस्तान इसलिए बना था कि हम बहसियत मुसलमान हिंदुस्तान के अंदर गैर महफूज समझते थे। तो जब पाकिस्तान बन गया तो हमारा फर्ज है कि पाकिस्तान में चाहे हिंदू है, चाहे सिख है, चाहे मसीही बरादरी है, चाहे पारसी है, जितने भी मजहब बसते हैं, उनमें से कोई खुद को गैर महफूज ना समझे। और हम इन सब मजहब के मानने वालों को पाकिस्तान के गुलदस्ते का फूल समझते हैं। और ये गुलदस्ता, इसमें जितने रंगों के फूल खिलते हैं उतना खूबसूरत हो जाता है। जब भी किसी गुलदस्ते में एक ही रंग के फूल हो जाएं तो उसकी खूबसूरती मानद पड़ जाती है। तो लिहाजा हमारा फर्ज है कि हम आपकी भी सेवा करें। हमारे मुल्क के अंदर रहने वाले जितने भी मज़ाहिब के लोग हैं उनकी सेवा करें ताकि वो खुद को गैर महफूज ना समझें। अगर किसी मुल्क के अंदर कोई मजहब खुद को गैर महफूज समझता है तो इसका मतलब यह है कि उस मुल्क में मजहब को मोहब्बत की बजाय नफरत का जरिया बना दिया गया है। और जब मजहब को दूसरों से नफरत का जरिया बनाया जाए तो फिर मजहब की रूह खत्म हो जाती है, फिर सियासत शुरू हो जाती है। क्योंकि मजहब कभी किसी को तकलीफ देने का, कभी किसी के साथ नफरत करने की तालीम नहीं दे सकता। मैं आप सबको इस मजहबी रसूमात में शिरकत पे मुबारकबाद देता हूँ। उम्मीद करता हूँ कि आप पाकिस्तान से हमारे भाईचारे का, मेज़बानी का पैगाम लेकर जाएंगे। आप दोबारा भी आएंगे और अपने बहनों और भाइयों को हमारा ये पैगाम देंगे कि हम उनकी मेज़बानी के लिए नानकाना साहब में और करतारपुर साहब में मुंतज़िर हैं और उन्हें अपने घर से ज़्यादा मोहब्बत और प्यार यहाँ पर मिलेगा। इन्हीं अल्फाज के साथ मैं एक बार फिर आप सबका शुक्रिया अदा करता हूँ और आपको, चूँकि मेरा ताल्लुक़ करतारपुर साहब से, उस धरती से है, तो उसकी भी दावत देता हूँ कि वहाँ ज़रूर तशरीफ़ लाएं और उस कुएं का पानी ज़रूर पिएं कि जहाँ से गुरु नानक देव जी पानी पिया करते थे, और उसकी बरकत हासिल करें उस कुएं की। और देखिए कितनी खूबसूरत बात है कि वहाँ पर जब गुरु नानक देव जी का इंतकाल हुआ तो मुसलमान भी लड़ पड़े और सिख भी लड़ पड़े। मुसलमान कहते कि ये हमारे हैं और सिख कहते ये हमारे हैं।
क्या खूबसूरत बात है कि कितनी मोहब्बत उन्होंने बांटी, कितना प्यार उन्होंने बांटा कि मुसलमान और सिख दोनों ही उन्हें अपना कहते थे। ये वो जज्बा है जिसके लिए हम आपके साथ इन आपके मुकामात पे शरीक हैं और चाहते हैं कि ये जज्बा मजबूत से मजबूत हो। पाकिस्तान जिंदाबाद। तेरा पाना तूने मना है, जिसनू होए दया ला, जिसनू होए दया ला, साई भगत जो तुझ पाए, साई भगत जो तुझ पाए, तू सर्ब दियां करत पाला, तू सर्ब दियां करत पाला, तू सर्ब करत पाला, तू सर्ब करत पाला। हे अरदास हमारी स्वामी, हे अरदास हमारी स्वामी, विसर नहीं सुगदाते, विसर नहीं सुगदाते, हे अरदास हमारी स्वामी, हे अरदास हमारी स्वामी, विसर नहीं सुगदाते, विसर नहीं सुगदाते। मेरे राम राय, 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 संता टेक तुम्हारी, संता टेक तुम्हारी, जो तुझ पावे सो परवाना, जो तुझ पावे सो परवाना, मन तन तू है अदारी, मन तन तू है अदारी, मन तन तू है अदारी, मन तन तू है अदारी। हे अरदास हमारी स्वामी, हे अरदास हमारी स्वामी, विसर नहीं सुगदाते, विसर नहीं
ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਉਹ ਵੀ ਆਣ ਕੇ ਗੁਰੂ ਘਰ ਦੀ ਸਰਪਾਉ ਪ੍ਰਾਪਤ ਕਰਨ। ਇੰਦਰਜੀਤ ਸਿੰਘ ਗੁਰੂ ਨਾਨਕ ਸੇਵਕ ਜਥਾ ਉਹ ਵੀ ਆਣ ਤੇ ਗੁਰੂ ਘਰ ਦੀ ਸਰਪਾਉ ਪ੍ਰਾਪਤ ਕਰਨ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂਗਾ ਬੀਬੀ ਭੁਜੰਗੀ ਮਨਜਿੰਦਰ ਕੌਰ ਕਿ ਉਹ ਆਣ ਤੇ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਦੱਸਣ। ਬਾਬਾ ਨਾਨਕ ਜੰਮਿਆ ਜਿਸ ਵੇਲੇ, ਬਾਬਾ ਨਾਨਕ ਜੰਮਿਆ ਜਿਸ ਵੇਲੇ ਆਪਣੀ ਮਾਂ ਤੇ ਪਿਓ ਦੀ ਧੀਰ ਬਣਿਆ, ਬਣਿਆ ਉਹ ਬੀਬੀ ਨਾਨਕੀ ਦਾ ਵੀਰ। ਗੁਰੂ ਨਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਕਲ ਤਾਰਨ ਜਗਤ ਗੁਰੂ ਰਾਜਨ ਰਾਜ ਪਾਨਨ ਪਾਨ ਦੇਵਾਨ ਦੇਵ ਸ਼ਾਹਾਂ ਦੇ ਬਾਦਸ਼ਾਹ ਸੰਤਾਂ ਦੇ ਸਤਿਗੁਰ ਗੁਰੂ ਸੰਗਤ ਦੇ ਪਿਆਰੇ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀ ਲੱਖਾਂ ਕਰੋੜਾਂ ਤੇ ਅਰਬਾਂ ਖਰਬਾਂ ਵਾਰ ਵਧਾਈ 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 ਹੋਵੇ ਜੀ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ ਅੱਜ ਅਸੀਂ ਉਸ ਵੇੜੇ ਵਿੱਚ ਬੈਠੇ ਹਾਂ ਜਿਸ ਵੇੜੇ ਦੇ ਵਿੱਚ ਮਾਤਾ ਤ੍ਰਿਪਤਾ ਜੀ ਨੇ ਸੰਸਾਰ ਦੇ ਬਾਲਕ ਨੂੰ ਆਪਣੀ ਕੁੱਖ ਤੋਂ ਜੰਮਿਆ ਸੀ। ਅੱਜ ਅਸੀਂ ਉਸ ਵੇੜੇ ਦੇ ਵਿੱਚ ਬੈਠੇ ਹਾਂ ਜਿਸ ਵੇੜੇ ਦੇ ਵਿੱਚ 5 ਸਾਲ ਵੱਡੀ ਭੈਣ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਦੇ ਦਰਸ਼ਨ ਕੀਤੇ। ਅੱਜ ਅਸੀਂ ਉਸ ਵੇੜੇ ਦੇ ਵਿੱਚ ਬੈਠੇ ਹਾਂ ਜਿਸ ਦੇ ਨੌਕਰਾਂ ਉੱਤੇ ਵੀ ਅੱਜ ਰਹਿਮਤਾਂ ਵਰਸਦੀਆਂ ਨੇ। ਸਾਧ ਸੰਗਤ ਜੀ ਅੱਜ ਅਸੀਂ ਉਸ ਵੇੜੇ ਦੇ ਵਿੱਚ ਬੈਠੇ ਹਾਂ ਜਿੱਥੇ ਬਾਬੇ ਨਾਨਕ ਦੇ ਆਉਣ ਨਾਲ ਕੇਵਲ ਤਨ ਨਿਰੰਕਾਰ ਦੀ ਆਵਾਜ਼ ਹੀ ਗੂੰਜਦੀ ਰਹੀ। ਜੀ ਸਾਧ ਸੰਗਤ ਜੀ ਅੱਜ ਅਸੀਂ ਬਾਬੇ ਨਾਨਕ ਦੇ ਉਸ ਵੇੜੇ ਵਿੱਚ ਬੈਠੇ ਹਾਂ। ਸਾਧ ਸੰਗਤ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਕੋਲ ਕਲਯੁਗ ਦਾ ਸਮਾਂ ਸੀ ਤੇ ਉਸ ਕਲਯੁਗ ਦੇ ਸਮੇਂ ਵਿੱਚ ਉਸ ਵਿਕਾਰਾਂ ਵਾਲੇ ਸਮੇਂ ਵਿੱਚ ਧਰਤੀ ਤੇ ਬਹੁਤ ਪਾਰ ਪਿਆ ਸੀ ਤੇ ਧਰਤੀ ਤੇ ਪਾਰ ਵਧਣ ਦੀ ਦੇਰ ਸੀ ਕਿ ਧਰਤੀ ਨੇ ਉਸ ਨਿਰੰਕਾਰ ਦੇ ਚਰਨਾਂ ਵਿੱਚ ਖਲੋ ਕੇ ਆਪਣੇ ਵੱਲੋਂ ਇੱਕ ਅਰਦਾਸ ਕੀਤੀ ਕਿ ਹੈ ਮਾਲਕ ਹੁਣ ਮੈਂ ਇੱਕ ਪੈਰ ਤੇ ਨਹੀਂ ਟਿਕ ਸਕਦੀ, ਤੁਸੀਂ ਕਿਰਪਾ ਕਰੋ ਮੇਰੇ ਲਈ ਕੋਈ ਸਹਾਰਾ ਭੇਜੋ, ਮੇਰੇ ਲਈ ਕੋਈ ਆਧਾਰ ਭੇਜੋ ਜੋ ਮੈਨੂੰ ਡੋਲਦੀ ਹੋਈ ਨੂੰ ਸਹਾਰਾ ਬਖਸ਼ੇ, ਜਿਸ ਦੇ ਆਉਣ ਦੇ ਨਾਲ ਮੈਨੂੰ ਅਡੋਲਤਾ ਮਿਲੇ। ਸਾਧ ਸੰਗਤ ਜੀ ਤੁਸੀਂ ਸੋਚੀ ਪੈ ਗਏ ਹੋਣਗੇ ਕਿ ਧਰਤੀ ਤੇ ਕਿਸ ਚੀਜ਼ ਦਾ ਪਾਰ ਸੀ ਤੇ ਧਰਤੀ ਨੇ ਕਿਵੇਂ ਪੁਕਾਰ ਕੀਤੀ। ਧਰਤੀ ਤੇ ਪਾਰ ਦਰਖਤਾਂ ਪਹਾੜਾਂ ਨਦੀ ਨਾਲਿਆਂ ਤੇ ਪਸ਼ੂ ਪੰਛੀਆਂ ਦਾ ਨਹੀਂ ਸੀ। ਧਰਤੀ ਤੇ ਪਾਰ ਤਾਂ ਰੱਬ ਦੇ ਨਾਂ ਤੋਂ ਮਨੁੱਖਰ ਪਾਉਣ ਵਾਲੇ ਤੇ ਅਕਿਰਤ ਕਰਨ ਵਾਲੇ ਲੋਕਾਂ ਦਾ ਸੀ। ਸਾਧ ਸੰਗਤ ਜੀ ਧਰਤੀ ਦੀ ਪੁਕਾਰ ਸੁਣ ਕੇ ਪਰਮਾਤਮਾ ਫਰਮਾਉਂਦੇ ਨੇ ਕਿ ਧੀਰਜ ਰੱਖ, ਪਹਿਲਾਂ ਵੀ ਬੜੇ ਭੇਜੇ ਸਨ ਪਰ ਆਪਣੀ ਆਪਣੀ ਗੱਲ ਕਰਕੇ ਆ ਗਏ, ਹੁਣ ਸੱਚ ਜਾਣੀ ਮੈਂ ਆਪਣਾ ਸਾਕਾਰ ਰੂਪ ਲੈ ਕੇ ਆਵਾਂਗਾ। ਸਾਧ ਸੰਗਤ ਜੀ ਇੰਨੀ ਕੋ ਦੇਰ ਸੀ ਕਿ ਭਗਤਾਂ ਨੂੰ ਸਮਝ ਆ ਗਈ ਕਿ ਪ੍ਰਭ ਗੁਰੂ ਨਾਨਕ ਦੇ ਰੂਪ ਵਿੱਚ ਪ੍ਰਗਟ ਹੋਣ ਵਾਲਾ ਹੈ। ਸਾਧ ਸੰਗਤ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਬਾਬਾ ਕਾਲੂ ਜੀ ਨੇ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਕੇ ਅਰਦਾਸ ਕੀਤੀ ਕਿ ਹੈ ਪਰਮਾਤਮਾ ਤੁਸੀਂ ਮੈਨੂੰ ਬੱਚੀ ਦੀ ਦਾਤ ਬਖਸ਼ਿਸ਼ ਕੀਤੀ, ਮੇਰੇ ਘਰ ਦੀ ਸ਼ੋਭਾ ਵਧਾਈ, ਹੁਣ ਕਰੋ ਕਿਰਪਾ ਮੇਰੇ ਸਾਈਂ ਮੈਨੂੰ ਸੰਤਾਨ ਦੀ ਦਾਤ ਬਖਸ਼ਿਸ਼ ਕਰੋ, ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰੋ, ਮੇਰਾ ਪੁੱਤਰ ਪਾਗਾਂ ਵਾਲਾ ਹੋਵੇ। ਐ ਬਾਪੂ ਤੂੰ ਪਤਾ ਨਹੀਂ ਆਪ ਕਿੰਨੇ ਕੋ ਪਾਗਾਂ ਵਾਲਾ ਸੀ, ਤੇਰੀ ਤਪੱਸਿਆ ਕਿੰਨੇ ਕੋ ਜਨਮਾਂ ਜਨਮੰਤਰਾਂ ਦੀ ਸੀ ਤੇ ਕਿ ਤੇਰੇ ਘਰ ਅੰਦਰ ਦੀਨ ਦੁਨੀ ਦੇ ਸਵਾਮੀ ਦਾ ਅਵਤਾਰ ਹੋਇਆ ਹੈ। ਸਾਧ ਸੰਗਤ ਜੀ ਅਸੀਂ ਪੜ੍ਹਦੇ ਨੇ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਪਿਤਾ ਤਨ ਹੈ, ਮਾਤਾ ਤਨ ਹੈ, ਕੁਲ ਤਨ ਹੈ,
ਧਰਤੀ ਤਨ ਹੈ, ਦਰਸ਼ਨ ਕਰਨ ਵਾਲੇ ਜੀਵ ਤਨ ਨੇ। ਤੇ ਸਾਧ ਸੰਗਤ ਜੀ, ਮੈਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਮੇਰਾ ਬਾਬਾ ਨਾਨਕ ਕਿੰਨਾ ਕੋ ਤਨ ਹੋਵੇਗਾ। ਸਾਧ ਸੰਗਤ, ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਜਿਉਂ-ਜਿਉਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਦੀ ਕੜੀ ਸੁਲੱਖਣੀ ਨੇੜੇ ਆਉਂਦੀ ਗਈ ਤਾਂ ਮਾਤਾ ਤ੍ਰਿਪਤਾ ਜੀ ਕਹਿਣ ਲੱਗੀ ਕਿ ਆ ਮੈਂ ਸਰੀਰ ਉੱਤੇ ਜਿਹੜੇ ਗਹਿਣੇ ਪਾਏ ਨੇ ਆ ਮੈਨੂੰ ਚੰਗੇ ਨਹੀਂ ਲੱਗਦੇ ਪਏ। ਕਿਉਂ ਚੰਗੇ ਨਹੀਂ ਲੱਗਦੇ ਪਏ ਸਾਧ ਸੰਗਤ ਜੀ? ਜਿਹਨੂੰ ਕੀਮਤੀ ਲਾਲ ਮਿਲ ਜਾਵੇ ਉਹਨੇ ਕੀ ਕਰਨੇ ਨੇ ਸੋਨੇ ਦੇ ਗਹਿਣੇ? ਜਿਹਦੇ ਘਰ ਅੰਦਰ ਨਾਮ ਦੇ ਖਜ਼ਾਨੇ ਭੰਡਾਰੇ ਭਰ ਕੇ ਗੁਰੂ ਨਾਨਕ ਸਾਹਿਬ ਆਉਣ ਲੱਗੇ, ਉਹਨੇ ਕੀ ਕਰਨੇ ਨੇ ਸੋਨੇ ਦੇ ਗਹਿਣੇ? ਮਾਤਾ ਤ੍ਰਿਪਤਾ ਜੀ ਨੇ ਆਪਣੇ ਗਹਿਣੇ ਉਤਾਰ ਦਿੱਤੇ, ਪਰ ਉਹਨਾਂ ਦਾ ਰੂਪ ਪਹਿਲੇ ਨਾਲੋਂ ਵੀ ਨਿਖਰ ਗਿਆ। ਕਿਉਂ ਸਾਧ ਸੰਗਤ ਜੀ? ਕਿਉਂਕਿ ਉਹਨਾਂ ਨੇ ਕਰੋੜਾਂ ਸੂਰਜਾਂ ਤੋਂ ਵੀ ਜ਼ਿਆਦਾ ਚਾਨਣ ਰੱਖਣ ਵਾਲੇ ਮੇਰੇ ਬਾਬੇ ਨਾਨਕ ਨੂੰ ਜਨਮ ਦੇਣਾ ਸੀ। ਸਾਧ ਸੰਗਤ, ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ ਕਿ ਇੰਨੀ ਕੌਮੀ ਪਹਿਲਾਂ ਕਦੀ ਵੀ ਨਾ ਹੋਈ ਜਿੰਨੀ ਮੀਂਹ ਤਲਵੰਡੀ ਦੀਆਂ ਗਲੀਆਂ ਵਿੱਚ ਬਾਬੇ ਨਾਨਕ ਦੇ ਆਉਣ ਤੋਂ ਪਹਿਲਾਂ ਹੋਈ। ਬੱਦਲ ਪਰ ਕੇ ਆਏ, ਪਾਣੀ ਗਲੀਆਂ ਦਾ ਸਾਰਾ ਕੂੜਾ ਪੁੰਝ ਕੇ ਲੈ ਗਈ, ਫਲਾਂ ਅੰਦਰ ਰਸ ਭਰੇ ਗਏ ਤੇ ਬਾਗ ਹਰੇ ਹੋ ਗਏ। ਸੂਖੇ ਹਰੇ ਖੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਤ ਜੀਵਾਹੇ। ਸਾਧ ਸੰਗਤ ਜੀ, ਹੋਵੇ ਵੀ ਕਿਉਂ ਨਾ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਤਲਵੰਡੀ ਨੂੰ ਅੱਜ ਗੁਰਪ੍ਰਸਾਦ ਮਿਲਣ ਵਾਲਾ ਸੀ। ਗੁਰਪ੍ਰਸਾਦ ਪਰਮਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਓ। ਸੁੱਖੀਆਂ ਲੱਕੜੀਆਂ ਵੀ ਹਰੀਆਂ ਹੋ ਗਈਆਂ, ਕਿਉਂਕਿ ਅੱਜ ਉਸ ਭੈਣ ਨੂੰ ਉਹ ਵੀਰ ਮਿਲਣ ਵਾਲਾ ਹੈ ਜਿਸ ਵੀਰ ਨੂੰ ਜਗਤ ਜਲੰਦੇ ਤੇ ਤੁਰਨ ਲਈ ਭੈਣ ਨੇ ਆਪਣੇ ਹੱਥੀ ਰਬਾਬ ਪਕੜਾਣੇ ਸੀ। ਜਿਸ ਵੀਰ ਨੂੰ ਭੈਣ ਨੇ ਇੱਕੋ ਗੱਲ ਕਹਿਣੀ ਸੀ ਕਿ ਵੀਰੇ, ਮੈਨੂੰ ਆਪਣੀ ਚਰਨਾਂ ਵਿੱਚ ਚੁੱਕ ਲੈਣ ਦਿਆ ਕਰ। ਮੈਂ ਮੰਨਦੀ ਹਾਂ ਕਿ ਅਸੀਂ ਇੱਕ ਕੁੱਖ ਤੋਂ ਜੰਮੇ ਹਾਂ, ਪਰ ਤੂੰ ਮੇਰਾ ਮੁਰਸ਼ਦ ਹੈ ਤੇ ਮੈਂ ਤੇਰੀ ਸਿੱਖ ਹਾਂ। ਸਾਧ ਸੰਗਤ ਜੀ, ਦੌਲਤਾ ਦਾਈ ਜੋ ਕਿ ਉਹ ਭਾਗਾਂ ਵਾਲੀ ਇਸਤਰੀ ਸੀ ਜਿਸਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਦੀਦਾਰ ਕੀਤੇ। ਗੁਰੂ ਜੀ ਦੇ ਆਉਣ ਤੋਂ ਪਹਿਲਾਂ ਬਾਬਾ ਕਾਲੂ ਜੀ ਨੂੰ ਕਹਿੰਦੀ ਪਈ ਸੀ ਕਿ ਕਾਲੂ, ਜੇ ਰੱਬ ਨੇ ਤੈਨੂੰ ਪੁੱਤਰ ਦੀ ਦਾਤ ਦਿੱਤੀ ਤਾਂ ਤੂੰ ਮੈਨੂੰ 4 ਮਣ ਦਾਣੇ ਦੇਣੇ। ਜੇ ਰੱਬ ਨੇ ਤੈਨੂੰ ਪੁੱਤਰ ਦੀ ਦਾਤ ਦਿੱਤੀ ਤਾਂ ਤੂੰ ਮੈਨੂੰ ਗਰਮ ਬਿਸਤਰੇ ਲੈ ਕੇ ਦੇਣੇ। ਐ ਦੌਲਤਾ, ਤੂੰ ਕੀ ਮੰਗਣ ਆ ਗਈ? ਤੂੰ ਪੈਸੇ ਮੰਗਦੀ ਪਈ, ਤੂੰ ਦਾਣੇ ਮੰਗਦੀ ਪਈ, ਤੂੰ ਬਿਸਤਰੇ ਮੰਗਦੀ ਪਈ। ਤੂੰ ਤਾਂ ਸੰਸਾਰ ਦੀ ਉਹ ਭਾਗਾਂ ਵਾਲੀ ਇਸਤਰੀ ਹੈ ਕਿ ਮਾਂ ਨੂੰ ਪੁੱਤਰ ਦੀ ਝਲਕ ਬਾਅਦ ਵਿੱਚ ਮਿਲਣੀ ਹੈ। ਭਾਗਾਂ ਵਾਲੀਏ, ਗੁਰੂ ਜੀ ਦੇ ਨੂਰੀ ਮੁਖੜੇ ਤੇ ਸਭ ਤੋਂ ਪਹਿਲਾਂ ਤਾਂ ਤੇਰੀ ਹੀ ਨਜ਼ਰ ਪੈਣੀ ਹੈ ਤੇ ਗੁਰੂ ਜੀ ਨੇ ਵੀ ਸਭ ਤੋਂ ਪਹਿਲਾਂ ਤੇਰਾ ਹੀ ਮੁਖੜਾ ਵੇਖਣਾ ਹੈ। ਤੇਰੇ ਉੱਤੇ ਤਾਂ ਗੁਰੂ ਨਾਨਕ ਸਾਹਿਬ ਦੀਆਂ ਰਹਿਮਤਾਂ ਵਰਤਦੀਆਂ ਨੇ। ਸਾਧ ਸੰਗਤ ਜੀ, ਗੁਰੂ ਜੀ ਦੇ ਪ੍ਰਕਾਸ਼ ਵਾਲੇ ਦਿਨ ਬਾਬਾ ਕਾਲੂ ਜੀ ਥਾਲੀ ਪੈਸਿਆਂ ਦੀ ਭਰ ਕੇ ਬੈਠਾ ਸੀ। ਦੌਲਤਾ ਵੀ ਆਈ ਹੋਈ ਸੀ। ਰਾਏ ਬਲਾਰ ਵੀ ਆਪਣੀ ਹਵੇਲੀ ਵਿੱਚ ਬੈਠਾ ਇਸ ਖਬਰ ਦੇ ਇੰਤਜ਼ਾਰ ਵਿੱਚ ਸੀ ਕਿ ਜਿਸ ਨੂੰ ਮੈਂ ਆਪਣੇ ਮਾਂ ਜੇ ਭਰਾ ਵਰਗਾ ਪਿਆਰ ਕਰਦਾ ਹਾਂ, ਪਤਾ ਨਹੀਂ ਅੱਜ ਰੱਬ ਨੇ ਉਸ ਨੂੰ ਕਿਹੜੀ ਦਾਤ ਦੇਣੀ ਹੈ। ਪਤਾ ਨਹੀਂ ਅੱਜ ਰੱਬ ਨੇ ਉਸ ਨੂੰ ਕਿਹੜੀ ਦਾਤ ਦੇਣੀ ਹੈ। ਰਾਏ ਬਲਾਰ ਨੂੰ ਇੰਝ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਕੋਈ ਮੇਰਾ ਆਪਣਾ ਆ ਰਿਹਾ ਹੈ। ਰਾਏ ਬਲਾਰ, ਉਹ ਤੇਰਾ ਆਪਣਾ ਹੀ ਤਾਂ ਸੀ ਜਿਸ ਨੇ ਤੇਰੇ ਜੀਵਨ ਦੀਆਂ ਨਈਆਂ ਨੂੰ ਰੱਬ ਦੇ ਘਰ ਤੱਕ ਜਾ ਪਹੁੰਚਾਉਣਾ ਸੀ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸੀ ਜਦੋਂ ਗੁਰੂ ਜੀ ਦਾ ਅਵਤਾਰ ਹੋਇਆ ਤੇ ਦਰਸ਼ਨ ਕਰਨ ਦੀ ਦੇਰ ਸੀ ਕਿ ਇੱਕੋ ਦਮ ਦੌਲਤਾ ਦਾਈ ਦੀ ਬਿਰਥੀ ਬਦਲ ਗਈ। ਗੁਰੂ ਜੀ ਮੁਸਕਰਾਏ ਤੇ ਦੌਲਤਾ ਦੀਆਂ ਅੱਖਾਂ ਵਿੱਚ ਨੀਰ ਆ ਗਿਆ। ਗੁਰੂ ਜੀ ਦਾ ਮੁਸਕਰਾਣਾ ਤੇ ਦੌਲਤਾ ਦੀਆਂ ਅੱਖਾਂ ਪਰ ਆਣੀਆਂ, ਇਸ ਦਾ ਭਾਵ ਇਹ ਸੀ ਕਿ ਹੈ ਮੇਰੇ ਖੁਦਾ, ਤੂੰ ਨੇ ਮੈਨੂੰ ਇਸ ਕਰਕੇ ਜਿਉਂਦਾ ਰੱਖਿਆ ਕਿ ਅੱਜ ਇਹੋ ਜਿਹਾ ਅਨੂਪ ਬਾਲਕ ਆਇਆ ਹੈ ਜਿਸ ਦੇ ਦਰਸ਼ਨ ਕਰਕੇ ਮੇਰੇ ਅੰਦਰ ਦੀ ਭੁੱਖ ਖਤਮ ਹੋ ਗਈ ਹੈ। ਸਾਧ ਸੰਗਤ ਜੀ, ਗੁਰੂ ਜੀ ਮੁਸਕਰਾਏ। ਦੌਲਤਾ ਜੀ ਨੇ ਗੁਰੂ ਜੀ ਦੀ ਮੁਸਕਰਾਹਟ ਨੂੰ ਵੇਖਿਆ, ਆਪਣੇ ਕੰਨਾਂ ਨਾਲ ਸੁਣਿਆ
ਤੇ ਮਨ ਵਿੱਚ ਸੋਚੀ ਪੈ ਗਈ ਕਿ ਮੈਂ ਇਹਨਾਂ ਹੱਥਾਂ ਵਿੱਚ ਕਿੰਨੇ ਕੋ ਬੱਚਿਆਂ ਨੇ ਜਨਮ ਲਿਆ ਹੈ, ਪਰ ਸਾਰੇ ਬੱਚੇ ਜਨਮ ਵੇਲੇ ਰੋਂਦੇ ਨੇ। ਕਿਉਂ ਰੋਂਦੇ ਨੇ ਸਾਧ ਸੰਗਤ ਜੀ? ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਡਰ ਹੁੰਦਾ ਹੈ ਕਿ ਰੱਬ ਨਾਲ ਟੁੱਟੀ ਹੋਈ ਆਸੁਰਤ ਪਤਾ ਨਹੀਂ ਪਰਤ ਕੇ ਫਿਰ ਜੁੜਨੀ ਵੀ ਹੈ ਜਾਂ ਨਹੀਂ। ਪਰ ਗੁਰੂ ਜੀ ਮੁਸਕਰਾ ਰਹੇ ਨੇ, ਕਿਉਂਕਿ ਬਾਕੀ ਬਾਲਕ ਸੁਰ ਟੁੱਟਣ ਤੇ ਰੋਂਦੇ ਨੇ, ਜਨਮ ਮਰਨ ਦੀ ਪੀੜਾ ਕਰਕੇ ਰੋਂਦੇ ਨੇ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਨਮ ਮਰਨ ਦੀ ਪੀੜਾ ਨਹੀਂ, ਉਸ ਦੀ ਲਿਵ ਟੁੱਟਣੀ ਨਹੀਂ। ਉਹ ਤਾਂ ਸੰਸਾਰ ਵਿੱਚ ਹਾਸੇ ਵੰਡਣ ਵਾਸਤੇ ਆਏ ਨੇ, ਡਿੱਗਿਆਂ ਨੂੰ ਚੁੱਕਣ ਵਾਸਤੇ ਆਏ ਨੇ, ਤੇ ਦੁਖੀਆਂ ਨੂੰ ਆਪਣੇ ਗਲੇ ਲਾਉਣ ਵਾਸਤੇ ਆਏ ਨੇ। ਸਾਧ ਸੰਗਤ ਜੀ, ਜਦੋਂ ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਜਦੋਂ ਦੌਲਤਾ ਦਾਈ ਬਾਹਰ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਅਥਰੂ ਸੀ, ਗਲਾ ਵੀ ਭਰਿਆ ਹੋਇਆ ਸੀ, ਕੁਝ ਨਾ ਬੋਲੀ, ਵਧਾਈ ਵੀ ਨਾ ਦਿੱਤੀ। ਬਾਬਾ ਕਾਲੂ ਜੀ ਕਹਿਣ ਲੱਗੇ, ਦੌਲਤਾ ਕੀ ਹੋਇਆ, ਤੂੰ ਰੋਂਦੀ ਕਿਉਂ ਪਈ? ਮੇਰੇ ਘਰ ਤਾਂ ਪੁੱਤਰ ਨੇ ਜਨਮ ਲਿਆ ਹੈ। ਤਾਂ ਸਾਧ ਸੰਗਤ ਜੀ, ਦੌਲਤਾ ਨੇ ਪਲਟ ਕੇ ਵੇਖਿਆ ਤੇ ਬਸ ਇੰਨਾ ਕੋ ਬੋਲੀ, ਬਾਬਾ ਕਾਲੂ ਤੇਰੇ ਵੱਡੇ ਭਾਗ ਨੇ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਬਾਬਾ ਕਾਲੂ ਜੀ ਕਹਿਣ ਲੱਗੇ, ਦੌਲਤਾ ਚੋਲੀ ਕਰ, ਮੈਂ ਤੇਰੀ ਚੋਲੀ ਵਿੱਚ ਦਾਤ ਪਾਉਣੀ ਹੈ। ਤਾਂ ਦੌਲਤਾ ਦਾਈ ਨੇ ਥਾਲ ਨੂੰ ਹੱਥ ਮਾਰ ਕੇ ਕਿਹਾ ਕਿ ਰਹਿਣ ਦੇਵੇ ਕਾਲੂ, ਰਹਿਣ ਦੇਵੇ ਕਾਲੂ, ਹੁਣ ਮੈਂ ਚੋਲੀਆਂ ਅੱਡਣ ਦੀ ਦਾਤ ਭੁੱਲ ਗਈ ਹਾਂ। ਜਿਸ ਵੇਲੇ ਮੈਂ ਅੰਦਰ ਗਈ ਸੀ ਉਸ ਵੇਲੇ ਮੈਂ ਮੰਗਤੀ ਸੀ, ਪਰ ਤੇਰੇ ਪੁੱਤਰ ਦੇ ਦਰਸ਼ਨ ਕਰਨ ਤੋਂ ਬਾਅਦ ਮੈਂ ਮੰਗਤੀ ਨਹੀਂ ਰਹੀ। ਹੁਣ ਮੇਰੇ ਜਨਮਾਂ ਦੀ ਭੁੱਖ ਮਿਟ ਗਈ ਹੈ। ਸਤਿ ਸ੍ਰੀ ਅਕਾਲ। ਹੁਣ ਮੇਰੇ ਜਨਮਾਂ ਦੀ ਭੁੱਖ ਮਿਟ ਗਈ ਹੈ। ਨਾ ਦੀ ਦੌਲਤਾ ਸੀ, ਪਰ ਜਨਮਾਂ ਦੀ ਭੁੱਖੀ ਸੀ। ਪਰ ਸੱਚ ਜਾਣੀ, ਅੱਜ ਤਾਂ ਮੇਰਾ ਜਨਮ ਸਫਲ ਹੋ ਗਿਆ ਹੈ। ਤੇਰੇ ਪੁੱਤਰ ਦੇ ਦਰਸ਼ਨ ਕਰਨ ਤੋਂ ਬਾਅਦ ਮੇਰੇ ਅੰਦਰ ਤੇ ਬਾਹਰ ਦੀ ਭੁੱਖ ਮਿਟ ਗਈ ਹੈ। ਹੁਣ ਮੈਨੂੰ ਦੁਨੀਆ ਦੀ ਦੌਲਤ ਨਹੀਂ ਚਾਹੀਦੀ, ਮੈਨੂੰ ਤਾਂ ਬਾਬੇ ਨਾਨਕ ਦੀ ਰਹਿਮਤ ਮਿਲ ਗਈ ਹੈ। ਸਾਧ ਸੰਗਤ ਜੀ, ਕਿੰਨੇ ਅਫਸੋਸ ਦੀ ਗੱਲ ਹੈ ਕਿ ਇੱਕ ਮੁਸਲਮਾਨ ਹੋਣ ਤੋਂ ਬਾਵਜੂਦ ਉਹ ਇਹੋ ਜਿਹੀ ਗੱਲ ਕਰਦੀ ਕਿ ਮਨ ਨੂੰ ਸ਼ਾਂਤੀ ਮਿਲ ਜਾਂਦੀ, ਤੇ ਅੱਜ ਅਸੀਂ ਸਿੱਖ ਹੋਣ ਦੇ ਬਾਵਜੂਦ ਦੁਨੀਆ ਦੀ ਦੌਲਤ ਪਿੱਛੇ ਪਏ ਨੇ। ਅੱਜ ਚੰਦ ਪੈਸਿਆਂ ਲਈ ਅਸੀਂ ਆਪਣਾ ਧਰਮ ਤੇ ਆਪਣਾ ਈਮਾਨ ਵੇਚਣ ਨੂੰ ਤਿਆਰ ਬੈਠੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਜਿਸ ਅਸਥਾਨ ਤੇ ਬੈਠੇ ਹਾਂ ਇਹ ਕੋਈ ਮਾਮੂਲੀ ਜਿਹਾ ਪੰਡਾਲ ਨਹੀਂ, ਇਹ ਮੇਰੇ ਬਾਬੇ ਨਾਨਕ ਦਾ ਘਰ ਹੈ। ਤੁਸੀਂ ਇੱਕ ਵਾਰੀ ਤਾਂ ਨਾਨਕ ਕਹਿ ਕੇ ਵੇਖੋ, ਨਾਨਕ ਲੱਖਾਂ ਵਾਰੀ ਤੁਹਾਡੇ ਬੂਹੇ ਤੇ ਆ ਕੇ ਖਲੋਏਗਾ। ਸਾਧ ਸੰਗਤ ਜੀ, ਸਾਨੂੰ ਚਾਹੀਦਾ ਕਿ ਅਸੀਂ ਦੁਨੀਆ ਦੀ ਸ਼ੌਕੀਨੀ ਤੋਂ ਉੱਪਰ ਉੱਠ ਕੇ ਸ਼ਬਦ ਦਾ ਸ਼ਿੰਗਾਰ ਕਰੀਏ। ਜੇ ਕਰ ਮੰਗਣ ਵਾਲੀ ਦੌਲਤਾਂ ਭਾਗਾਂ ਵਾਲੀ ਹੋ ਸਕਦੀ ਹੈ ਤੇ ਫਿਰ ਅਸੀਂ ਤਾਂ ਉਸ ਦੇ ਸਿੱਖ ਹਾਂ। ਅਖੀਰ 'ਚ ਕੋਟਾਨ ਕੋਟ ਧੰਨਵਾਦ ਸਨਮਾਨਯੋਗ ਗੁਰੂ ਸਾਹਿਬ ਤੇ ਸਮੁੱਚੀ ਸਾਧ ਸੰਗਤ ਜੀ ਦਾ ਹੋਈਆਂ ਭੁੱਲਾਂ ਚੁੱਕਾਂ ਦੀ ਹੱਥ ਜੋੜ ਕੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਕਾਕੀ ਮਨਜਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਲਫ਼ਜ਼ਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਉਹਨਾਂ ਦੀ ਜੀਵਨੀ ਬਾਰੇ ਬਹੁਤ ਹੀ ਅੱਛੇ ਚੁਣੇ ਲਫ਼ਜ਼ਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਨਮਸਕਾਰ ਕੀਤਾ। ਉਹਨੇ ਹੀ ਪਿਆਰੇ ਲੱਗਣ ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਉਪਦੇਸ਼ ਦਿੱਤਾ। ਸੋ ਹੁਣ ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲੇ ਭਾਈ ਪ੍ਰਿਤਪਾਲ ਸਿੰਘ ਜੀ ਨੂੰ, ਭਾਈ ਗੁਰਮੀਤ ਸਿੰਘ ਜੀ ਹੋਰਾਂ ਨੂੰ ਕਿ ਉਹ ਸਟੇਜ ਤੇ ਆਣ ਅਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਨਾਲੋਂ ਨਾਲ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ ਜੋ ਜਰਮਨ ਤੋਂ ਆਏ ਹਨ, ਉਹ ਵੀ ਆਣ ਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਸਾਡੇ ਕੋਲ ਬਹੁਤ ਹੀ ਮਾਣਯੋਗ ਸਾਡੇ ਸੈਨੇਟਰ KPK ਤੋਂ ਸਰਦਾਰ ਗੁਰਦੀਪ ਸਿੰਘ ਜੀ ਜੋ ਕਿ ਇੱਥੇ ਪਹੁੰਚੇ ਹਨ, ਮੈਂ ਉਹਨਾਂ ਨੂੰ ਜੀ ਆਇਆਂ ਨੂੰ ਆਖਦਿਆਂ ਹੋਇਆਂ ਬੇਨਤੀ ਕਰਾਂਗਾ ਕਿ ਉਹ ਵੀ ਆਣ ਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਸਾਡੇ ਕੋਲ ਬੈਠੇ ਹਨ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜੀ ਦੇ ਬਹੁਤ ਸਾਰੀਆਂ ਸੇਵਾਵਾਂ ਉਹ ਕਰਦੇ ਹਨ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਉਹ ਵੀ ਆਣ ਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਹੁਣ ਮੈਂ ਬੇਨਤੀ ਕਰਾਂਗਾ
ਭਾਈ ਸਾਹਿਬ ਭਾਈ ਗਿਆਨ ਸਿੰਘ ਜੀ ਹੋਰਾਂ ਨੂੰ ਕਿ ਉਹ ਕੇਵਲ ਇੱਕ ਸ਼ਬਦ ਰਾਹੀਂ ਸੰਗਤਾਂ ਨੂੰ ਨਿਹਾਲ ਕਰਨ। ਨਾਲੋਂ ਨਾਲ ਮੈਂ ਇੱਕ ਵਾਰੀ ਫਿਰ ਨਨਕਾਣਾ ਸਾਹਿਬ ਦੀਆਂ ਸਮੁੱਚੀਆਂ ਸੰਗਤਾਂ ਦਾ, KPK ਦੇ ਸਮੁੱਚੀਆਂ ਸੰਗਤਾਂ ਦਾ, ਸਿੰਧ ਦਾ, ਬਲੋਚਿਸਤਾਨ ਦਾ, ਲਾਹੌਰ ਦਾ, ਜਿੱਥੇ ਕਿਤੇ ਸੰਸਾਰ ਭਰ ਦੀਆਂ ਸੰਗਤਾਂ ਆਈਆਂ ਹਨ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਤਿੰਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਿਆਂ ਹੋਇਆਂ ਮੈਂ ਸੈਨੇਟਰ ਸਰਦਾਰ ਗੁਰਦੀਪ ਸਿੰਘ ਨੂੰ ਬੇਨਤੀ ਕਰਾਂਗਾ ਕਿ ਉਹ ਆਣ ਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਬੋਲੇ ਸੋਨਿਆਲ ਸਤਨਾਮ ਸ੍ਰੀ ਵਾਹਿਗੁਰੂ। ਤੂੰ ਸੁਲਤਾਨ ਕਹਾਂ ਹੋ ਮੀਆਂ, ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ कहन न जाई। तेरे गुण गावा देव बुझाई, जैसे सच में रहो रजाई। जो किच होवा सब किच तुझ ते, तेरी सब असनाई। तेरा अंत न जाना मेरे साहिब, मैं अंधले क्या चतुराई। क्या हो कथी कते कत देखा, मैं अकत न कथ ना जाई। जो तुद भावे सोई आखा दिल तेरी वडियाई। एते कुकर हाँ बेगाना, भाव भगत हीन नानक जय होएगा, पाखस में नाम न जाई। सिद्ध बोलन शुभ बचन, सिद्ध बोलन शुभ बचन। धन नानक तेरी वडी कमाई, धन नानक तेरी वडी कमाई। वड्डा पुरख पर घटिया, वड्डा पुरख पर घटिया। कल जुग अंदर जोत जगाई, कल जुग अंदर जोत जगाई। कल जुग अंदर जोत जगाई, कल जुग अंदर जोत जगाई। धन नानक तेरी वडी कमाई, धन नानक तेरी वडी कमाई। सिद्ध बोलन शुभ बचन, सिद्ध बोलन शुभ बचन। धन नानक तेरी वडी कमाई, धन नानक तेरी वडी कमाई। बाबे कीर्ति सिद्ध गोष्ठ, बाबे कीर्ति सिद्ध गोष्ठ। शब्द सात सिद्धा विच आई, शब्द सात सिद्धा विच आई। जन मेला शिवरात दा, जन मेला शिवरात दा। खट दर्शन आद
सिद्ध बोलन शुभ बचन सिद्ध बोलन शुभ बचन धन नानक तेरी वड्डी कमाई धन नानक तेरी वड्डी कमाई मेलों बाबा उठिया मुल्ताने दी ज़ारत जाई मेलो बाबा उठिया मुल्ताने दी ज़ियारत जाई मेलों बाबा उठिया मुल्ताने दी ज़ारत जाई मेलो बाबा उठिया मुल्ताने दी ज़ियारत जाई अगों पीर मुल्तान दे अगो पीर मुल्तान दे दूध कटोरा भर ले आई दूध कटोरा पर ले आई दूध कटोरा भर ले आई दूध कटोरा पर ले आई सिद्ध बोलन शुभ बचन सिद्ध बोलन शुभ बचन धन नानक तेरी वड्डी कमाई धन नानक तेरी वड्डी कमाई बाबे कट कर बगल ते चंबेली दूध विच मिलाई बाबे कट कर बगल के चंबेली दूध विच मिलाई जो सागर विच गंग समाई जो सागर विच गंग समाई गढ़ बगदाद निवाए के बका मदीना सबे निवाया सिद्ध 84 मंडली खट दर्शन आदेश कराया पापा लाया कातलत कीती धरती जगत सबाया जीती नौखंड में दिनी सतनाम दा चक्कर फिराया देव दानव राक्षस दैत सब चित्र गुपत सब चरनी लाया भया आनंद जगत विच चल तारण गुर नानक आया हिंदू मुसलमान निवाया हिंदू मुसलमान सिद्ध बोलन शुभ बचन सिद्ध बोलन शुभ बचन धन नानक तेरी वड्डी कमाई धन नानक तेरी वड्डी कमाई वड्डा पुरख पर घटिया वड्डा पुरख पर घटिया कल जुग अंदर जोत जगाई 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 सिद्ध बोलन शुभ बचन सिद्ध बोलन शुभ बचन धन नानक तेरी वड्डी कमाई तेरी वड्डी कमाई
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਕੀਤਾ ਹੈ। ਮੈਂ ਬੇਨਤੀ ਕਰਾਂਗਾ ਸਟੇਜ ਦੇ ਉੱਤੇ ਜੋ ਸਾਰਾ ਸਾਲ ਨਨਕਾਣਾ ਸਾਹਿਬ ਦੀ ਲੰਗਰ ਦੀ ਸੇਵਾ ਕਰਦੇ ਹਨ, ਸਾਬਕਾ ਪ੍ਰਧਾਨ ਸਾਬਕਾ ਮੈਂਬਰ ਸਰਦਾਰ ਮਸਤਾਨ ਸਿੰਘ ਜੀ, ਕਿ ਉਹ ਸਟੇਜ 'ਤੇ ਆਉਣ ਅਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਨਾਲੋਂ ਨਾਲ ਮੈਂ ਬੇਨਤੀ ਕਰਾਂਗਾ ਸਾਬਕਾ ਮੈਂਬਰ ਸਰਦਾਰ ਤਰਨ ਸਿੰਘ ਜੀ, ਕਿ ਉਹ ਵੀ ਇੱਥੇ ਪਹੁੰਚੇ ਹਨ, ਉਹ ਵੀ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਮੈਂ ਬੇਨਤੀ ਕਰਾਂਗਾ ਸਰਦਾਰ ਜਸਵੰਤ ਸਿੰਘ ਜੀ ਜੱਸੀ ਡੇਰਕੀ ਤੋਂ ਆਏ ਹਨ, ਉਹ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ। ਮੈਂ ਬੇਨਤੀ ਕਰਾਂਗਾ ਸਰਦਾਰ ਮਾਨ ਸਿੰਘ ਜੀ, ਜੋ ਕਿ ਜੋੜਾ ਘਰ ਦੀ ਸੇਵਾ ਕਰਦੇ ਹਨ, ਉਹ ਵੀ ਆਉਣ ਤੇ ਗੁਰੂ ਘਰ ਦੀ ਸਿਰਪਾਓ ਪ੍ਰਾਪਤ ਕਰਨ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕੋਲ ਪਹੁੰਚੇ ਹਨ ਉਚੇਚੇ ਤੌਰ 'ਤੇ ਗੁਰਦਿਆਲ ਸਿੰਘ ਜੀ ਲਾਲੀ, ਜੋ ਜਰਮਨ ਤੋਂ ਆਏ ਹਨ, ਉਹ ਸੰਗਤਾਂ ਨਾਲ 2 ਮਿੰਟਾਂ ਰਾਹੀਂ ਆਪਣੇ ਵਿਚਾਰ ਸਾਂਝੇ ਕਰਨਗੇ। ਭਾਈ ਸਾਹਿਬ ਭਾਈ ਗੁਰਦਿਆਲ ਸਿੰਘ ਜੀ, ਤੇ ਨਾਲੋਂ ਨਾਲ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਨਾਨਕ ਰਾਮ ਜੀ ਹੋਰਾਂ ਨੂੰ ਕਿ ਕੇਵਲ 10 ਮਿੰਟਾਂ ਰਾਹੀਂ ਉਹਨਾਂ ਨੇ ਸੰਗਤਾਂ ਨੂੰ ਨਿਹਾਲ ਕਰਨਾ ਹੈ। ਸਮਾਂ ਬਹੁਤ ਸ਼ਾਰਟ ਹੈ, 2 ਤੋਂ 3 ਰਾਗੀ ਜਥੇ ਸਾਡੇ ਬਚਦੇ ਹਨ, ਸੋ ਮੈਂ ਬੇਨਤੀ ਕਰਾਂਗਾ ਕਿ ਸਮੇਂ ਦਾ ਖਾਸ ਧਿਆਨ ਰੱਖਿਆ ਜਾਵੇ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਗੁਰਪੁਰਬ ਮਨਾ ਰਹੀ ਜਨਮ ਸਥਾਨ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਤੋਂ ਇਕੱਤਰ ਹੋਈ ਗੁਰੂ ਪਿਆਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਵੱਡੇ ਭਾਗਾਂ ਵਾਲੇ ਹੋ ਜੋ ਆਪਣੇ ਨਿੱਜੀ ਰੁਝੇਵਿਆਂ ਵਿੱਚੋਂ ਟਾਈਮ ਕੱਢਦੇ ਹੋਏ ਆਪ ਦੇ ਉੱਤੇ ਗੁਰੂ ਨਾਨਕ ਦੀ ਬੜੀ ਕਿਰਪਾ ਹੋਈ ਹੈ ਕਿ ਆਪ ਇਹਨਾਂ ਅਸਥਾਨਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ, ਜੋ ਆਪਾਂ ਅਰਦਾਸ ਦੇ ਵਿੱਚ ਵੀ ਜ਼ਿਕਰ ਕਰਦੇ ਹਾਂ ਕਿ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਹੋਣ। ਪਰ ਅੱਜ ਮੈਂ ਇੱਥੇ ਬੇਨਤੀ ਕਰੂੰਗਾ ਕਿ ਜਿਵੇਂ ਅੱਜ ਇੱਥੇ ਆਪਾਂ ਨੂੰ ਆਉਣ ਦੇ ਉੱਤੇ ਕੋਈ ਦਿੱਕਤ ਨਹੀਂ ਹੈ, ਆਪਾਂ ਇੱਥੇ ਪਾਕਿਸਤਾਨ ਦੇ ਵਿੱਚ ਆਪਣੇ ਗੁਰਧਾਮਾਂ ਦੇ ਦਰਸ਼ਨ ਜਿਹੜੇ ਹਨ ਉਹ ਆਪਾਂ ਨੂੰ ਵੀਜ਼ੇ ਮਿਲ ਜਾਂਦੇ ਹਨ ਤੇ ਆਪਾਂ ਕਰ ਲੈਂਦੇ ਹਾਂ। ਪਰ ਅੱਜ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਜਿੱਥੇ ਉਪਦੇਸ਼ ਦਿੱਤਾ ਸੀ ਕਿਰਤ ਕਰਨ ਦਾ, ਨਾਮ ਜਪਣ ਦਾ, ਵੰਡ ਛਕਣ ਦਾ, ਉਸ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਵਸਾਉਂਦੇ ਹੋਏ ਆਪਣੇ ਆਪ ਦੀ ਪੜਚੋਲ ਕਰਕੇ ਤੇ ਗੁਰੂ ਨਾਨਕ ਦੇਵ ਜੀ ਦੇ ਜੋ ਫਲਸਫਾ ਹੈ, ਗੁਰੂ ਨਾਨਕ ਦੇਵ ਜੀ ਦਾ ਜੋ ਸਿਧਾਂਤ ਹੈ, ਜਿਹੜਾ ਉਹਨਾਂ ਨੇ ਸਿੱਖ ਨੂੰ ਆਪਣੇ ਨੂੰ ਦਿੱਤਾ ਸੀ, ਉਸ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ ਤੇ ਉਸ ਸਿਧਾਂਤ ਨੂੰ ਆਪਾਂ ਸਿੱਖ ਕੌਮ ਦੇ ਘਰ ਜੋ ਹੈ ਕਿ ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਸਾਡੀ ਕੌਮ ਦੇ ਉੱਤੇ ਜੋ ਲਹਿੰਦੇ ਪੰਜਾਬ ਦੇ ਵਿੱਚ ਸਾਡੀ ਕੌਮ ਨੂੰ, ਜਿਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸਿੱਖ ਕੌਮ ਨੇ ਅਨੇਕਾਂ ਹੀ ਜੋ ਸ਼ਹਾਦਤਾਂ ਦਿੱਤੀਆਂ, 93% ਕੁਰਬਾਨੀਆਂ ਦਿੱਤੀਆਂ, ਅੱਜ ਕੀ ਉਸ ਧਰਤੀ ਦੇ ਉੱਤੇ ਸਿੱਖ ਆਜ਼ਾਦੀ ਦਾ ਸਾਹ ਲੈ ਸਕਦਾ ਹੈ? ਸਾਡੇ ਗੁਰਧਾਮ ਸਾਡਾ, ਚਾਹੇ ਉੱਥੇ ਸਮਾਜਿਕ ਤੌਰ ਦੇ ਉੱਤੇ, ਚਾਹੇ ਰਾਜਨੀਤਿਕ ਤੌਰ ਦੇ ਉੱਤੇ, ਚਾਹੇ ਆਰਥਿਕ ਤੌਰ ਦੇ ਉੱਤੇ ਜੋ ਸਾਡੇ ਨਾਲ ਉੱਥੇ ਵਿਤਕਰੇ ਹੋ ਰਹੇ ਹਨ, ਜਿਵੇਂ ਕਿ ਮੇਰੇ ਤੋਂ ਪਹਿਲਾਂ ਵੀ ਗੱਲ ਕੀਤੀ ਗਈ ਹੈ ਕਿ ਕਦੀ ਸਾਨੂੰ ਮੋਰਚਿਆਂ ਵਿੱਚ ਲਿਜਾਇਆ ਜਾਂਦਾ ਹੈ। 30 ਸਾਲ ਤੋਂ ਸਾਡੀ ਸਿੱਖ ਕੌਮ ਦੀ ਗੱਲ ਕਰਨ ਵਾਲੇ ਉਹਨਾਂ ਜੁਝਾਰੂਆਂ ਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਹੈ। 35 ਸਾਲਾਂ ਤੋਂ ਸਾਡੇ ਸਿੱਖ ਕੌਮ ਦੇ ਸੂਰਮੇ ਯੋਧੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਲਾਵਤਨੀ ਦਾ ਜੀਵਨ ਬਤੀਤ ਕਰ ਰਹੇ ਹਨ। ਕਾਹਦੇ ਲਈ? ਉਸ ਗੁਰੂ ਨਾਨਕ ਦੇ ਫਲਸਫੇ ਨੂੰ ਆਜ਼ਾਦ ਕਰਵਾਉਣ ਵਾਸਤੇ। ਬਾਣੀ ਅਤੇ ਬਾਣੇ ਦੇ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਾਨੂੰ ਇਹ ਹੋਕਾ ਦਿੱਤਾ ਸੀ ਕਿ ਆਪਣਾ ਜੇ ਸਿੱਖ ਕੌਮ ਦਾ ਆਪਣਾ ਰਾਜ ਭਾਗ ਹੋਵੇਗਾ ਤੇ ਤਦ ਹੀ ਅਸੀਂ ਉੱਥੇ ਸਾਡਾ ਧਰਮ ਅਤੇ ਬਾਣੀ ਬਾਣਾ ਸੁਰੱਖਿਅਤ ਹੋਵੇਗਾ। ਸੋ ਮੈਂ ਜਰਮਨ ਦੇ ਵਿੱਚੋਂ ਆਪਣੇ ਉਹਨਾਂ ਜੁਝਾਰੂ ਸਿੰਘਾਂ ਦੇ ਨਾਲ ਜਿਹੜੇ 30 ਸਾਲ ਤੋਂ ਜਲਾਵਤਨੀ ਦਾ ਜੀਵਨ ਬਤੀਤ ਕਰ ਰਹੇ ਹੈ, ਇੱਥੇ ਹਰ ਸਾਲ ਦਰਸ਼ਨਾਂ ਲਈ ਆਉਂਦੇ ਹਾਂ ਅਤੇ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਇੱਥੇ ਆ ਕੇ ਆਪਣੇ ਗੁਰਧਾਮਾਂ ਦੇ ਆਪਣੀਆਂ ਹੋਰ ਜੋ ਸਾਡੇ ਵਿਰਸੇ ਹਨ, ਸਾਡੀ ਵਿਰਾਸਤ ਹੈ, ਉਹਨਾਂ ਦੇ ਦਰਸ਼ਨ ਦਿਦਾਰੇ ਕਰਦੇ ਹਾਂ,
ਉਸ ਦੇ ਲਈ ਇੱਥੇ ਦੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਥੇ ਦੀ ਪਾਕਿਸਤਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇੱਥੇ ਦੀ ਸਮੁੱਚੀ ਆਵਾਮ ਦਾ ਜਿਹੜੀ ਕਿ ਸਾਨੂੰ ਬਹੁਤ ਮੁਹੱਬਤ ਦਿੰਦੀ ਹੈ, ਪਿਆਰ ਦਿੰਦੀ ਹੈ। ਤੇ ਇਸੇ ਹੀ ਤਰ੍ਹਾਂ ਮੈਂ ਅਰਦਾਸ ਕਰਦਾ ਹਾਂ ਪੰਜਾਬ ਦੀ ਧਰਤੀ ਦੇ ਉੱਤੋਂ ਆਏ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਅਰਦਾਸ ਕਰੀਏ ਕਿ ਉਸ ਪੰਜਾਬ ਦੀ ਧਰਤੀ ਦੇ ਉੱਤੇ ਵੀ ਆਪਾਂ ਉਹਨਾਂ ਸੂਰਮਿਆਂ ਯੋਧਿਆਂ ਨੇ ਜਿਨ੍ਹਾਂ ਨੇ ਸਿੱਖ ਧਰਮ ਦੀ ਗੱਲ ਕੀਤੀ, ਬਾਣੇ ਦੀ ਗੱਲ ਕਰਕੇ ਆਪਣੇ ਪਰਿਵਾਰਾਂ ਦੇ ਤੋਂ ਵਿਛੋੜੇ ਚੱਲੇ ਹਨ, ਆਪਣੀਆਂ ਸ਼ਹਾਦਤਾਂ ਦਿੱਤੀਆਂ ਹਨ, ਪਰਿਵਾਰਾਂ ਦੇ ਜਾੜੇ ਕਰਵਾਏ ਹਨ, ਜਿਸ ਨਿਸ਼ਾਨੇ ਦੇ ਲਈ, ਜਿਸ ਘਰ ਦੇ ਲਈ, ਯਾਦਗਾਰ ਦੇ ਲਈ ਉਹਨਾਂ ਨੇ ਨਿਸ਼ਾਵਰ ਕੀਤਾ ਹੈ, ਆਪਾਂ ਉਹਨਾਂ ਨੂੰ ਵੀ ਯਾਦ ਕਰਦੇ ਹੋਏ ਇਸ ਗੁਰਪੁਰਬ ਦੇ ਉੱਤੇ ਆਪਾਂ ਜੋ ਹੈ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ ਕਿ ਜਿੰਨਾ ਚਿਰ ਅਸੀਂ ਆਪਣਾ ਉਹਨਾਂ ਦੇ ਵੱਲੋਂ ਡੁੱਲੇ ਹੋਏ ਖੂਨ ਦਾ ਜਿਹੜਾ ਉਹਨਾਂ ਨੇ ਆਜ਼ਾਦ ਘਰ ਦੇ ਲਈ ਡੋਲਿਆ ਹੈ, ਆਪਣਾ ਰਹਿੰਦਾ ਜੀਵਨ ਆਪਣਾ ਉਸ ਪਾਸੇ ਨੂੰ ਲਾਈਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਵਜਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਸਾਰੀ ਸਾਧ ਸੰਗਤ ਦਾ ਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪ੍ਰਬੰਧਕ ਸੱਜਣਾ ਦਾ ਤੇ ਆਪ ਸਾਰਿਆਂ ਨੂੰ, ਸਾਰੇ ਸੰਸਾਰ ਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਆਸ਼ਿਕਾਂ ਨੂੰ ਸਤਿਗੁਰ ਦੇ ਪਾਵਨ ਪਵਿੱਤਰ ਅਵਤਾਰ ਪੁਰਬ ਦੀਆਂ ਕਰੋੜ ਵਾਰੀ ਆਪ ਜੀ ਨੂੰ ਵਧਾਈਆਂ ਹੋਣ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਸਤਿਗੁਰ ਗੁਰੂ ਨਾਨਕ ਦੇਵ ਮਹਾਰਾਜ ਆਪ ਦੀ ਯਾਤਰਾ ਸਫਲ ਕਰੇ, ਆਪ ਦੇ ਕਦਮ ਲੇਖੇ ਲਾਏ, ਆਪ ਦੀਆਂ ਝੋਲੀਆਂ ਭਰੇ। ਇਹੋ ਜਿਹਾ ਅਵਤਾਰ ਦੁਨੀਆ ਤੇ ਪ੍ਰਗਟ ਹੋਇਆ। ਤੁਸੀਂ ਕਿਸੇ ਦੀ ਵੀ ਤਾਰੀਖ ਪੜ੍ਹ ਕੇ ਦੇਖੋ, ਧਿਆਨ ਕਰਕੇ ਦੇਖੋ, ਕਿਸੇ ਅਵਤਾਰ ਦਾ ਇਹਨਾਂ ਜਨਮ ਦਿਨ ਦੁਨੀਆ ਨਹੀਂ ਮਨਾਉਂਦੀ ਜਿੰਨਾ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਮਨਾਉਂਦੀ ਹੈ। ਕਿਸੇ ਅਵਤਾਰ ਰਹਿਬਰ ਦਾ 40 ਦਿਨ ਲਗਾਤਾਰ ਕੀਰਤਨ ਨਹੀਂ ਹੁੰਦਾ ਆਇਆ, ਜਨਮ ਦਿਨ ਨਹੀਂ ਮਨਾਇਆ ਜਾਂਦਾ, ਪੁਰਬ ਨਹੀਂ ਮਨਾਇਆ ਜਾਂਦਾ ਜਿੰਨਾ ਗੁਰੂ ਨਾਨਕ ਦੇਵ ਮਹਾਰਾਜ ਦਾ ਮਨਾਇਆ ਜਾਂਦਾ। ਇਹ ਸਰਬ ਸਾਂਝੀਵਾਲਤਾ ਦੀ ਦਾਤ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ। ਜੋ ਰਹਿਮਤ ਦੀ ਬਰਸਾਤ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ ਉਹ ਕਦੇ ਨਹੀਂ ਮੁਕੜੀ, ਚਾਹੇ ਦੁਨੀਆ ਮੁੱਕ ਜਾਏ ਗੁਰੂ ਨਾਨਕ ਦੀ ਬੇਰ ਸਦਾ ਬਰਸਦੀ ਰਹੇਗੀ। ਤੇ ਸਤਿਗੁਰੂ ਆਪ ਦੀ ਸਦਾਈ ਸਹਾਇਤਾ ਕਰਨ, ਝੋਲੀਆਂ ਭਰਨ। ਗੁਰੂ ਨਾਨਕ ਦੇਵ ਮਹਾਰਾਜ ਦਾ ਉਚਾਰਨ ਕੀਤਾ ਸ਼ਬਦ ਹੁਕਮ ਹੋਇਆ ਕਿ ਉਹੀ ਪੜੋ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਤਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਗਾਉਂਦੇ ਨੇ ਤੇ ਆਪ ਸਾਰੇ ਰਲ ਕੇ ਪੜੋ। ਅਸੀਂ ਵੀ ਬਾਬੇ ਦੇ ਨਾਲ ਅਰਦਾਸ ਕਰੀਏ ਤੇ ਮੇਰਾ ਸੱਚਾ ਪਾਤਸ਼ਾਹ ਸਭ ਦੀਆਂ ਝੋਲੀਆਂ ਭਰੇ। ਸਾਹਿਬ ਮੇਰਾ ਸਾਹਿਬ ਮੇਰਾ ਨੀਤ ਨਵਾਂ ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ, ਸਾਹਿਬ ਮੇਰਾ ਨੀਤ ਨਵਾਂ। ਸਦਾ ਸਦਾ ਦਾਤਾ, ਸਦਾ ਸਦਾ ਦਾਤਾ, ਸਦਾ ਸਦਾ ਦਾਤਾ, ਸਦਾ ਸਦਾ ਦਾਤਾ, ਸਦਾ ਸਦਾ
सदा दाता सदा सदा दाता सदा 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 दाता साहिब मेरा नीत नवा साहिब मेरा नीत नवा साहिब मेरा नीत नवा साहिब मेरा नीत नवा अन दिन साहिब सेविए अंत छड़ाए सोए अंतिम साहिब सेविए अंत छड़ाए सोए सुन सुन मेरी कामनी पार उतारा होए सुन सुन मेरी कामनी पार उतारा होए दयाल तेरे नाम तेरा सब कुर्बान जाऊं दयाल तेरे नाम तेरा सद कुर्बाने जाऊं सद कुर्बान जाऊं सद कुर्बान जाऊं सद कुर्बाने जाऊं सद कुर्बाने जाऊं साहिब मेरा नीत नवा साहिब मेरा नीत नवा साहिब मेरा नीत नवा साहिब मेरा नीत नवा सर्वंग साचा एक है दूजा नारी कोय सर्वंग साचा एक है दूजा नहीं कोई आपकी सेवा सो करे जाको नजर करे की सेवा सो करे जाको नगर करे ताकी सेवा सो करे ताकी सेवा सो करे जाको नजर करे तुद बाज प्यारे बरागा तुद बाज प्यारे के रहा सा वड्याई दे जित नाम तेरे राग रहा दूजा नहीं कोई जिस आगे प्यारे जाए कहा दूध बाज प्यारे केवरा दूध बाज प्यारे केवरा खुद बात
नवा ਸਾਹਿਬ ਮੇਰਾ ਨੀਤ ਨਵਾ साहिब मेरा गीत नवा ਸਾਹਿਬ ਮੇਰਾ ਨੀਤ ਨਵਾ सेवी साहिब अपना अबर न जाचो कोरे ਸੇਵੀ ਸਾਹਿਬ ਆਪਣਾ ਅਮਰ ਨ ਜਾਚੋਏ ਸੇਵੀ ਸਾਹਿਬ ਆਪਣਾ ਅਬਰ ਨ ਜਾਚੋ ਕੋਏ ਨਾਨਕ ਤਾਕਾ ਦਾਸ ਹੈ ਨਾਨਕ ਤਾਕਾ ਦਾਸ ਹੈ ਨਾਨਕ ਤਾਕਾ ਤਾਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ सेवी साहिब अपना अबर न जाचो कोरे ਸੇਵੀ ਸਾਹਿਬ ਆਪਣਾ ਅਮਰ ਨ ਜਾਚੋਏ नानक तागा दास है बिंद बिंद चुक चुक होए ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ साहिब तेरे नाम विटो बिंद बिंद चुक चुक होए ਤੇਰੇ ਨਾਮ ਵਿਟੋ ਬਿੰਦ ਬਿੰਦ ਚੁੱਕ ਚੁੱਕ ਹੋਏ तेरे नाम विटो बिंद बिंद चुक चुक होए साहिब मेरा नीत नवा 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 सदा सदा दाता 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 साहिब तेरे नाम तो बिंद बिंद चुक चुक होए ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁੱਕ ਚੁੱਕ ਹੋਏ ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁੱਕ ਚੁੱਕ ਹੋਏ ਸੇਵੀ ਸਾਹਿਬ ਆਪਣਾ ਅਬਰ ਨਾ ਜਾਚੋ ਕੋਏ ਨਾਨਕ ਤਾਕਾ ਦਾਸ ਹੈ ਨਾਨਕ ਨਿਰਮਲ ਨਿਤ ਚਲਾਇਆ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ ਮਾਰਿਆ ਸਿੱਖਾ ਜਗਤ ਵਿੱਚ ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਨਾਨਕ ਨਿਰਮਲ सेवी साहिब अपना अबर न जाचो कोरे नानक तागा दास है बिंद बिंद चुक चुक होए साहिब तेरे नाम तो बिंद बिंद चुक चुक होए बिंद बिंद चुक चुक होए बिंद बिंद चुक चुक होए
ਸਾਹਿਬ ਮੇਰਾ ਗੀਤ ਨਵਾਂ ਸਾਹਿਬ ਮੇਰਾ ਗੀਤ ਨਵਾਂ ਸਾਹਿਬ ਮੇਰਾ ਗੀਤ ਨਵਾਂ ਸਾਹਿਬ ਮੇਰਾ ਗੀਤ ਨਵਾਂ ਸਦਾ ਦਾਤਾ ਸਦਾ ਸਦਾ ਦਾਤਾ ਸਦਾ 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 ਸਾਹਿਬ ਮੇਰਾ ਗੀਤ ਨਵਾਂ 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 ਸਾਹਿਬ ਮੇਰਾ ਗੀਤ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਪ੍ਰਬੰਧਕ ਸੱਜਣਾਂ ਦਾ ਮੁੱਲ ਚੁੱਕੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਇਹ ਸਾਡੀ ਗਲਤੀਆਂ ਸਾਡੀ ਝੋਲੀ ਚ ਪਾ ਕੇ ਜਾਣਾ ਔਰ ਸਾਡੇ ਵਾਸਤੇ ਅਰਦਾਸ ਕਰਨਾ ਕਿ ਗੁਰੂ ਮਹਾਰਾਜ ਸਾਡੇ ਤੋਂ ਨਿਸ਼ਕਾਮ ਸੇਵਾ ਲਾਣ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। बहुत ही धन्यवाद प्रधान पाकिस्तान से गुरुद्वारा प्रबंधक कमेटी जिन्होंने बहुत ही है कि आपने पाठ सुनना है और पाठ तो उपरंत जदों नौवां माला साहब के श्लोक हो जाएंगे साढ़े बहुत ही प्रेमी बहुत ही बड़े वीर ज्ञानी जी बलदेव सिंह जी जो मलेशिया तो उचेचे तौर पर पहुँचे हैं उन्होंने एक शब्द और फिर आनंद साहब जी का पाठ होएगा। सो मैं आस रखता हाँ कि इसी तरह आगे प्रोग्राम नूं टोरांगे क्योंकि तारीख बदल चुकी है दिहाड़ा बदल चुका है गुरु नानक देव जी महाराज का प्रकाश पुरब शुरू हो चुका है। मैं आप जी तो आस रखता कि आप जयकारे की गूंज नाल मैं बेनती करांगा साउंड सिस्टम वालियां नूं कि इस जयकारे तो बाद वो अंदर का साउंड सिस्टम तैयार करन। सो आप सारे ने जयकारे की गूंज ते फतेह भी बुलावांगे आपां और जयकारे का जवाब देना है। बोले सोनियाल बोले सोनिहाल बोले सोनिहाल हो गया बोले सोनिहाल। सो एक बारी फिर समूचिया संगतां नूं लखां करोड़ां अते अरबां वारी पहले पातशाही पहले पिता धन धन साहिब श्री गुरु नानक देव जी महाराज जी दे पावन पुरतर प्रकाश दिहाड़ी दी वधाइयां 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 होण जी। वाहिगुरू जी का खालसा वाहिगुरू जी की फतेह। जिन्ना पीरी प्यार बिन दर्शन क्यों तृप्ति है। नानक सहज नानक हर गुण गाइया जिन्ना अंदर सच्चा नहीं हो क्यों जीवन पीरी भी होने गुरमुख मेले आप नानक छिरी विछोने
जिनको प्रेम प्यार तो आपे लाया कर्म कर, नानक लेह मिलाई मैं जाचक दीजा नाम हार। गुरमुख हासा गुरमुख रोवै, जे गुरमुख करे साई भगत होवै। गुरमुख होवै सो करै विचार, गुरमुख नानक भावै पार। जिना अंदर नाम निदान है गुरबाणी विचार, तिनके मुख सद उजले ते सच्चा दरबार। तिन बहंदियां उड़दियां कदे न विसरै, जे आप बख्शे करतार। नानक गुरमुख मिलन विछड़ै, जे मेले सिर जनहार। गुर पीरां की चाकरी महा करड़ी सुखसार, नदर करे जिसे अपनी तिस लाए हेत प्यार। साधुर की सेवे लग्या भोजल तरह संसार, मन चिंदिया फल पाई सी अंतर विवेक विचारी। नानक सतगुर मिलिए प्रभ पाइए सब दुख निवारण हारी। मन मुख सेवा जो करै दूजे पाए चितलाए, पुत कलत कुटाम है माया नदर। दरगे लेखा मंगिया कोई अंत न सकी छड़ाए, बिन नाम दुख मोह माया विचड़ सब जाई। गुरमुख हुक्म मन ऐसा कीरा, हुक्म ही सुख पाई। हुक्म सेवे हुक्म आराधी, हुक्म समय समाई। हुक्म वर्त नेम सुसंजम, मन चिंदिया फल पाई। सदा सुहागण जे हुक्म बुझे, साधु सेवै लिव लाई। नानक कृपा करे जिन ऊपर, तिना हुक्म लाए छड़ मिलाई। मानवक हुक्म बुझे भपड़ी, नित होमै कर्म कमाई। वारत नेम सुसंजम पूजा, पाखंड भरम न जाई। आंदरो कुसुद माया मोह बेदे, जो हस्ती चार उड़ाई। जिन उपाय तिसे न चेते, बिन चेते क्यों सुख पाई। नानक परपंच किया तुर करते, पूर्व लिखिया कमाई। गुरमुख प्रतीत पई मन मानिया, आंदन सेवा करत समाई। अंतर सतगुरु गुरु सब पूजै, सतगुरु का दर्श दे के सभी आई। मनिया सतगुर पुरख परम विचारी, जित मिलिए तिसना भुख सब जाई। हों सदा सदा बलिहारी गुरि अपने, जो प्रभ सच्चा दे मिलाई। नानक करम पाया तेन सच्चा, जो गुर चरणी लगे आई। जिन पेरियां सो नेहो से सज्जन मैं नाल, अंतर बार हों फिरा भी हृदय रखा संभाल। जिन्ना एक मन एक चित त्याया, सतगुर स्यों चितलाई। तिन की दुख पुख होमै वड्डा रोग गया, निर्दोख पाए लिव लाई। गुण गावै गुण उचरै, गुण मैं समय समाई। नानक गुरपुरे ते पाया, सहज मिलिया प्रभु आई। मन मुख माया मोह है, नाम न लगै प्यार। कूड़ कमावै कूड़ सिंगरै, कूड़ करे आहार। बिख माया तन संच मरै, अंत होवा सब शारी। कर्म धर्म सुसंजम करी, अंतर लोभ विकार। नानक मन मुख जी कमावै, सो ताए न पवै दरगे होए खुआर। सबना रागां विच सो पल्ला पाई, जित वसिया मन आई। राग नाद सब सच है, कीमत कही न जाई। रागे नादे बाहरा, इन्हीं हुक्म न बूझिया जाई। नानक हुक्म बुझै तिना रास होई, सतगुर ते सोझी पाई। सब किच तिसते होया, ज्यों तिसै धीर जाई। सतगुर अमृत नाम है, अमृत कहे कहाई। गुरमति नाम निर्मलो, निर्मल नाम त्याई। अमृत बाणी तत् है, गुरमुख वसै मन आई। हृदय कमल प्रगासिया, ज्योति ज्योत मिलाई। नानक सतगुर तिनको मिलियोन, जिन धुर मस्तक पाग लिखाई। अंदर तिसना अग है, मन मुख भुख न जाई। मोक तम सब कूड़ है, कूड़ रेहा लपटाई। आंदन चिंता चिंतवै, चिंता बद्धा जाई। जमन मरण चुकई, होमै कर्म कमाई। गुर शरणाई उबरै, नानक लय छड़ाई। सतगुर पुरख हर ध्याइंदा, सत संगत सतगुर पाई। सत संगत सतगुर सेवदे, हर मेले गुर मिलाई। ये भोजल जगत संसार है, गुर बोहित नाम तराई। गुर सिक्खी पाना मन्या, गुर पूरा पार लंगाई। गुर सिक्खा की हर धूड़ दे, हम पापी पी गत पाई।
ਤੁਰ ਮਸਤਕ ਹਰ ਪ੍ਰਭ ਲਿਖਿਆ ਗੁਰੂ ਨਾਨਕ ਮਿਲਿਆ ਆਏ ਜਮ ਕੰਕਰ ਮਾਰ ਵਿਦਾਰਿਨ ਹਰ ਦਰਗੇ ਲੈ ਛੜਾਏ ਗੁਰ ਸਿੱਖਾਂ ਨੂੰ ਸਾਬਾਸਾ ਹਰ ਟੁੱਟਾ ਮੇਲ ਮਿਲਾਏ ਗੁਰ ਪੂਰੇ ਹਰ ਨਾਮ ਦਰਲਾਇਆ ਜਿਨ ਵਿੱਚੋਂ ਪਰਮ ਚੁਕਾਇਆ ਰਾਮ ਨਾਮ ਹਰ ਕੀਰਤ ਗਾਏ ਕਰ ਚਾਨਣ ਮਗ ਦਿਖਾਇਆ ਹੋ ਮੈਂ ਮਾਰ ਏਕ ਲਿਵ ਲਾਗੇ ਅੰਤਰ ਨਾਮ ਵਸਾਇਆ ਗੁਰਮਤਿ ਜਮ ਜੋਹੇ ਨ ਸਕਾ ਸੱਚਾ ਨਾਇ ਸਮਾਇਆ ਸਭ ਆਪੇ ਆਪ ਵਰਤੇ ਕਰਤਾ ਜੋ ਭਾਵੇ ਸੋ ਨਾਏ ਲਾਇਆ ਜਨ ਨਾਨਕ ਨਉ ਲਏ ਤਾ ਜੀਵੈ ਬਿਨ ਨਾਮੈ ਖਿਨ ਮਰ ਜਾਇਆ ਮਨ ਅੰਤਰ ਹੋਮੈ ਰੋਗ ਪਰਮ ਭੁਲੇ ਹੋਮੇ ਸਾਖ ਦੁਰਜਨਾ ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ ਗੁਰਮਤਿ ਹਰ ਹਰ ਬੋਲੇ ਹਰ ਪ੍ਰੇਮ ਕਸਾਈ ਦਿਨ ਸਰਾਤ ਹਰ ਰੱਤੀ ਹਰ ਰੰਗ ਝੋਲੇ ਹਰ ਜੈਸਾ ਪੁਰਖ ਨ ਲੱਭੇ ਸਭ ਦੇਖਿਆ ਜਗਤ ਮੈਂ ਢੋਲੇ ਗੁਰ ਸਤਿਗੁਰ ਨਾਮ ਦ੍ਰਿੜਾਇਆ ਮਨ ਅੰਤ ਨ ਕਾਹੂ ਡੋਲੇ ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੀ ਗੁਰ ਗੋਲੇ ਸ਼ਲੋਕ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਤੇ ਸੇਜ ਮੁਖ ਨ ਮੋੜਨ ਜਿਨੀ ਸੰਜਾਤਾ ਸਾਈ ਝਾੜ ਝੜ ਪਵਦੇ ਕੱਚੇ ਬਿਰਹੀ ਜਿਨ੍ਹਾਂ ਕਾਰਨ ਆਏ ਤਣੀ ਵਿਹੂਣਾ ਪਾੜ ਪਟੰਬਰ ਪਾਈ ਸੇਤੀ ਜਾਲੇ ਤੂੜੀ ਲੰਦੜੀ ਸੋਹਾ ਨਾਨਕ ਤੈਸੈ ਨਾਲੇ ਗੁਰ ਕਾ ਸ਼ਬਦ ਆਰਾਧੀਆ ਨਾਮ ਰੰਗ ਬੈਰਾਗ ਜੀਤੇ ਪੰਜ ਬਿਰਾਈਆਂ ਨਾਨਕ ਸਫਲ ਮਾਰੂ ਇਹ ਰਾਗ ਜਾਮੋ ਏਕਤਾ ਲਗ ਤੋ ਜਿੱਤੀ ਬਿਨੜੇ ਦਰ ਕਿਤੜੇ ਬਾਮਣ ਬਿਰਤਾ ਗਇਓ ਜਨਮ ਜਨ ਕੀਤੋ ਸੋ ਵਿਸਰੈ ਸੋਰਟ ਸੋ ਰਸ ਪੀਜੀਐ ਕਬੂ ਨ ਫੀਕਾ ਹੋਏ ਨਾਨਕ RAM ਨਾਮ ਗੁਣ ਗਾਈਐ ਦਰਗਹਿ ਨਿਰਮਲ ਸੋਏ ਜੋ ਪ੍ਰਭ ਰੱਖੇ ਆਪ ਤਿਨ ਕੋਈ ਨ ਮਾਰੇ ਅੰਦਰ ਨਾਮ ਨਿਦਾਨ ਸਦਾ ਗੁਣ ਸਾਰੀ ਏਕਾ ਟੇਕ ਅਗੰਮ ਮਨ ਤਨ ਪ੍ਰਭ ਧਾਰੀ ਲੱਗਾ ਰੰਗ ਅਪਾਰ ਕੋ ਨ ਉਤਾਰੇ ਗੁਰਮੁਖ ਹਰ ਗੁਣ ਗਾਏ ਸਹਿਜ ਸੁਖ ਸਾਰੀ ਨਾਨਕ ਨਾਮ ਨਿਦਾਨ ਹਿਰਦੈ ਉਰ ਹਾਰੀ ਕਰੇ ਸੁਚੰਗਾ ਮਾਨ ਦੋਈ ਗਣਤ ਲਾਏ ਆਪਣੀ ਨਦਰ ਨਿਹਾਲ ਆਪੇ ਲਹਿ ਹੁਲਾਏ ਜਨ ਦੇਹੁ ਮਤੀ ਉਪਦੇਸ਼ ਵਿੱਚੋਂ ਪਰਮ ਜਾਏ ਜੋ ਤੁਰ ਲਿਖਿਆ ਲੇਖ ਸੋਈ ਸਭ ਕਮਾਏ ਸਭ ਕਾਜ ਤਿਸ ਦਾ ਵਸ ਦੂਜੀ ਨਾਹੀ ਜਾਏ ਨਾਨਕ ਸੁਖ ਆਨੰਦ ਪਾਏ ਪ੍ਰਭ ਕੀ ਮਨ ਰਜਾਏ ਗੁਰਪੂਰਾ ਜਿਨ ਸਿਮਰਿਆ ਸਈ ਭੈ ਨਿਹਾਲ ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ ਨਾਨਕ ਜੋ ਮਤਨ ਮਤਾਣੀਆਂ ਤਿਉ ਮਤੇ ਧਰਮ ਰਾਏ ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ ਨਾਨਕ ਧਰਮ ਐਸੀ ਚਵੈ ਕੀਤੋ ਪਵਨ ਪੁਨੀਤ ਖੁਮੜੀ ਕੁਤਾਏ ਮਿੱਟੀ ਗਣਕ ਮੰਤਰੀਆ ਨਾਨਕ ਸਈ ਉਬਰੇ ਜਿਨਾ ਭਾਗ ਮਥਾਏ ਸੁਤੜੇ ਸੁਕੀ ਸਵਨ ਜੋ ਰਤੇ ਸਾ ਆਪਣੇ ਪ੍ਰੇਮ ਵਿੱਚੋਂ ਹਾ ਧੜੀ ਸੋ ਅਟੇ ਪੈਰ ਲਵਨ ਸੁਤੜੇ ਅਸੰਖ ਮਾਇਆ ਝੂਟੀ ਕਾਰਣੇ ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰਣੇ ਮ੍ਰਿਗ ਦਿਸਨਾ ਪੇਕ ਪੁਰਣੇ ਓਟੇ ਨਗਰ ਗੰਦਰਬ ਜਿਨੀ ਸੱਚ ਆਰਾਧਿਆ ਨਾਨਕ ਮਨ ਤਨ ਫਬ ਪਤਤ ਉਦਾਹਰਣ ਪਾਰ ਬ੍ਰਹਮ ਸਮਰਤ ਪੁਰਖ ਅਪਾਰ ਜਿਸੇ ਉਦਾਰੀ ਨਾਨਕਾ ਸੋ ਸਿਮਰੈ ਸਿਰਜਣਹਾਰ ਦੂਜੇ ਛੋੜ ਕਵਾਟੜੇ ਏਕ ਸਿਉ ਚਤਲਾਏ ਦੂਜੇ ਭੇਖ ਪਾਵੀ ਨਾਨਕਾ ਵਹਿਣ ਲੁਰੰਦੜੀ ਜਾਏ ਤੇ ਹਟੜੇ ਬਾਜ਼ਾਰ ਸੌਦਾ ਕਰਮ ਮੰਝਾਰਿਆ ਸਚ ਵਕਰ ਜਿਨ ਲੱਦਿਆ ਸੇ ਸਚੜੇ ਪਾਸਾਰ ਪੰਤਾ ਪ੍ਰੇ ਪੂਲੇ ਫਿਰੇ ਗਵਾਰੇ ਨਾਨਕ ਹਰ ਬਿਸਰਾਏ ਕੇ ਪੌਦੇ ਨਰਕ ਅੰਧਿਆਰ ਮਾਇਆ ਮਨੁ ਨ ਵਿਸਰੈ ਮੰਗੇ ਦਮਾ ਦਮ ਸੋ ਪ੍ਰਭ ਚੇਤਨ ਆਵੇ ਨਾਨਕ ਨਹੀਂ ਕਰਮ ਤਿਚਰ ਮੂਲ ਨ ਤੋੜੀਂਦੋ ਜਿਚਰੇ ਆਪ ਕਿਰਪਾਲ ਸ਼ਬਦ ਆਖੋ ਬਾਬਾ ਨਾਨਕਾ ਖਾਏ ਖਰਚ ਤਨ ਮਾਲ ਖੰਭਵੇ ਖਾਂਦੜੇ ਜੇ ਲਹਾ ਕਿਨਾ ਸਾਵੀ ਤੋਲ ਤਨ ਚੜਾਈ ਆਪਣੇ ਲਹਾ ਸੋ ਸੱਜਣ ਟੋਲ
ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂਦੇ ਸਾਹੋ ਜਿਸ ਪਾਸ ਬਹਟਿਆ ਸੋਹੀਐ ਸਭਨਾ ਦਾ ਵਿਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂਦੇ ਸਾਹੋ ਜਿਸ ਪਾਸ ਬਹਟਿਆ ਸੋਹੀਐ ਸਭਨਾ ਦਾ ਵਿਸਾਹੋ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਨਵਾਂ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ ਬਿਖਿਆਨ ਸਿਓ ਕਾਹੇ ਰਚਿਓ ਨਿਮਕ ਨ ਹੋਏ ਉਦਾਸਾਨ ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ ਉਸਤਤ ਨਿੰਦਿਆ ਨਾਹੀ ਜੇ ਕੰਚਨ ਲੋ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਹੇ ਤੈ ਜਾਨ ਹਰ ਕ ਸੋਖ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਹੇ ਤੈ ਜਾਨ ਪੈ ਕਾਹੂ ਕੋ ਦੇਤ ਨਹਿ ਨਹਿ ਪੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਜੀ ਬਿਖਿਆ ਸਗਲੀ ਤਜੀ ਲਿਓ ਪੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤੈ ਨਰ ਮਾਥੈ ਭਾਗ ਜੀ ਮਾਇਆ ਮਮਤਾ ਤਜੀ ਸਭ ਤੇ ਪਇਓ ਉਦਾਸ ਕਹੋ ਨਾਨਕ ਸੁਨ ਰੇ ਮਨਾ ਤਹ ਕਟ ਬ੍ਰਹਮ ਨਿਵਾਸ ਜੀ ਪ੍ਰਾਨੀ ਹਉ ਮੈਂ ਤਜੀ ਕਰਤਾ ਰਾਮ ਪਛਾਨ ਕਹੋ ਨਾਨਕ ਵਹ ਮੁਕਤ ਨਰ ਏ ਮਨ ਸਾਚੀ ਮਾਨ ਪੈਨਾ ਸੰਦੁਰ ਮਤ ਹਰਨ ਕਲ ਮੈਂ ਹਰ ਕੋ ਨਾਮ ਨਿਸ ਦਿਨ ਚੋ ਨਾਨਕ ਭਜੈ ਸਫਲ ਹੋਏ ਤਹ ਕਾਮ ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ ਕਹੋ ਨਾਨਕ ਸੁਨ ਰੇ ਮਨਾ ਪਰਹਿ ਨ ਜਮ ਕੈ ਤਾਮ ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ ਕਹੋ ਨਾਨਕ ਆਪੰਤਰੈ और न लेत उदार छू सुपना अर पीखना ऐसे जग को जान इनमें कछ साचो नहीं नानक बिन भगवान निस दिन माया कारने प्राणी डोलत नीत कोटन में नानक कऊ नारायण जह चीत जैसे जलते बुध बुधा उपजै बिन सैनीत जग रचना तैसी रची कहो नानक सुन मीत प्राणी कछु न चेतई मद माया कै अंध कहो नानक बिन हर भजन परत तहे जम फंद जो सुख को चाहे सदा शरण राम की लेह कहो नानक सुन रे मना दुर्लभ मानुख देह माया कारण तावही मूर्ख लोग अजान कहो नानक बिन हर भजन बिरथा जन्म सिरान जो प्राणी निस दिन भजै
रूप राम तै जान, हर जन हर अंतर नहीं, नानक साची मान। मन माया मैं फद रहियो, बिसरियो गोबिंद नाम। कहो नानक बिन हर भजन, जीवन कौने काम। प्राणी राम न चेतई, मद माया कै अंध। कहो नानक हर भजन बिन, परत तहे जम फंद। सुख में बहु संगी पए, दुख में संग न कोय। कहो नानक हर भज मना, अंत सहाई होए। जन्म जन्म पर मत फिरियो, मिट्यो न जम को त्रास। कहो नानक हर भज मना, निरपै पाभी बास। जतन बहुत मैं कर रहियो, मिट्यो न मन को मान। दुर्मत स्यो नानक फरियो, राख ले हो भगवान। बाल जवानी अर बिरद फुन, तीन अवस्था जान। कहो नानक हर भजन बिन, बिरता सब ही मान। कर्ण हो तो सुना कियो, परियो लोभ कै फंद। नानक समयो रम गयो, अब क्यों रोवत अंध। मन माया में रम रहियो, निगसित नाहिन मीत। नानक मूरत चित्र ज्यो, छाड़त नाहिन पीत। नर चाहत कछ और की और पई। चितवत रहो ठगार, नानक फांसी गल परी। जतन बहुत सुख के किए, दुख को कियो न कोय। कहो नानक सुन रे मना, हर पावै सो होए। जगत भिखारी फेरत है, सबको दाता राम। कहो नानक मन सिमरत, पूरन होवे काम। झूठे मान कहा करे, जग सुपने जो जान। इनमें कछ तेरो नहीं, नानक कहियो बखान। गर्भ करत है देह को, विनसै छिन में मीत। जे प्राणी हर जस कहियो, नानक ते जग जीत। जिह कट सिमरन राम को, सो नर मुक्ता जान। तै नर हर अंतर नहीं, नानक साची मान। एक भगत भगवान, जे प्राणी कै नाहि मन। जैसे सूकर स्वान, नानक मानो ताहि तन। स्वामी को गृह जो सदा, स्वान तजत नहीं नित। नानक ए बिद हर भजो, इक मन हो इक चित। तीरथ बरत अरदान कर, मन में तर गुमान। नानक ने फल जात ते, जो कुंचर स्नान। सिर कंपियो पग डग मगे, नैन जोत ते हीन। कहो नानक ए बिद पई, तो न हर रस लीन। निज कर देखियो जगत में, को काहू को नाहे। नानक तिर हर भगत है, तेरा को मन माहे। जग रचना सब झूठ है, जान ले हो रे मीत। कह नानक तिर नार है,
जो बालू की बीत राम गयो रावण गयो जाको बहु परवार कह नानक तिर कछ नहीं सुपन जो संसार चिंता ताकी कीजिए जो अनहोनी होए एह मार्ग संसार को नानक थिर नहीं कोए जो उपजो सो बिनस है परो आज कै काल नानक हर गुण गाय ले छहड सगर जंजाल दोहरा बल छुट क्यों बंधन परे कछु न होत उपाय कहो नानक अब ओट हर गज जो हो सहाय बल होवा बंधन छुटे सब किच हो तो पाए नानक सब किच तुमरे हाथ में तुम ही होत सहाय संग सका सब तज गए कौन बिहो साथ कहो नानक विपत में टेक एक रघुनाथ नाम रहियो साधु रहियो रहियो गुरु गोविंद कह नानक जगत में किन जपयो गुरमंत्र राम नाम और मैं गहियो जाके सम नहीं कोय जैसे मरत संकट मिटे दर्श तुहारो होए राम नाम और मैं गहियो जाके सम नहीं कोय जैसे मरत संकट मिटे दर्श तुहारो होए। मदावड़ी महला पंजवा थाल विच तिन वस्तु पयो सत संतोख विचारो अमृत नाम ठाकुर का पयो जिसका सबस आधारो जी को खावे जी को पुंचे तिसका होए उदारो ए वास्त तजी नह जाई नित नित रखोर तारो तम संसार चरण लग तरिए सब नानक ब्रह्म पसारो सलोक महला पंजवा तेरा कीता जातो नहीं मैनो जोग की तोई मैं निर्गुण यार को गुण नाही आपे तरस पयोई तरस पया मेहरामत होई सतगुर सज्जन मिलया नानक नाम मिलता जीवा तन मन थी वह हरिया तरस पया मैं सतगुर सजन मिलया नानक नाम मिलै ता जीवा तन मन थीवै हरिया। एक ओंकार सतगुर प्रसाद राग माला राग एक संग पंच बरंगन संग अलापै आठो नंदन प्रथम राग पैरो वै करही पंच रागनी संग उचरही प्रथम पैरवी बिलावली पुण्या की गावह बंगली पुण्य असली की पै बारी
पंचम हर दिशा सुनावे बंगाला मधुमाधव गावह लालत बिलावल गावही अपनी अपनी पात अष्टपुत्र पैरव के गावे गाय न पात्र द्वितीया माल को सकला पह संग रागनी पंचो थापै गोंड करी हर देव गंधारी गंधारी सियुतियो चारी तना श्रीए पंचो गाई माल रा कौशक संगलाई मारू मस्त अंग में वारा प्रबल चंड कौशक उबारा खाओ खट आओ पौरानद गाए अष्टमाल कौशक संगलाय पुने आयो हिंडोल पंचनार संग अष्ट सुत उठे तान कलोल गायन तार मिला वही ते लंगी देव करे आई बसंती संदूर सुहाई सरस अहिरी लै पार जा संग लाई पंचो आरजा सुरमानंद पास करे आए चंद्र बिंब मंगलन सुहाए सरसबान आओ आहे बिनोदा गावे सरस बसंत कमोदा अष्टपथर में कहे सवारी पुण्य आई दीपक की बारी कछेली पट मंजरी टोडी कही अलाप कामों दी आओ गुजरी संग दीपक के थाप कालंका कुंतल और रामा कमल कुसुम चंपन के नामा गौरा आओ कानरा कल्याणा अष्टपुत्र दीपक के जाना सब मिल श्री राघव गावे पंचो संग बरंगन लावे बैरारी करनाटी तरी गवरी गावे आसावरी ते पाछे सिंधवी अलापी श्री राक्षों पंचो थापी सालू सारग सागरा और गुंड गंभीर अष्टपुत्र श्री राग के गुंड कुंभ हमीर खस्त मेघ राघव गावे पंचो संग बरंगन लावे सोरठ गोंड मलारी तुनी पुन गावे आशा गुनगुनी ऊंचे सुर सुहो पुन कीनी मेघ राक्षों पंचो चीनी बैरा तर गज तर के धारा जबली तर नट आओ जल धारा पुन गावे शंकर ओ श्यामा मेघ राग पुत्रन के नामा खस्ट राग उन गाए संग रागनी तीस सबे पुत्र रागन के 18 10 20 खस्ट राग उन गाए संग रागनी 30 सबे पुत्र रागन के 18 10 20 वाहिगुरु जी का खालसा वाहिगुरु जी की फतेह।
ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਮਿੱਟੀ ਧੁੰਦ ਜਗ ਚਾਨਣ ਹੋਵਾ। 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 ਸਤਿਗੁਰੂ ਨਾਨਕ ਪ੍ਰਗਟਿਆ। ਸਤਿਗੁਰੂ ਨਾਨਕ ਪ੍ਰਗਟਿਆ। ਸਤਿਗੁਰੂ ਨਾਨਕ ਪ੍ਰਗਟਿਆ। ਸਤਿਗੁਰੂ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਵਾ। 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 ਜਿਉਂ ਕਰ ਸੂਰਜ ਨਿਕਲਿਆ। ਜਿਉਂ ਕਰ ਸੂਰਜ ਨਿਕਲਿਆ। ਜਿਉਂ ਕਰ ਸੂਰਜ ਨਿਕਲਿਆ। ਜਿਉਂ ਕਰ ਸੂਰਜ ਨਿਕਲਿਆ। ਤਾਰੇ ਛਪੇ ਅੰਧੇਰ ਪਰੋਵਾ। ਤਾਰੇ